ਸੰਗਤ ਜੀਓ, ਸੰਧਿਆ ਦੇ ਟਾਈਮ ਆਪ ਸਰਬੱਤ ਸੰਗਤ ਨੇ ਸੋ ਦਾ ਰਹਿਰਾਸ ਸਾਹਿਬ ਜੀ ਦੇ ਪਾਠ ਸਰਵਣ ਕੀਤੇ ਹਨ। ਆਓ ਸ਼ਾਮਾਂ ਦੇ ਦੀਵਾਨਾਂ ਦੀ ਆਰੰਭਤਾ ਕਰਦਿਆਂ ਹੋਇਆਂ ਸਭ ਤੋਂ ਪਹਿਲਾਂ ਭਾਈ ਵਿਕਰਮ ਸਿੰਘ ਜੀ ਅਤੇ ਉਹਨਾਂ ਦਾ ਜਥਾ 5:40 ਤੱਕ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਉਪਰੰਤ ਭਾਈ ਉਮੇਸ਼ ਸਿੰਘ ਜੀ ਅਤੇ ਉਹਨਾਂ ਦਾ ਜਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਆਓ ਬੜੇ ਪਿਆਰ ਦੇ ਨਾਲ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। हाथ दे राखै कर अपने, सगला दुर्त मिटाया। दोए कर जोड़ करी बेनंती, ठाकुर अपना ध्याया। दिन भी गावो रैनी गावो, गावो सास सास रसनारी। संग चलन को तो सादीना, गोविंद नाम के ब्योहार। ਧਨਾਸਰੀ ਮਹਿਲਾ ਪਹਿਲਾ। ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ। ਉਪਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਪੇਰੀ, ਸੈਸ ਤਵ ਨੈਨ ਨਨ ਨੈਨ ਹੈ ਤੋਹਿ ਕੋ। ਸੈਸ ਮੂਰਤ ਨਨਾ ਏਕ ਤੋਹੀ, ਸੈਸ ਪਦ ਬਿਮਲ ਨਨ ਏਕ ਪਦ ਗੰਧ ਬਿਨ। ਸੈਸ ਤਵ ਗੰਧ ਏਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ ਤਿਸਦੈ, ਚਾਨਣ ਸਭ ਮੈਂ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੇ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨ ਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਮ ਵਾਸਾ। ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ, ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ ਰਸਾ, ਨਾਮ ਤੇਰਾ ਕੇਸੂਲੇ ਛਿਟ ਕਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝ ਹੈ ਗੋਚਾਰੇ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇ ਉਜਿਆਰੋ ਪਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰ 18 ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪੋ, ਨਾਮ ਤੇਰਾ ਤੂੰ ਚਵਰ ਟਲਾਰੇ। 10 8 68 ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਕ੍ਰਿਤ ਸਾਜ ਆਰਤੀ, ਵਾਰ ਨੇ ਜਾਓ ਕਮਲਾਪਤੀ। ਮੰਗਲਾ ਹਰ ਮੰਗਲਾ ਨਿਤ, ਮੰਗਲ ਰਾਜਾ ਰਾਮ ਰਾਏ ਕੋ। ਉਤਮ ਦਿਯਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾਪਤੀ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੇ। ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਣ ਪੜੈ ਭਜ ਪਰਮਾਨੰਦੇ। ਸੁਨ ਸੰਧਿਆ ਤੇਰੀ ਦੇਵ ਦੇਵਾ ਕਰ, ਅਦਪਤ ਆਦ ਸਮਾਈ। ਸੇਧ ਸਮਾਦ ਅੰਤ ਨਹੀਂ ਪਾਇਆ, ਲਾਗ ਰਹੇ ਸ਼ਰਨਾਈ। ਲੈ ਹੋ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜਾ ਪਾਈ। ਠਾਡਾ ਬ੍ਰਹਮਾ ਨਿਗਮ ਵਿਚਾਰੈ, ਅਲਖ ਨਾ ਲਖਿਆ ਜਾਈ। ਤਤ ਤੇਲ ਨਾਮ ਕੀਆਂ ਬਾਤੀ, ਦੀਪਕ ਦੇਹ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ, ਬੂਝੇ ਬੂਝਨ ਹਾਰਾ। ਪੰਚੇ ਸ਼ਬਦ ਅਨਾਹਤ ਬਾਜੇ, ਸੰਗੇ ਸਾਰੰਗ ਪਾਨੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਵਾਣੀ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ। ਦਾਲ ਸਿਦਾ ਮੰਗੋ ਕੀਓ, हमरा खुशी करे नित जियो। बनिया चादननी का अनाज मंगो सतसी का। पैस मंगो लावेरी कताजन तुरी चंगेरी। घर की गीहन चंगी जन धन्ना लेवे मंगी सोरठ। भूखे
भगतन की जय है माला अपनी लीजै। हाँ मांगो संतन रहना मैं नाही किसी का देना माधो। कैसी बने तुम संगे अपना देह तले वो मंगे। दो सिर मांगो चूना पाओ कियो संग लूना। आध सिर मांगो दाले मुखो दोनों वक्त जीवाले। घाट मांगो चौपाई सिरहाना अवर तलाई। ऊपर को मांगो खींदा तेरी भगत करे जन थींदा। मैं नाही की तलफो एक नाम तेरा मैं फबो। कह कबीर मन मान्या तू हर जाने मधु। कैसी बने तुम संगे संगे अपना देहु तले। तले वो मंगे मंगे। सवैया याति प्रसन्न पए है महामुन देवन के तप में सुख पावे। जगे करे एक बेदरा रे भव तप हरे मिल तन लावे। झालर ताल मृदंग उपंगरा बाबुलिए सुर साज मिलावे। नर गंधर्व गान करे गन जचे पचर नृत्य दिखावे। शंखन की तुन कंठन की कर फूलन की बर खबर खावे। आरती कोट करे सुर सुंदर पेक पुरंदर के बल झमे। दानव दचन देख प्रदचन पल में कुंकम अछत लावे। ओत कुलाल देवपुरी मेल देवन के कुल मंगल गावे। हे रब हे सस हे करुणा निध मेरी अब विनती सुन लीजै। न मांगतु तुम देखा चाहतो चित में सुई कीजे। शस्त्रन संवत हिरण पीतर जूझ मरो तो साजपति जय। संत सहाय सदा जग माए कृपा कर श्याम है वर दीजे। पाए गहे जब ते तुमरे तब ते को आंख तर नहीं आने। राम रहीम पुराण कुराने अनेक कहे मत एक न मन्यो। सिमरत शास्त्र वेद सब बहु भेद कहे हम एक न जाने। श्री पान कृपा तुम्हारी कर मैं न कयो सब तोए बखाने हो। दोहरा सगल द्वार को छाड़ के गयो तुहारो द्वार। पाई के लाज असो गोविंद दास तुहार। ऐसे चंड प्रताप ते देवन बड़ो परताप। तीन लोक जय जय करे नाम सत जाप। छत्र चक्रवर्ती छत्र चक्र भोगते। स्वयं पशुभंग सर्वदा सर्व जुगते। दुकालं प्रणासी दयालं स्वरूपे। सदा अंग संगे भंगं विभूते। जे गुर चेड़ के ता मीठा लागे। जे बख्शे ता गुर वड्याई। जे गुर चेड़ ता मीठा लागे। जे बख्शे ता गुर वड्याई। जे गुर चिड़ के
गुरमुख बोल है सो थाए पाए। गुरमुख बोल है सो थाए पाए। मन मुख किछ थाए न पाई। पाला ककर बरफ बरसै। गुर सिख गुर देखण जाए। जे गुर चिड़ के तां मीठा लागे। जे गुर चिड़ के तां मीठा लागे। जे बख्शे तां गुर वड्याई। जे गुर चिड़ के सब दिनस रैण देखो गुर अपना। विच अखीं गुर पैर धराई। अनेक उपाव करी गुर कारण। गुर भावै सो थाए पाई। जे गुर छिड़ के तां मीठा लागे। जे गुर चिड़ के तां मीठा लागे। जे बख्शे तां गुर वड्याई। जे गुर चिड़ के तां मीठा लागे। जे गुर चिड़ के रैण दिनस गुर चरण आराधी। दया करो मेरे साईं। नानक काजियो पिंड गुरु है। गुर मिल त्रिपत अकाई। जे गुर चिड़ के तां मीठा लागे। जे
ਗੁਰ ਚਿੜ ਕੇ ਤਾਂ ਮੀਠਾ ਲਾਗੇ। ਜੇ ਬਖਸ਼ੇ ਤਾਂ ਗੁਰ ਵਡਿਆਈ, ਜੇ ਗੁਰ ਚਿੜ ਕੇ ਤਾਂ ਮੀਠਾ ਲਾਗੇ। ਜੇ ਗੁਰ ਚਿੜ ਕੇ, ਜੇ ਗੁਰ ਚਿੜ ਕੇ, ਜੇ ਗੁਰ ਚਿੜ ਕੇ ਤਾਂ ਮੀਠਾ ਲਾਗੇ। ਜੇ ਬਖਸ਼ੇ ਤਾਂ ਗੁਰ ਵਡਿਆਈ। ਤਿਸ ਕੀ ਸ਼ਰਨ ਸਰਬ ਸੁਖ ਪਾਵੇ। ਤਿਸ ਕੀ ਸ਼ਰਨ ਸਰਬ ਸੁਖ ਪਾਵੇ। ਤਿਸ ਕੇ ਦਰਸ਼ ਸਭ ਪਾਪ ਮਿਟਾਵੇ। ਤਿਸ ਕੇ ਦਰਸ਼ ਸਭ ਪਾਪ ਮਿਟਾਵੇ। ਤਿਸ ਕੀ ਸ਼ਰਨ ਸਰਬ ਸੁਖ ਪਾਵੇ। ਤਿਸ ਕੀ ਸ਼ਰਨ ਸਰਬ ਸੁਖ ਪਾਵੇ। ਤਿਸ ਕੇ ਦਰਸ਼ ਸਭ ਪਾਪ ਮਿਟਾਵੇ। ਤਿਸ ਕੇ ਦਰਸ਼ ਸਭ ਪਾਪ ਮਿਟਾਵੇ। ਮਨ ਮੇਰੇ ਤਿਨ ਕੀ ਓਟ ਲੈ। ਮਨ ਤਨ ਆਪਣਾ ਤਿਨ ਜਨ ਦੇ। ਮਨ ਮੇਰੇ ਤਿਨ ਕੀ ਓਟ ਲੈ। ਮਨ ਤਨ ਆਪਣਾ ਤਿਨ ਜਨ ਦੇ। ਜਿਨ ਜਨ ਆਪਣਾ ਪ੍ਰਭੂ ਪਛਾਤਾ। ਸੋ ਜਨ ਸਰਬ ਤੋਕ ਕਾ ਦਾਤਾ। ਜਿਨ ਜਨ ਆਪਣਾ ਪ੍ਰਭੂ ਪਛਾਤਾ। ਸੋ ਜਨ ਸਰਬ ਤੋਕ ਕਾ ਦਾਤਾ। ਸੋ ਜਨ ਸਰਬ ਤੋਕ ਕਾ ਦਾਤਾ। ਸੋ ਜਨ ਸਰਬ ਤੋਕ ਕਾ ਦਾਤਾ। ਤਿਸ ਕੇ ਦਰਸ਼ ਸਭ ਪਾਪ ਮਿਟਾਵੇ। ਤਿਸ ਕੇ ਦਰਸ਼ ਸਭ
ਤਿਸ ਕੀ ਸ਼ਰਨ ਸਰਬ ਸੁਖ ਪਾਵੈ। ਤਿਸ ਕੀ ਸ਼ਰਨ ਸਰਬ ਸੁਖ ਪਾਵੈ। ਤਿਸ ਕੇ ਦਰਸ਼ ਸਭ ਪਾਪ ਮਿਟਾਵੈ। ਤਿਸ ਕੇ ਦਰਸ਼ ਸਭ ਪਾਪ ਮਿਟਾਵੈ। ਅਵਰ ਸਿਆਨਪ ਸਗਲੀ ਚਾਰ। ਤਿਸ ਜਨ ਕੀ ਤੂੰ ਸੇਵਾ ਲਾਰ। ਅਵਰ ਸਿਆਨ ਸਗਲੀ तिस जन की तू सेवा ला। आवन जा ना नानक तिस जन के पूजो सद पैरा। आवन जान ना होवी तेरा। आवन जान न हो भी तेरा। नानक तिस जन के पूजो सद पैरा। आवन जान न हो भी तेरा। नानक तिस जन के पूजो सद पैरा। नानक तिस जन के पूजो सद पैरा। नानक तिस जन के पूजो सद पैरा। तिसके दर्श सब पाप मिटावे। तिसके दर्श सब पाप मिटावे। तिसकी शरण सर्ब सुख पावे। तिसकी शरण सर्ब सुख पावे। तिसके दर्श सब पाप मिटावे। तिसके दर्श सब पाप मिटावे। तिसके दर्श सब पाप मिटावे। तिसकी शरण सरब सुख पावे। तिसके दर्श सब पाप मिटावे। ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਮੂਹ ਸੰਗਤ ਬਖਸ਼ਣਯੋਗ ਬਖਸ਼ ਲੈਣਾ। ਇੰਨੀ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਅਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਨੂੰ ਸਰਵਣ ਕਰਾਇਆ।
ਆਓ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਤੇ ਉਹਨਾਂ ਦਾ ਜਥਾ 6 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ ਸ਼ਬਦ ਵਿਚਾਰ ਦੇ ਨਾਲ ਜੋੜਨਗੇ। ਅੱਜ ਦੇ ਦੀਵਾਨ ਦੇ ਵਿੱਚ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਜਥੇ ਪੰਜਾਬ ਤੋਂ ਪਹੁੰਚੇ ਨੇ, ਢਾਡੀ ਭਾਈ ਗੁਰਪ੍ਰੀਤ ਸਿੰਘ ਜੀ ਲਾਂਦਣਾ ਵਾਲੇ, ਕੀਰਤਨੀਏ ਜਥੇ ਭਾਈ ਸਾਹਿਬ ਭਾਈ ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ, ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਭਾਈ ਸਾਹਿਬ ਭਾਈ ਕਿਰਨਜੀਤ ਸਿੰਘ ਜੀ UK ਵਾਲੇ, ਤਿੰਨੇ ਜਥੇ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਆਪ ਚੱਲ ਰਹੇ ਇਸ ਗੁਰਬਾਣੀ ਦੇ ਪ੍ਰਵਾਹ ਵਿੱਚ, ਚੱਲ ਰਹੇ ਨੇ ਕੀਰਤਨ ਦਰਬਾਰਾਂ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਵਾਹਿਗੁਰੂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਬਖਸ਼ਿਸ਼ ਕਰਨ। ਸੋ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਸ਼ਨੀਚਰਵਾਰ ਹੈ, ਸੋ ਕੱਲ੍ਹ ਸਵੇਰੇ ਅਖੰਡ ਪਾਠ ਸਾਹਿਬ ਦੇ 9 ਵਜੇ ਭੋਗ ਪਾਏ ਜਾਣੇ ਹਨ। ਸੋ ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਨੂੰ ਕਿ ਸਵੇਰੇ 9 ਵਜੇ ਗੁਰੂ ਘਰ ਅਖੰਡ ਪਾਠ ਸਾਹਿਬ ਦੇ ਭੋਗਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਕੱਲ੍ਹ ਦਿਨ ਦਾ ਦੀਵਾਨ ਲਗਾਇਆ ਜਾਵੇਗਾ। ਸੋ ਕੱਲ੍ਹ ਦੇ ਦਿਨ ਦੇ ਦੀਵਾਨ ਦੇ ਵਿੱਚ ਰਾਗੀ ਸਿੰਘ ਜੋ ਪੰਜਾਬ ਤੋਂ ਇੱਥੇ ਪਹੁੰਚੇ ਨੇ ਉਹ ਵੀ ਹਾਜ਼ਰੀ ਲਵਾਉਣਗੇ। ਸੋ ਬੇਨਤੀ ਕਰਦੇ ਹਾਂ ਕਿ ਆਪਣੇ ਪਰਿਵਾਰਾਂ ਸਮੇਤ ਕੱਲ੍ਹ ਦਿਨ ਦੇ ਦੀਵਾਨ ਦੇ ਵਿੱਚ ਵੀ ਹਾਜ਼ਰੀਆਂ ਭਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ ਛੋਟ ਸਿਆਣਪ ਸਗਲ ਛੋਟ ਸਿਆਣਪ ਸਗਲ ਮਨ ਤਨ ਅਰਪ ਧਰ ਬਾਣੀ ਉਚਰੈ ਸਾਧ ਜਨ ਬਾਣੀ ਉਚਰੈ ਸਾਧ ਜਨ ਬਾਣੀ ਉਚਰੈ ਸਾਧ ਜਨ ਬਾਣੀ ਉਚਰੈ ਸਾਧ ਜਨ ਅੰਮਿਓ ਚਲੈ ਚਰਨੀ ਅੰਮਿਓ ਚਲੈ ਚਰਨੀ ਬਾਣੀ ਉਚਰੈ ਸਾਧ ਜਨ ਬਾਣੀ ਉਚਰੈ ਸਾਧ ਜਨ
ਸੁਖੀਆ ਹਰ ਕਰਨੀ, ਸੁਖੀਆ ਹਰ ਕਰਨੀ, ਜਮ ਕੈ ਪੰਥ ਨ ਪਾਈਐ, ਜਮ ਕੈ ਪੰਥ ਨ ਪਾਈਐ, ਫਿਰ ਨਾਹੀ ਮਰਨੀ, ਫਿਰ ਨਾਹੀ ਮਰਨੀ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ, ਅਮਿਓ ਚਲੈ ਚਰਣੀ, ਅਮਿਓ ਚਲੈ ਚਰਣੀ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ। ਜਿਸਨੂੰ ਆਇਆ ਪ੍ਰੇਮ ਰਸ, ਜਿਸਨੂੰ ਆਇਆ ਪ੍ਰੇਮ ਰਸ, ਤਿਸਹੀ ਜਰਨੇ, ਤਿਸਹੀ ਜਰਨੇ, ਤਿਸਹੀ ਜਰਨੇ, ਜਿਸਨੂੰ ਆਇਆ ਪ੍ਰੇਮ ਰਸ, ਤਿਸਹੀ ਜਰਨੇ, ਤਿਸਹੀ ਜਰਨੇ, ਵੇਖ ਦਰਸ਼ਨ ਨਾਨਕ ਜੀਵਿਆ, ਵੇਖ ਦਰਸ਼ਨ ਨਾਨਕ ਜੀਵਿਆ, ਮਨ ਅੰਦਰ ਧਰਨੀ, ਮਨ ਅੰਦਰ ਧਰਨੀ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ, ਅਮਿਓ ਚਲੈ ਚਰਨੀ, ਅਮਿਓ ਚਲੈ ਚਰਨੀ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ, ਸਾਧ ਜਨ, ਸਾਧ ਜਨ, ਬਾਣੀ ਉਚਰੈ ਸਾਧ ਜਨ, ਬਾਣੀ ਉਚਰੈ ਸਾਧ ਜਨ।
ਸਾਮਤ ਦੇਹੋ ਦਇਆਲ ਪ੍ਰਭੂ ਜਿਤ ਤੁਮੈ ਆਰਾਧਾ। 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 ਨਾਨਕ ਮੰਗੈ ਦਾਨ ਪ੍ਰਭ, ਨਾਨਕ ਮੰਗੈ ਦਾਨ ਪ੍ਰਭ, ਰੀਨ ਪਗ ਸਾਧਾ। ਸਾਮਤ ਦੇਹੋ ਦਇਆਲ ਪ੍ਰਭ ਜਿਤ ਤੁਮੈ ਆਰਾਧਾ। ਸਾਮਤ ਦੇਹੋ ਦਇਆਲ ਪ੍ਰਭ ਜਿਤ ਤੁਮੈ ਆਰਾਧਾ। जय जय पेको तै हजूर, दूर कतहो न जाई। रब रहया सर्वत्र में, मन सदा त्याई। रब रहया सर्वत्र में, मन सदा त्याई। मन सदा त्याई, मन सदा त्याई। सामत देहो दयाल प्रभ जित तुमै आराधा। सामत देहो दयाल प्रभ जित तुमै आराधा। तूत नहीं बीच रै, सो संगी गनिए। बिन सजाए जो निमक में, सो अलप सुख पनिए। बिन सजाए जो निमक में, सो अलप सुख पनिए। सो अलप सुख पनिए, सो अलप सुख पनिए। सामत देहो दयाल प्रभ जित तुमै आराधा। सामत देहो दयाल प्रभ जित तुमै आराधा। नानक मंगै दान प्रभ, नानक मंगै दान प्रभ, रेन पग साधा। रेन पग साधा। सामत देहो दयाल प्रभ जित तुमै आराधा। सामत देहो दयाल प्रभ जित तुमै आराधा।
ਪ੍ਰਤਪਾਲੈ ਆਪੇ ਆਉਂਦੇ ਕਛ ਊਨ ਨਾ ਹੋਈ। ਪ੍ਰਤਪਾਲੈ ਆਪੇ ਆਉਂਦੇ ਕਛ ਊਨ ਨਾ ਹੋਈ। ਸਾਸ ਸਾਸ ਸਮਾਨਤਾ ਮੇਰਾ ਪ੍ਰਭ ਸੋਈ। ਸਾਸ ਸਾਸ ਸਮਾਨਤਾ ਮੇਰਾ ਪ੍ਰਭ ਸੋਈ। ਮੇਰਾ ਪ੍ਰਭ ਸੋਈ। ਮੇਰਾ ਪ੍ਰਭ ਸੋਈ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਆਰਾਧਾ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਆਰਾਧਾ। ਅਚਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ। ਅਚਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ। ਜਪ ਜਪ ਕਰੈ ਆਨੰਦ ਜਨ ਅਚਰਜ ਅਨੂਪ। ਜਪ ਜਪ ਕਰੈ ਆਨੰਦ ਜਨ ਅਚਰਜ ਅਨੂਪ। ਅਚਰਜ ਅਨੂਪ। ਅਚਰਜ ਅਨੂਪ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਆਰਾਧਾ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਆਰਾਧਾ। ਨਾਨਕ ਮੰਗੈ ਦਾਨ ਪ੍ਰਭ ਨਾਨਕ ਮੰਗੈ ਦਾਨ ਪ੍ਰਭ। ਨਾਨਕ ਮੰਗੈ ਦਾਨ ਪ੍ਰਭ ਨਾਨਕ ਮੰਗੈ ਦਾਨ ਪ੍ਰਭ। ਰੇਨ ਪਗ ਸਾਧਾ ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਆਰਾਧਾ। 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 ਜਿਤ ਤੁਮੈ ਆਰਾਧਾ। ਇਨ ਕੀਰਤਨ ਦੀ ਹਾਜ਼ਰੀ ਪਾਉਣ ਕਰਨਾ ਜੀ। ਭੁੱਲਾ ਚੁੱਕਾ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਤੇ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ 6:40 ਤੱਕ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਗੁਰਪ੍ਰੀਤ ਸਿੰਘ ਜੀ ਲਾਂਧੜਾ ਵਾਲੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਸੋ ਭਾਈ ਸਾਹਿਬ ਦੇ ਪਾਸੋਂ ਕਥਾ ਵਿਚਾਰ ਸਰਵਣ ਕਰਦੇ ਹਾਂ। ਕੱਲ੍ਹ ਸ਼ਾਮ ਨੂੰ ਗੁਰੂ ਘਰ ਦੇ ਵਿੱਚ ਢਾਡੀ ਦਰਬਾਰ ਹੋਵੇਗਾ। ਸੋ ਕੱਲ੍ਹ ਸ਼ਾਮ ਦੇ ਦੀਵਾਨਾਂ ਦੇ ਵਿੱਚ ਢਾਡੀ ਜਥੇ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਸੋ ਜੋ ਕੀਰਤਨੀ ਜਥੇ
ਅਤੇ ਭਾਈ ਸਾਹਿਬ ਹੋਣੀ ਕੱਲ੍ਹ ਸ਼ਾਮ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਨਹੀਂ ਭਰਨਗੇ ਜੀ। ਸੋ ਕੱਲ੍ਹ ਸ਼ਾਮ ਨੂੰ ਢਾਡੀ ਦਰਬਾਰ ਹੋਵੇਗਾ। ਬੇਨਤੀ ਕਰਦੇ ਹਾਂ ਕਿ ਆਪਣੇ ਪਰਿਵਾਰਾਂ ਸਮੇਤ ਢਾਡੀ ਦਰਬਾਰ ਦੇ ਵਿੱਚ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਆਓ ਭਾਈ ਸਾਹਿਬ ਦੇ ਪਾਸੋਂ ਕਥਾ ਵਿਚਾਰ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜਪੋ, ਭਲਾ ਹੋਏਗਾ ਤੁਹਾਡਾ ਸਾਰਿਆਂ ਦਾ। ਜਪੋ ਕਿਰਪਾ ਕਰਕੇ ਜੀ। ਵਾਹਿਗੁਰੂ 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 ਵਾਹਿਗੁਰੂ। ਵਿਸਰ ਨਾਹੀਂ ਦਾਤਾਰ, ਵਿਸਰ ਨਾਹੀਂ ਦਾਤਾਰ। ਆਪਣਾ ਨਾਮ ਦਿਓ, ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਹੋਏ ਹੋ, ਨਾਨਕ ਚਾਹੋਏ ਹੋ। ਵਿਸਰ ਨਾਹੀਂ ਦਾਤਾਰ, ਵਿਸਰ ਨਾਹੀਂ ਦਾਤਾਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਦਬ ਪਿਆਰ ਵਿੱਚ ਸਤਿਗੁਰਾਂ ਦੀ ਹਜ਼ੂਰੀ ਦਾ ਆਨੰਦ ਮਾਣ ਰਹੇ ਸਤ ਸੰਗੀ ਜਨੋ, ਗੁਰੂ ਘਰ ਦੇ ਆਦਰਯੋਗ ਕੀਰਤਨੀਆਂ ਪਾਸੋਂ ਬੜੇ ਪਿਆਰ ਵਿੱਚ ਆਪ ਜੀ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਗੁਰਮੁਖ ਪਿਆਰੇ ਸ਼ਬਦ ਦਾ ਗਾਇਨ ਕਰ ਰਹੇ ਸਨ, ਜਿਸ ਸ਼ਬਦ ਦੇ ਅੰਦਰ ਇੱਕ ਤਰਲਾ, ਇੱਕ ਜੋਦੜੀ ਬੇਨਤੀ ਸਾਹਿਬ ਦੇ ਚਰਨਾਂ 'ਚ ਕੀਤੀ, ਮਾਲਕ ਜੀ ਕਸੂਰ ਮੇਰੀ ਰਸਨਾ ਦਾ ਨਹੀਂ ਹੈ, ਕਸੂਰ ਮੇਰੇ ਕੰਨਾਂ ਦਾ ਨਹੀਂ ਹੈ, ਕਸੂਰ ਮੇਰੇ ਹੱਥਾਂ ਦਾ ਨਹੀਂ ਹੈ, ਕਸੂਰ ਮੇਰੇ ਪੈਰਾਂ ਦਾ ਨਹੀਂ ਹੈ,
ਇਹ ਨਿਰਦੋਸ਼ ਨੇ। ਜੇ ਇਹਨਾਂ ਨੂੰ ਕੋਈ ਚਲਾਉਣ ਵਾਲਾ ਤੇ ਉਹ ਮੇਰੀ ਮੱਤ ਹੈ। ਜਿਵੇਂ ਮੇਰੀ ਮੱਤ ਪ੍ਰੇਰਦੀ ਹੈ ਉਧਰ ਨੂੰ ਮੇਰੇ ਪੈਰ ਜਾਂਦੇ ਨੇ, ਜਿਵੇਂ ਮੇਰੀ ਮੱਤ ਪ੍ਰੇਰਦੀ ਹੈ ਉਧਰ ਨੂੰ ਮੇਰੀਆਂ ਅੱਖਾਂ ਤੱਕਦੀਆਂ ਨੇ, ਜਿਵੇਂ ਮੇਰੇ ਅੰਦਰ ਫੁਰਨੇ ਉੱਠਦੇ ਨੇ ਉਸੇ ਤਰ੍ਹਾਂ ਹੀ ਮੇਰਾ ਸਰੀਰ ਹਰਕਤ ਵਿੱਚ ਆ ਜਾਂਦਾ। ਇਸ ਵਾਸਤੇ ਇਹ ਨਹੀਂ ਕਿਹਾ ਕਿ ਮੇਰੇ ਸਰੀਰ ਨੂੰ ਸਾਧ ਦਿਓ, ਆਖਿਆ ਮਾਲਕ ਜੀ ਮੇਰੀ ਮੱਤ ਨੂੰ ਸਾਧ ਦਿਓ, ਕਿਰਪਾ ਕਰੋ। ਜਦੋਂ ਮੈਂ ਆਪਣੀ ਮੱਤ ਵਰਤਦਾ, ਮੇਰੀ ਮੱਤ ਮੈਨੂੰ ਕੁਰਾਹੇ ਪਾ ਦਿੰਦੀ ਹੈ। ਮੇਰੀ ਮੱਤ ਚੰਗੇ ਪਾਸਿਓਂ ਤੋੜ ਕੇ ਮਾੜੇ ਪਾਸੇ ਜੋੜ ਦਿੰਦੀ ਹੈ। ਮੇਰੀ ਮੱਤ ਉਕਸਾਉਂਦੀ ਹੈ ਬੁਰੇ ਪਾਸੇ। ਯਾਦ ਰੱਖਿਓ, ਬੰਦਾ ਆਪਣੇ ਆਪ ਨੂੰ ਜਸਟੀਫਾਈ ਕਰਦਾ, ਆਪਣੇ ਆਪ ਨੂੰ ਨਹੀਂ, ਬਹਾਨੇ ਬਣਾ ਕੇ ਨਾ ਸਾਬਤ ਕਰਦਾ। ਭਾਵੇਂ ਉਹਨੇ ਇਹ ਸਾਬਤ ਕਰਨਾ ਹੋਏ ਅੱਜ ਮੈਂ ਲੇਟ ਕਿਉਂ ਉੱਠਿਆ, ਤੇ ਜਸਟੀਫਾਈ ਕਰੇਗਾ ਮੈਂ ਥੱਕਿਆ ਸੀ, ਮੇਰਾ ਸਿਰ ਦੁਖਦਾ ਸੀ, ਬਹਾਨੇ ਆਪੇ ਆਪਣੇ ਆਪ ਨੂੰ ਬਰੀ ਕਰਦਾ ਬੰਦਾ, ਆਪਣੇ ਆਪ ਨੂੰ ਜਸਟੀਫਿਕੇਸ਼ਨ ਦਿੰਦਾ। ਅੱਜ ਮੈਂ ਨਿਤਨੇਮ ਨਹੀਂ ਕਰ ਸਕਿਆ, ਅੱਜ ਮੈਂ ਜਿਹੜੀ ਰੂਟੀਨ ਟੁੱਟਦੀ ਹੈ ਜਦੋਂ। ਹੁਣ ਉੱਥੇ ਸਾਨੂੰ ਡਿਫੈਂਡ ਕੌਣ ਕਰ ਰਹੀ ਹੈ ਸਾਡੇ ਸਾਹਮਣੇ, ਸਾਨੂੰ ਬਚਾ ਕੌਣ ਰਹੀ ਹੈ? ਸਾਡੀ ਅਕਲ। ਪਹਿਲਾਂ ਤਾਂ ਸਾਨੂੰ ਬੁਰੇ ਪਾਸੇ ਨੂੰ ਉਕਸਾਉਂਦੀ ਹੈ ਤੇ ਫਿਰ ਬੁਰੇ ਉੱਤੇ ਚੰਗਾ ਹੋਣ ਦੀ ਮੋਹਰ ਲਾਉਂਦੀ ਹੈ, ਬੜੀ ਚਤੁਰਾਈ ਦੇ ਨਾਲ, ਬੜੀ ਸਿਆਣਪ ਦੇ ਨਾਲ। ਇਹ ਸੱਚੇ ਪਾਤਸ਼ਾਹ ਜੀ, ਮੈਂ ਜਦੋਂ ਆਪਣੀ ਅਕਲ ਨਾਲ ਸੋਚਦਾ ਤੇ ਇਹ ਅਕਲ ਚੰਗੇ ਪਾਸੇ ਤੋਂ ਰੋਕਦੀ ਹੈ। ਚੰਗਿਆਈ ਆਲਸ ਕਰੈ, ਬੁਰਿਆਈ ਹੋਵੇ ਸ਼ੇਰ, बुरे काम को ऊठ खलोआ, नाम की बेला पै पै सोआ। अमृत कौड़ा बिखिया मीठी, साकत की बिद नैनो डीठी। ये कई बहाने बनाउंदा है। ये मन चंगी तरह सैटिस्फैक्शन करवा दिंदा भी नहीं नहीं अजे तू बरी है, तेरा दोष नहीं है। सा मत देहो दयाल प्रभ, बड़े प्रेम च गुरमुख प्यारे शब्द गायन कर रहे थे। हे मेरे वाहिगुरु जी, ਜਿਹੜਾ ਡਰਾਈਵਰ ਹੈ ਨਾ, ਜਿਹੜਾ ਡਰਾਈਵਰ ਹੈ, ਇਹ ਸਰੀਰ ਗੱਡੀ ਹੈ ਤੇ ਗੱਡੀ ਦਾ ਦੋਸ਼ ਨਹੀਂ ਹੈ, ਦੋਸ਼ ਡਰਾਈਵਰ ਦਾ। ਅੰਦਰ ਦੇ ਫੁਰਨੇ ਜਿਹੜੇ ਆ ਸਾਡੀ ਅਕਲ ਵਿੱਚੋਂ ਉਪਜਣ ਵਾਲੇ ਜਿਹੜੇ ਆ, ਜਿਹਨੂੰ ਅਸੀਂ ਚਤੁਰ ਸਮਝਦੇ ਹਾਂ, ਸਿਆਣੇ ਸਮਝਦੇ ਹਾਂ, ਕਦੀ ਵੀ ਨਹੀਂ ਕਹਿੰਦਾ ਵੀ ਨਹੀਂ ਮੇਰੇ ਕੋਲ, ਮੈਨੂੰ ਸਿਆਣਪ ਸੂਝੀ ਨਹੀਂ ਹੈ। ਜੋ ਤੁਧ ਭਾਵੈ ਸੋਈ ਕਰਾਵੈ, ਮੋਹੇ ਸਿਆਣਪ ਕਛੂ ਨਾ ਆਵੈ। ਮੈਨੂੰ ਨਹੀਂ ਆਉਂਦਾ ਕੁਛ ਵੀ ਮਾਲਕ ਦੀ। ਅਸਲ 'ਚ ਉਹਨਾਂ ਮਹਾਂਪੁਰਖਾਂ ਨੂੰ ਜਿਨ੍ਹਾਂ ਨੂੰ ਅਸੀਂ ਵਾਹਿਗੁਰੂ ਜੀ ਅਭੇਦ ਹੋਇਆਂ ਵੇਖਦੇ ਹਾਂ ਨਾ, ਉਹਨਾਂ ਦਾ ਸਭ ਤੋਂ ਵੱਡਾ ਗੁਣ ਇਹ ਹੈ ਕਿ ਉਹਨਾਂ ਨੇ ਆਪਾ ਇੱਥੇ ਰੱਖਿਆ। ਆ ਸਿਰ ਰੱਖਣ ਦਾ ਮਤਲਬ ਕੀ ਹੈ ਸਾਧ ਸੰਗਤ? ਰਵਾਇਤ ਹੈ, ਟ੍ਰੈਡੀਸ਼ਨ ਹੈ ਵੀ ਜੀ ਸਾਰੇ ਜਾ ਕੇ ਐਂ ਕਰਕੇ ਕਰਦੇ, ਅਸੀਂ ਵੀ ਐਂ ਕਰਕੇ ਕਰ ਦਿੱਤਾ। ਜੇ ਤੇ ਅਸੀਂ ਸਿਰਫ ਰਵਾਇਤ ਪੁਗਾ ਰਹੇ ਹਾਂ ਤੇ ਫਿਰ ਸਾਰੀ ਜ਼ਿੰਦਗੀ ਰੀਤ ਨਿਭ ਜਾਏਗੀ, ਪ੍ਰੀਤ ਨਹੀਂ ਪੈਦਾ ਹੋਣੀ। ਤੇ ਜਦੋਂ ਸਾਡੇ ਅੰਦਰ ਪ੍ਰੀਤ ਜਨਮ ਲਏਗੀ, ਫਿਰ ਰੀਤ ਦੇ ਵੀ ਅਰਥ ਬਦਲ ਜਾਣਗੇ ਸਾਧ ਸੰਗਤ। ਕਈ ਵਾਰੀ ਰੀਤ ਮਾੜੀ ਨਹੀਂ ਹੁੰਦੀ, ਰੀਤ ਦੇ ਅੰਦਰੋਂ ਪ੍ਰੀਤ ਮਰ ਜਾਂਦੀ ਹੈ ਤੇ ਸਿਰਫ ਰੀਤ ਖੁਸ਼ਕ ਹੋ ਜਾਂਦੀ। ਖੁਸ਼ਕ ਮੱਥਾ ਟੇਕਣਾ ਬੜੀ ਵਧੀਆ ਰੀਤ ਹੈ ਸਾਡੀ, ਪਰ ਇਹ ਮਸਤਕ ਰੱਖਣ ਦਾ ਅਰਥ ਕੀ ਸੀ ਗੁਰੂ ਦੇ ਚਰਨਾਂ ਵਿੱਚ ਸਾਧ ਸੰਗਤ? ਵੀ ਹੇ ਮਾਲਕ ਜੀ, ਮੈਂ ਆਪਣੀ ਮੱਤ ਤਿਆਗਾਂ। ਤਿਆਗੋ ਮਨ ਕੀ ਮਤੜੀ, ਵਿਸਾਰ ਹੈ ਦੂਜਾ ਭਾਏ ਜੀਓ। ਇਤ ਮਾਰਗ ਚੱਲੈ ਭਾਈੜੇ, ਗੁਰ ਕਹਿ ਸਾਕਾਰ ਕਮਾਏ ਜੀਓ। ਤਿਆਗੋ ਮਨ ਕੀ ਮਤੜੀ। हे ਮਾਲਕ ਜੀ, ਇਹ ਮਨ ਦੀ ਮੱਤ ਬੜੀ ਚੰਚਲ ਹੈ, ਇਹ ਬੜੀ ਚਤੁਰ ਹੈ, ਤੇ ਮੈਨੂੰ ਸਾ ਮਤ ਦੇਹੋ ਦਇਆਲ ਪ੍ਰਭ। ਇੱਥੇ ਮਸਤਕ 'ਚ ਸਾਡੀ ਸੋਚ ਹੈ, ਇੱਥੋਂ ਸਾਡਾ ਦਿਮਾਗ ਕਮਾਂਡ ਕਰਦਾ ਜੀ।
ਦਿਮਾਗ ਹੀ ਕਹਿ ਰਿਹਾ ਵੀ ਤੂੰ ਕਿਹੜੇ ਪਾਸੇ ਵੇਖਣਾ ਹੈ। ਇਹਨੇ ਇਸ਼ਾਰਾ ਕੀਤਾ, ਗਰਦਨ ਘੁੰਮੀ ਵੀ ਇੱਧਰੋਂ ਖੜਕਾ ਹੋਇਆ, ਆਵਾਜ਼ ਆਈ ਹੈ। ਇਹਨੇ ਕਮਾਂਡ ਦਿੱਤੀ, ਬਿਨਾਂ ਫੁਰਨੇ ਤੋਂ, ਬਿਨਾਂ ਸੋਚ ਤੋਂ, ਇੱਕ ਨਿਗਾਹ ਨਹੀਂ, ਐ ਅੱਖ ਨਹੀਂ ਘੁੰਮਦੀ, ਐ ਗਰਦਨ ਨਹੀਂ ਘੁੰਮਦੀ। ਤੇ ਜੇ ਕੋਈ ਕਹੇ ਵੀ ਮੈਂ ਸਰੀਰ ਨੂੰ ਤਪਾ ਦਿਆਂ, ਸਰੀਰ ਨੂੰ ਸੁਕਾ ਦਿਆਂ, ਜੰਗਲਾਂ 'ਚ ਚਲਿਆ ਜਾਵਾਂ, ਸਮਾਜ ਨਾ ਵੇਖਾਂ, ਦੁਨੀਆ ਦੇ ਨੇੜੇ ਨਾ ਜਾਵਾਂ, ਦੁਨੀਆ ਵੇਖੀ ਨਹੀਂ 12-12 ਸਾਲ ਐਸੇ ਤਪੀ। ਕੋਈ ਕਹੇ ਮੇਰੇ ਕੰਨ ਦੁਨੀਆ ਦੀ ਗੱਲ ਹੀ ਨਾ ਸੁਣ, ਮੇਰੀ ਜ਼ੁਬਾਨ ਮੌਨੀ ਹੋ ਗਏ ਬਹੁਤ ਸਾਰੇ ਲੋਕ। ਹੁਣ ਜ਼ੁਬਾਨ ਦਾ ਕੀ ਦੋਸ਼ ਹੈ? ਗੁਰੂ ਸਾਹਿਬ ਜੀ ਕਹਿੰਦੇ ਵੀ ਐ ਨਹੀਂ ਕਿ ਤੂੰ ਇੰਦਰੀਆਂ ਨੂੰ ਸਾਧਨ ਦਾ ਯਤਨ ਕਰੇ, ਤੂੰ ਸੋਚ ਨੂੰ ਸਾਧਨ ਦਾ ਯਤਨ ਕਰ, ਜਿਹੜੀ ਗੁਰਮਤ ਦਾ ਮਾਰਗ ਹੈ। ਔਰ ਸਾਨੂੰ ਇਹ ਰੀਤ ਦਿੱਤੀ ਹੈ, ਮਰਿਆਦਾ ਦਿੱਤੀ ਕਿ ਅਸੀਂ ਇਹ ਸਿਰ ਗੁਰੂ ਦੇ ਚਰਨਾਂ ਵਿੱਚ ਰੱਖਦੇ ਹਾਂ। ਸਾਨੂੰ ਹੁਕਮ ਕੀਤਾ, ਸਤਿਗੁਰ ਆਗਿਆ ਸੀਸ ਭੇਟ ਦਿਓ, ਸੀਸ। ਬਾਕੀ ਬਾਡੀ ਕਿਉਂ ਨਹੀਂ ਕਿਹਾ ਜੀ? ਸੀਸ ਭੇਟ ਕਿਉਂ ਕਿਹਾ? ਕਲਗੀਧਰ ਪਿਤਾ ਜੀ ਨੇ ਮੰਗ ਕੀਤੀ ਜੀ, ਖੜ ਕੇ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ। ਲੜਾਈਆਂ ਤੇ ਬਾਹਾਂ ਦੇ ਬਲ ਤੇ ਲੜਨੀਆਂ ਸੀ। ਮਹਾਰਾਜ ਕਹਿੰਦੇ ਬਾਹਾਂ ਦੇ ਦਿਓ। ਚਲੋ ਜੇ ਇੱਕ ਪ੍ਰਤੀਕ, ਇੱਕ ਸਿੰਬਲ ਵੀ ਵਰਤਣਾ ਸੀ, ਜੇ ਇੱਕ ਗੱਲ ਦਾ ਸੂਚਕ ਵੀ ਵਰਤਣਾ ਸੀ, ਤੇ ਦਸ਼ਮੇਸ਼ ਜੀ ਕਹਿ ਦਿੰਦੇ ਵੀ ਮੈਨੂੰ ਤੁਹਾਡੀਆਂ ਬਾਹਾਂ ਦੀ ਲੋੜ ਹੈ, ਬਾਹਾਂ ਦਿਓ ਆਪਣੀਆਂ। ਗੁਰੂ ਸਾਹਿਬ ਕਹਿੰਦੇ ਸੀਸ ਭੇਟ ਕਰੋ। ਕੀ ਹੈ ਇਹ ਸਿੰਬਲ? ਸਾਧ ਸੰਗਤ, ਇਹ ਰੀਤ ਹੀ ਹੈ ਇਕੱਲੀ। ਕਦੀ ਅਸੀਂ ਆਪਣੇ ਬੱਚੇ ਨੂੰ ਉਂਗਲੀ ਲਾ ਕੇ ਜਦੋਂ ਲੈ ਕੇ ਆਏ, ਉਹਨੂੰ ਦੱਸਿਆ ਵੀ ਇੱਥੇ ਮਸਤਕ ਰੱਖਣ ਦਾ ਮਤਲਬ ਕੀ ਹੈ? ਕਿ ਜਿਹੜਾ ਸ਼ਬਦ ਹੈ ਨਾ ਕਿ ਮੇਰੀ ਮਰਜ਼ੀ, ਉਹਨੂੰ ਖਤਮ ਕਰਨਾ ਤੇ ਇਹ ਪ੍ਰਤਿੱਗਿਆ ਕਰਨੀ ਕਿ ਮੇਰੀ ਮਰਜ਼ੀ ਨਹੀਂ, ਗੁਰੂ ਦੀ ਮਰਜ਼ੀ। ਮੈਂ ਉਹ ਕਮਾਵਾਂ ਜਿਹੜਾ ਤੇਰਾ ਹੁਕਮ ਹੋਵੇ ਸੱਚੇ ਪਾਤਸ਼ਾਹ। ਤੁਸੀਂ ਬੜੇ ਦਾਨੇ ਸਿਆਣੇ ਸਰੋਤੇ ਬੈਠੇ ਹੋ, ਮੈਨੂੰ ਖੁਸ਼ੀ ਹੁੰਦੀ ਤੁਹਾਡੀ ਇਕਾਗਰਤਾ, ਪਿਆਰ ਵੇਖ ਕੇ। ਤੁਹਾਡੇ ਵਿੱਚੋਂ ਸ਼ਾਇਦ ਕਿਸੇ ਨੇ, ਜਿਹੜੇ ਪੜ੍ਹਨ ਦੀ ਰੁਚੀ ਰੱਖਦੇ ਆ, ਸ਼ਾਇਦ ਕਿਸੇ ਨੇ ਪੜ੍ਹਿਆ ਹੋਵੇ, ਭਾਰਤ ਦੇ ਰਾਸ਼ਟਰਪਤੀ ਹੋਏ ਡਾਕਟਰ ਰਾਧਾ ਕ੍ਰਿਸ਼ਨਨ। ਆਪਣੇ ਧਰਮ ਪ੍ਰਤੀ ਬੜੇ ਕਮਿਟਡ ਸਨ, ਉਹ ਬੜੇ ਪੱਕੇ ਹਿੰਦੂ ਸੀ। ਮੈਂ ਸਿਰਫ ਇੱਕ ਸਿੱਖਿਆ ਲੈ ਰਿਹਾ ਉਹਨਾਂ ਦੇ ਜੀਵਨ 'ਚੋਂ। ਉਹ ਟੀਚਰ ਸਨ, ਟੀਚਰ ਤੋਂ ਰਾਸ਼ਟਰਪਤੀ ਤੱਕ ਪਹੁੰਚੇ। ਤੇ ਉਹ ਇੱਕ ਗੱਲ ਬੜੀ ਖੂਬਸੂਰਤ ਲਿਖਦੇ ਆ। ਕਹਿੰਦੇ, ਉਹਨਾਂ ਦੀ ਬਾਇਓਗ੍ਰਾਫੀ ਆ, ਕਹਿੰਦੇ ਜਦੋਂ ਅਸੀਂ ਪੜ੍ਹਦੇ ਸੀ ਤੇ ਉਹ ਕ੍ਰਿਸਚਨ ਸਕੂਲਾਂ 'ਚ ਪੜ੍ਹੇ 47 ਤੋਂ ਪਹਿਲਾਂ। ਉੱਥੇ ਕਹਿੰਦੇ ਸਾਨੂੰ ਇੱਕ ਗੱਲ ਸਿਖਾਈ ਗਈ, ਇਹਨੂੰ ਗੱਲ ਨੂੰ ਪਕੜਿਓ ਥੋੜ੍ਹਾ ਜਿਹਾ, ਤੇ ਇਹ ਨਾ ਸਮਝਣਾ ਵੀ ਇਹ ਰਾਧਾ ਕ੍ਰਿਸ਼ਨਨ ਦੀ ਗੱਲ ਹੈ ਜਾਂ ਸਿਰਫ ਹਿੰਦੂ ਧਰਮ ਦੀ ਗੱਲ ਹੈ। ਇਹ ਸਾਡੀ ਗੱਲ ਹੈ ਸਾਰਿਆਂ ਦੀ। ਚੰਗੀ ਸਿੱਖਿਆ ਨੂੰ ਪਕੜਨ ਦਾ ਯਤਨ ਕਰੀਏ। ਕਹਿੰਦੇ ਵੀ ਇੱਕ ਗੱਲ ਸਾਡੇ ਉੱਤੇ ਜ਼ੋਰ ਦੇ ਕੇ ਸਾਨੂੰ ਇਹ ਸਿਖਾਇਆ ਗਿਆ, ਪੜ੍ਹਾਇਆ ਗਿਆ, ਗਾਹੇ ਬਗਾਹੇ ਚਰਚਾ ਹੋਈ ਸਕੂਲਾਂ 'ਚ, ਕ੍ਰਿਸਚਨ ਸਕੂਲਾਂ 'ਚ, ਕਿ ਹਿੰਦੂ ਧਰਮ ਰਸਾਤਲ ਵੱਲ ਜਾ ਰਿਹਾ, ਨਿਵਾਣ ਵੱਲ ਜਾ ਰਿਹਾ, ਨਿਗਾਰ ਵੱਲ ਜਾ ਰਿਹਾ, ਪਤਨ ਵਾਲੇ ਪਾਸੇ ਜਾ ਰਿਹਾ। ਡਾਕਟਰ ਰਾਧਾ ਕ੍ਰਿਸ਼ਨਨ ਲਿਖਦੇ ਆ, ਕਹਿੰਦੇ ਮੇਰੇ ਮਨ 'ਚ ਸਵਾਲ ਉੱਠਣਾ ਵੀ ਧਰਮ ਵੇ ਆਫ ਲਾਈਫ ਹੁੰਦਾ, ਧਰਮ ਤੇ ਆਦਰਸ਼ਾਂ ਦਾ ਨਾਂ ਹੈ, ਧਰਮ ਤੇ ਸ੍ਰੇਸ਼ਟ ਗੁਣਾਂ ਦਾ ਨਾਂ ਹੈ, ਤੇ ਜਿਹੜਾ ਸ੍ਰੇਸ਼ਟ ਗੁਣਾਂ ਦਾ ਮਾਰਗ ਆ ਉਹ ਰਸਾਤਲ 'ਚ ਕਿਵੇਂ ਜਾ ਸਕਦਾ? ਉਹ ਨਿਗਾਰ 'ਚ ਕਿਵੇਂ ਜਾ ਸਕਦਾ ਜੀ? ਉਹ ਨਿਵਾਣ ਵੱਲ ਕਿਵੇਂ ਜਾ ਸਕਦਾ? ਬੜਾ ਸੋਚਣਾ। ਕਹਿੰਦੇ ਉਹ ਕਹਿੰਦੇ ਵੀ ਜਦੋਂ ਵੱਡੇ ਹੋਏ, ਹੋਸ਼ ਸੰਭਾਲੀ, ਸੈਲਫ ਡਿਪੈਂਡੈਂਟ ਹੋਏ, ਫਿਰ ਉਹਨਾਂ ਨੇ ਲਿਖਿਆ, ਕਹਿੰਦੇ ਮੈਂ ਖੋਜਿਆ ਕਿ ਕੀ ਉਹ ਝੂਠ ਬੋਲਦੇ ਸਨ ਜਿਹੜੇ ਸਾਨੂੰ ਪੜ੍ਹਾਉਂਦੇ ਸੀ ਕਿ ਧਰਮ ਰਸਾਤਲ ਵੱਲ ਜਾ ਰਿਹਾ, ਨਿਵਾਣ ਵੱਲ ਜਾ ਰਿਹਾ, ਨਿਗਾਰ ਵੱਲ ਜਾ ਰਿਹਾ। ਕੀ ਉਹ ਝੂਠ ਬੋਲਦੇ ਸਨ? ਤੇ ਪਤਾ ਕੀ ਨਿਰਣਾ ਕੱਢਿਆ ਉਹਨਾਂ ਨੇ? ਕਹਿੰਦੇ ਨਹੀਂ, ਉਹ ਸੱਚ ਬੋਲਦੇ ਸੀ ਕਿ ਸਾਡਾ ਧਰਮ ਰਸਾਤਲ ਵੱਲ ਜਾ ਰਿਹਾ, ਨਿਗਾਰ ਵੱਲ ਜਾ ਰਿਹਾ। ਇਮਾਨਦਾਰੀ ਨਾਲ ਮੰਨਿਆ ਉਹਨਾਂ ਨੇ। ਤੇ ਫਿਰ ਉਹ ਅਗਲੀ ਸਤਰ ਵਿੱਚ ਇੱਕ ਇਹਦਾ ਕਾਰਨ ਲਿਖਦੇ ਆ ਕਿ ਧਰਮ ਨਿਵਾਣ ਵੱਲ ਕਿਉਂ ਜਾਂਦਾ, ਨਿਗਾਰ ਵੱਲ ਕਿਉਂ ਜਾਂਦਾ। ਉਹ ਸਾਡੇ ਸਾਰਿਆਂ ਲਈ ਕੀਮਤੀ ਹੈ।
ਤੇ ਜੇ ਮੈਂ 2 ਅੱਖਰਾਂ ਵਿੱਚ ਬਿਆਨ ਕਰਾਂ ਨਾ, ਤੇ ਮੈਨੂੰ ਆਸ ਹੈ ਤੁਸੀਂ ਇਹਨੂੰ ਚੰਗੀ ਤਰ੍ਹਾਂ ਪਕੜੋਗੇ, ਸਮਝੋਗੇ। ਕਹਿੰਦੇ ਕਿਸੇ ਵੀ ਧਰਮ ਦੇ ਰਸਾਤਲ ਜਾਣ ਦਾ, ਨਿਵਾਨ 'ਚ ਜਾਣ ਦਾ, ਉਹਦੇ ਨਿਗਾਰ ਦਾ ਕੀ ਕਾਰਨ ਹੁੰਦਾ? ਹੁਣ ਲੱਗ ਪੈਂਦੇ ਅਸੀਂ ਕਹਿੰਦੇ ਜੀ ਕਮਿਊਨਿਟੀ ਦੀ ਬਦਨਾਮੀ ਹੋ ਗਈ, ਧਰਮ ਦੀ ਤੋਹੀਨ ਹੋ ਗਈ। ਤੁਸੀਂ ਬਹੁਤ ਫਿਕਰਮੰਦ ਹੁੰਦੇ ਹੋ ਬਾਹਰ, ਮੈਨੂੰ ਇਸ ਗੱਲ ਦੀ ਅਹਿਸਾਸ ਹੈ ਬੜਾ, ਕਿ ਤੁਸੀਂ ਇਹ ਚਿੰਤਾ ਕਰਦੇ ਹੋ ਵੀ ਇਹ ਦਸਤਾਰ ਦੀ ਸ਼ਾਨ ਨੀਵੀਂ ਨਾ ਹੋ ਜਾਏ। ਤੇ ਕਦੀ ਕੋਈ ਘਟਨਾ ਘਟਦੀ ਹੈ ਤੇ ਇਹ ਚਿੰਤਾ ਘੱਟ ਹੁੰਦੀ ਹੈ ਕਿ ਇਹ ਕਿਸੇ ਦਾ ਨਿੱਜੀ ਮਸਲਾ ਹੈ, ਇਹ ਚਿੰਤਾ ਜ਼ਿਆਦਾ ਹੁੰਦੀ ਹੈ ਕਿ ਕੌਮੀ ਮਸਲਾ ਹੈ, ਸਾਡੀ ਦਸਤਾਰ ਦਾ ਮਸਲਾ ਹੈ। ਇਹ ਮੈਂ ਵੇਖਿਆ, 1-2 ਐਕਸੀਡੈਂਟ ਹੋਏ ਨੇ, ਹੁਣ ਵੀ ਚਰਚਾ ਚੱਲ ਰਹੀ ਹੈ, ਤੇ ਮੈਂ ਹਰ ਇੱਕ ਦੀ ਜ਼ੁਬਾਨ ਤੋਂ ਇਹੀ ਸੁਣਿਆ ਵੀ ਸਾਡੀ ਕਮਿਊਨਿਟੀ ਦਾ ਮਸਲਾ ਹੈ। ਤੇ ਇਸ ਗੱਲ 'ਚੋਂ ਮੈਨੂੰ ਬੜੀ ਸੋਹਣੀ ਆਸ ਦੀ ਇੱਕ ਕਿਰਨ ਵੀ ਜਾਗਦੀ ਹੈ ਵੀ ਤੁਸੀਂ ਕੌਮੀ ਤੌਰ 'ਤੇ ਸੋਚਦੇ ਹੋ, ਨਿੱਜ ਤੋਂ ਉੱਪਰ ਉੱਠ ਕੇ ਕੌਮੀ ਤੌਰ 'ਤੇ ਸੋਚਦੇ ਹੋ। ਸ਼ੁਕਰ ਹੈ ਅਸੀਂ ਵੀ ਆਪਣੇ ਅੰਦਰ ਝਾਤ ਮਾਰੀਏ ਕਿ ਇਹ ਜਿਹੜੀ ਤੋਹੀਨ ਹੈ, ਲੋਕੀ ਚਰਚਾ ਕਰਨ, ਜਾਂ ਵਾਕਈ ਜਿਹੜੇ ਉੱਚੇ ਸੁੱਚੇ ਆਦਰਸ਼ ਨੇ ਉਹਨਾਂ ਨੂੰ ਛੱਡ ਕੇ ਨਿਵਾਣ ਵੱਲ ਨੂੰ ਕਿਉਂ ਜਾਂਦਾ ਬੰਦਾ? ਅਸੀਂ ਆਪਣੀ ਗੱਲ ਕਰੀਏ, ਸਾਡੇ ਕੋਲ ਤੇ ਗੁਣਾਂ ਦਾ ਖਜ਼ਾਨਾ ਹੈ। ਸਿੱਖ ਦਾ ਕਰੈਕਟਰ ਕਿਸ ਤਰ੍ਹਾਂ ਦਾ ਹੋਵੇ, ਸਿੱਖ ਦਾ ਆਚਾਰ ਵਿਹਾਰ, ਕਿਰਦਾਰ, ਆਹਾਰ, ਇੱਕ ਇੱਕ ਚੀਜ਼ ਸਾਹਿਬ ਨੇ ਨਿਰਧਾਰਿਤ ਕੀਤੀ ਤੇ ਉਹ ਬਹੁਤ ਉੱਚੀ ਸੁੱਚੀ ਆ, ਬਹੁਤ ਆਦਰਸ਼ਕ ਹੈ। ਜਦੋਂ ਸਿੱਖ ਦੀ ਜੀਵਨ ਜਾਂਚ ਦੀ ਗੱਲ ਕਰਦੇ ਆ ਤੇ ਦੁਨੀਆ ਦੇ ਵਿੱਚ ਇਦਾਂ ਦੀ ਜੀਵਨ ਜਾਂਚ ਨਹੀਂ ਹੈ ਭਾਈ, ਜਿੱਦਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਿਖਾਉਂਦੇ ਸਾਨੂੰ। ਮਹਾਰਾਜ ਨੇ ਜੂ ਕੇ ਸਿਖਾਈ, ਭਾਵੇਂ ਉਹ ਸਾਡੇ ਸਮਾਜਿਕ ਜੀਵਨ ਹੈ, ਸਾਡਾ ਧਾਰਮਿਕ ਜੀਵਨ ਹੈ, ਸਾਡਾ ਰਾਜਨੀਤਿਕ ਜੀਵਨ ਹੈ, ਜਾਂ ਸਾਡੀਆਂ ਆਰਥਿਕ ਸਮੱਸਿਆਵਾਂ ਨੇ, ਸਾਡੀਆਂ ਘਰੇਲੂ ਸਮੱਸਿਆਵਾਂ ਨੇ। ਇੱਕ ਇੱਕ ਗੱਲ ਦਾ ਗੁਰੂ ਸਾਹਿਬ ਜੀ ਨੇ ਬਹੁਤ ਖੂਬੀ ਨਿਰਣਾ ਕੀਤਾ। ਇਹਦੇ ਤੋਂ ਸੁੰਦਰ ਆਦਰਸ਼ਕ ਜੀਵਨ ਜੁਗਤ ਸਾਨੂੰ ਮਿਲ ਹੀ ਨਹੀਂ ਸਕਦੀ ਕਿਤੋਂ ਜੀ। ਪਰ ਫਿਰ ਵੀ ਜਿਹੜੀ ਗੱਲ ਦੀ ਅਸੀਂ ਖਦਸ਼ਾ ਜ਼ਾਹਰ ਕਰਦੇ ਹਾਂ ਕਿ ਕਮਿਊਨਿਟੀ ਦੀ ਬਦਨਾਮੀ, ਕਿਉਂ ਭਲਾ? ਕਿਉਂ ਇਹ ਚਰਚਾ ਹੋਏ ਵੀ ਅਸੀਂ, ਸਾਡਾ ਜਿਹੜਾ ਸਟੇਟਸ ਹੈ, ਸਾਡੀ ਜਿਹੜੀ ਇਮੇਜ ਹੈ, ਉਹ ਨੀਵੀਂ ਹੋ ਰਹੀ ਹੈ? ਉਹਦਾ ਕਾਰਨ ਕੀ ਹੈ? ਮਹਿਸੂਸ ਕਰਦੇ ਹੋ ਨਾ ਜੀ? ਫਿਕਰ ਹੁੰਦੀ ਹੈ ਨਾ ਤੁਹਾਨੂੰ ਇਸ ਗੱਲ ਦੀ? ਮੈਂ ਉੱਥੋਂ ਥੋੜ੍ਹੀ ਜਿਹੀ ਲੈਣੀ ਚਾਹੁੰਦਾ, ਜਿਹੜੀ ਗੱਲ ਅੱਜ ਭਾਈ ਸਾਹਿਬ ਪੜ੍ਹ ਰਹੇ, ਸਾ ਮੱਤ ਦਿਓ। ਮੱਤ ਦਾ ਕੀ ਕੰਮ ਹੈ? ਗੁਰਦੁਆਰੇ ਪੈਸੇ ਚਾੜੋ, ਖੁਸ਼ੀਆਂ ਮਿਲ ਜਾਣਗੀਆਂ, ਰੁਮਾਲੇ ਚਾੜੋ, ਵਸਤੂਆਂ ਚਾੜੋ। ਇਹ ਮੱਤ ਵਾਲਾ ਸੌਦਾ ਕੀ ਹੈ? ਮੈਂ ਤਾਂ ਇਹੀ ਸੁਣਿਆ ਸੀ ਵੀ ਗੁਰਦੁਆਰੇ ਜਿੰਨੀ ਬਹੁਤੀ ਚੀਜ਼ ਲੈ ਕੇ ਜਾਵਾਂਗੇ, ਚੰਗੀ ਗੱਲ ਹੈ ਜੀ, ਸੇਵਾ ਸਫਲੀ ਹੋਵੇ। ਮੈਂ ਵੀ ਅਰਦਾਸ ਕਰਦਾ। ਗੱਲ ਇਹ ਨਹੀਂ ਹੈ ਕਿ ਗੁਰਦੁਆਰੇ ਦੇ ਕੇ ਕੀ ਆਏ ਆ। ਇਹ ਤੁਹਾਨੂੰ ਨਮਸਕਾਰ, ਸੱਚੀ ਗੁਰਮੁਖੋ ਮੈਂ ਹੈਰਾਨ ਹੋ ਰਿਹਾ, ਤੁਸੀਂ ਤੁਹਾਡੀਆਂ ਸੇਵਾਵਾਂ ਵੇਖ ਕੇ, ਤੁਹਾਡੀ ਸ਼ਰਧਾ ਵੇਖ ਕੇ, ਜਿਹੜੀ ਚੀਜ਼ ਕਿਲੋ ਲੈਣ ਲੱਗਿਆ ਮੇਰੇ ਵਰਗਾ ਬੰਦਾ 100 ਵਾਰੀ ਸੋਚਦਾ, ਤੁਸੀਂ ਇੱਥੇ ਟੰਨਾਂ ਦੇ ਹਿਸਾਬ ਨਾਲ ਲਿਆ ਕੇ ਸੇਵਾ ਕਰ ਰਹੇ ਹੋ। ਵਾਹਿਗੁਰੂ ਤੁਹਾਡੀ ਸੇਵਾ ਸਕਾਰਤ ਕਰਨ। ਪਰ ਇਸ ਤੋਂ ਅੱਗੇ ਮੈਂ ਬੇਨਤੀ ਕਰਦਾ ਵੀ ਗੱਲ ਇਹ ਨਹੀਂ ਹੈ ਕਿ ਅਸੀਂ ਦੇ ਕੇ ਕੀ ਆਏ ਹਾਂ, ਚਰਚਾ ਇਹ ਵੀ ਕਰੀਏ ਕਿ ਅਸੀਂ ਲੈ ਕੇ ਕੀ ਆਏ ਹਾਂ। ਤੇ ਲੈਣ ਕੀ ਆਏ ਹਾਂ? ਸਾ ਮੱਤ। ਡਾਕਟਰ ਰਾਧਾ ਕ੍ਰਿਸ਼ਨ ਕਹਿੰਦੇ ਵੀ ਧਰਮ ਗਿਲਾਨੀ ਵੱਲ ਕਦੋਂ ਜਾਂਦਾ ਹੈ? ਕੀਮਤੀ ਆ ਨੁਕਤਾ ਸਾਂਭ ਲਿਓ। ਕਹਿੰਦੇ ਜਦੋਂ ਧਰਮ ਦੀਆਂ ਰਵਾਇਤਾਂ ਹਾਵੀ ਹੋ ਜਾਣ ਤੇ ਰਵਾਇਤਾਂ ਦਾ ਸੱਚ ਗੁਆਚ ਜਾਏ। ਸਮਝ ਆਈ ਜੀ ਗੱਲ? ਸਿਰਫ ਰੀਤ ਬਣ ਕੇ ਰਹਿ ਜੇ। ਰੀਤ ਕਿਉਂ ਸ਼ੁਰੂ ਹੋਈ ਸੀ, ਉਸ ਰੀਤ ਦਾ ਕੀ ਮਕਸਦ ਹੈ? ਜੇ ਉਹ ਸੱਚ ਅਲੋਪ ਹੋ ਗਿਆ ਤੇ ਮਾਫ ਕਰਨਾ, ਫਿਰ ਉਹ ਰੀਤ ਕੱਖ ਨਹੀਂ ਦਿੰਦੀ ਸਾਨੂੰ। ਆਏ ਚਲੇ ਗਏ, ਆਏ ਤੇ ਚਲੇ ਗਏ। ਰੀਤ ਹੈ, ਮੱਥਾ ਟੇਕਣਾ ਰੀਤ ਹੈ। ਇੱਕ ਇੱਕ ਕੰਮ ਥੋੜਾ ਜਿਹਾ ਅਸੀਂ ਹੁਣ ਆਪਣੇ ਘਰ ਵੱਲ ਝਾਤੀ ਮਾਰੀਏ। ਬੜੀ ਅਸੀਂ ਦੂਜਿਆਂ ਦੀਆਂ ਗੱਲਾਂ ਕਰ ਲਈਆਂ ਵੀ ਵਿਪਰ ਵਿੱਚ ਇਹ ਕਮੀ ਹੈ, ਦੂਜੇ 'ਚ ਇਹ ਕਮੀ ਹੈ। ਛੱਡੋ ਉਹਨਾਂ ਗੱਲਾਂ ਨੂੰ, ਕਿਸੇ ਦੀਆਂ ਕਮੀਆਂ ਗਿਣਨ ਦੀ ਬਜਾਏ ਆਪਣੇ ਘਰ ਝਾਤੀ ਮਾਰੀਏ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਬੈਠੇ ਹੋ, ਤੇ ਮੈਂ ਇਸ ਦਾਅਵੇ ਨਾਲ ਬੋਲਦਾ ਕਿ ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਹੈ। ਮੈਂ ਇਸ ਦਾਅਵੇ ਨਾਲ, ਇਸ ਹੱਕ ਨਾਲ ਬੋਲਦਾ। ਕੀ ਬੋਲ ਰਹੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ? ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ। ਮੈਨੂੰ ਅਹਿਸਾਸ ਹੋ ਰਿਹਾ ਕਿ ਮੈਂ ਅਪਮਾਨ ਕਰ ਰਿਹਾ। ਮੇਰੀਆਂ ਗੱਲਾਂ ਨਾਲੋਂ ਬਾਣੀ ਦਾ ਰੁਤਬਾ ਉੱਚਾ ਹੈ, ਪਰ ਮੈਂ ਬੋਲੀ ਜਾ ਰਿਹਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਬੋਲ ਰਹੇ ਨੇ ਉਹ ਮੈਂ ਸੁਣਿਆ ਨਹੀਂ। ਤੇ ਸ੍ਰੀ ਅਖੰਡ ਪਾਠ ਸਾਹਿਬ ਕੀ ਬਣ ਗਿਆ? ਰੀਤ।
ਮੇਰਾ ਮੱਥਾ ਟੇਕਣਾ ਕੀ ਬਣ ਗਿਆ? ਉਹ ਜਿਹੜੀ ਸੁੱਚੀ ਜੀ ਕਮਿਟਮੈਂਟ ਸੀ ਕਿ ਮੈਂ ਸਿਰ ਤੁਹਾਡੇ ਚਰਨਾਂ 'ਚ ਰੱਖ ਰਿਹਾ, ਸੀਸ ਭੇਟ ਦਿਓ। ਤੇ ਗੱਲ ਹੱਡ ਮਾਸ ਦੀ ਨਹੀਂ ਹੈ। ਬੜੇ ਲੋਕਾਂ ਦਾ ਮਰਨ ਨੂੰ ਜੀ ਕਰਦਾ ਸੀ, ਸੁਸਾਈਡ ਕਰਨ ਨੂੰ ਜੀ ਕਰਦਾ ਸੀ, ਉਹ ਕਹਿੰਦੇ ਆ ਕੇ ਇੱਥੇ ਸਿਰ ਵੱਢ ਕੇ ਰੱਖ ਦਿਆਂਗੇ। ਗੱਲ ਸੋਚ ਦੀ ਸੀ ਜਿੱਦਣ ਮਹਾਰਾਜ ਨੇ ਮੰਗਿਆ ਸੀ। ਤੇ ਜਿਹਨੂੰ ਅਸੀਂ ਕਹਿੰਦੇ ਆ ਸਿੱਖ ਜ਼ਿੰਦਗੀ ਤਬਦੀਲ ਕੀਤੀ। ਕੋਈ ਸਿਰਾਂ ਤੇ ਸਿੰਘ ਨਹੀਂ ਸੀ ਉੱਗ ਪਏ ਸਾਧ ਸੰਗਤ, ਉਹੀ ਦੋ ਅੱਖਾਂ ਨੇ, ਉਹੀ ਨੱਕ ਹੈ, ਉਹੀ ਬਾਹਾਂ ਨੇ, ਉਹੀ ਹੱਥ ਪੈਰ ਨੇ। ਜਿੱਦਣ ਬਦਲਾਅ ਆਇਆ ਸੀ, ਸੋਚ ਵਿੱਚ ਬਦਲਾਅ ਆਇਆ ਸੀ। ਇਹ ਨਹੀਂ ਸੀ ਕਿ ਉਹ ਲੋਕ ਜਿਹੜਾ ਕੱਲ ਮਜ਼ਦੂਰ ਸੀ ਤੇ ਅੱਜ ਉਹਨੂੰ ਮਤਲਬ ਅਰਬਾਂਪਤੀ ਬਣਾ ਦਿੱਤਾ ਸੀ। ਗੱਲ ਪੈਸੇ ਦਾ ਵੀ ਪੈਮਾਨਾ ਨਹੀਂ ਸੀ, ਉਹਦੀ ਸੋਚ ਬਦਲ ਕੇ ਮਹਾਰਾਜ ਨੇ ਗੱਲ ਕਹੀ ਸੀ ਕਿ ਹੁਣ ਤੂੰ ਭਿਖਾਰੀ ਨਹੀਂ ਰਿਹਾ, ਹੁਣ ਤੈਨੂੰ ਸ਼ਹਿਨਸ਼ਾਹ ਬਣਾ ਦਿੱਤਾ। ਔਰ ਵਾਕਈ ਸੋਚ ਵਿੱਚ ਚੇਂਜ ਆਈ ਸੀ। ਹੁਣ ਤੂੰ ਗੁਲਾਮ ਨਹੀਂ ਰਿਹਾ, ਹੁਣ ਤੂੰ ਮੁਤਾਜ ਨਹੀਂ ਰਿਹਾ, ਤੈਨੂੰ ਆਤਮ ਨਿਰਭਰ ਬਣਾਇਆ। ਹੁਣ ਤੂੰ ਮੰਗਣ ਵਾਲਾ ਨਹੀਂ ਰਿਹਾ, ਹੁਣ ਤੂੰ ਵੰਡਣ ਵਾਲਾ ਬਣ ਗਿਆ। ਘਰ ਉਹੀ ਸੀ, ਬੰਦਾ ਉਹੀ ਸੀ, ਕਿਰਤ ਉਹੀ ਸੀ, ਬਦਲਿਆ ਕੀ ਸੀ? ਸੋਚ। ਉਹੀ ਦੁਕਾਨ ਸੀ, ਉਹੀ ਕਾਰੋਬਾਰ ਸੀ। ਗੁਰੂ ਸਾਹਿਬ ਨੇ ਨਾ ਉਹਨਾਂ ਨੂੰ ਕਿਹਾ ਤੁਸੀਂ ਕੰਮ ਛੱਡ ਦਿਓ, ਨਾ ਉਹਨਾਂ ਨੂੰ ਕਿਹਾ ਤੁਸੀਂ ਕੱਪੜਿਆਂ ਦੇ ਰੰਗ ਬਦਲ ਦਿਓ, ਵੀ ਅੱਗੇ ਤੁਸੀਂ ਚਿੱਟੇ ਰੰਗ ਦੇ ਪਾਏ ਆ, ਹੁਣ ਤੁਸੀਂ ਕਾਲੇ ਰੰਗ ਦੇ, ਗੇਰੂਏ ਰੰਗ ਦੇ ਪਾ ਲਓ। ਕੁਛ ਨਹੀਂ ਕਿਹਾ ਸੱਚੇ ਪਾਤਸ਼ਾਹ ਜੀ ਨੇ। ਕਹਿੰਦੇ ਜੇ ਬਦਲਣਾ ਤੇ ਸੋਚ ਨੂੰ ਬਦਲੋ। ਇੱਕ ਇੱਕ ਬਚਨ ਗੁਰੂ ਦਾ ਸੋਚ ਬਦਲ ਰਿਹਾ। ਹੁਣ ਤੁਹਾਡੇ ਚਰਨਾਂ 'ਚ ਅਰਜ਼ ਕਰਦਾ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦ ਗੁਰੂ ਦਾ ਹੋਕਾ ਦੇਣ ਲਈ ਇਹ ਸਮਾਗਮ ਰੱਖਦੇ ਹੋ। ਗੁਰੂ ਨਾਨਕ ਸਾਹਿਬ ਜੀ ਤੁਲੰਬੇ ਦੀ ਧਰਤੀ ਤੇ ਜਾਂਦੇ ਆ। ਉੱਥੇ ਉਚੇਚੇ ਤੌਰ ਤੇ ਗੁਰੂ ਸਾਹਿਬ ਜੀ ਫਿਰ ਕੇ ਮਹਾਰਾਜ ਬੁਰੇ ਤੋਂ ਬੁਰੇ ਬੰਦੇ ਕੋਲ ਗਏ। ਭਾਗਾਂ ਵਾਲਿਓ, ਸਿਰਫ ਚੰਗਿਆਂ ਕੋਲ ਨਹੀਂ ਗਏ ਮਹਾਰਾਜ, ਢੂੰਡ ਕੇ ਬੁਰੇ ਤੋਂ ਬੁਰੇ ਬੰਦੇ ਕੋਲ ਗਏ। ਚੋਰਾਂ ਕੋਲ, ਠੱਗਾਂ ਕੋਲ, ਕਾਤਲਾਂ ਕੋਲ, ਕਾਮੀਆਂ ਕੋਲ, ਵਿਭਚਾਰੀਆਂ ਕੋਲ ਲੱਭ ਕੇ ਗਏ ਮਹਾਰਾਜ। ਇੱਕ ਬਚਨ ਮੈਂ ਪੜ੍ਹਦਾ ਕਈ ਵਾਰੀ, ਭਾਈ ਗੁਰਦਾਸ ਜੀ ਦੇ ਬਚਨ ਤੁਸੀਂ ਵੀ ਸੁਣਦੇ ਹੋ, ਕਿ ਬਾਬਾ ਜੀ ਕਿਉਂ ਘਰੋਂ ਤੁਰੇ ਨੇ। ਜਿਹਨੂੰ ਉਦਾਸੀਆਂ ਕਹਿੰਦੇ ਹਾਂ ਅਸੀਂ, ਉਦਾਸੀਆਂ ਤੇ ਕਿਉਂ ਤੁਰੇ ਨੇ? ਤੇ ਪਤਾ ਕੀ ਬਚਨ ਲਿਖਿਆ? ਗੁਰਮੁਖ ਖੋਜਤ ਭਏ ਉਦਾਸੀ। ਬੋਲਿਓ ਸਾਰੇ, ਕੀ ਕਰਨ ਗਏ ਜੀ? ਗੁਰਮੁਖ ਖੋਜਤ ਭਏ ਉਦਾਸੀ। ਕੀ ਲੱਭਣ ਵਾਸਤੇ ਗਏ? ਗੁਰਮੁਖ ਲੱਭਣ ਵਾਸਤੇ। ਹੁਣ ਬੈਠੇ ਤੇ ਤੁਲੰਬੇ ਉਹ ਠੱਗ ਦੇ ਕੋਲ ਨੇ। ਮੰਨ ਲਓ ਜੀ, ਮੈਂ ਇੱਕ ਛਿਨ ਵਾਸਤੇ ਇਹ ਕਲਪਨਾ ਕਰਾਂ ਵੀ ਤੁਸੀਂ ਕਿਸੇ ਨੂੰ ਭੇਜੋ ਵੀ ਜਾ ਕਰਿਆਨੇ ਦਾ ਸਮਾਨ ਲੈ ਕੇ ਆ, ਤੇ ਉਹ ਸਬਜ਼ੀ ਵਾਲੀ ਦੁਕਾਨ ਤੇ ਬੈਠਾ ਹੋਵੇ। ਅਸੀਂ ਕਹਾਂਗੇ ਇੱਥੋਂ ਤੇ ਨਹੀਂ ਮਿਲਣਾ। ਤੁਸੀਂ ਕਹੋ ਗਿਆਨੀ ਜੀ ਨੂੰ ਲੈ ਕੇ ਆ, ਮਾਫ ਕਰਨਾ ਸਾਧ ਸੰਗਤ, ਤੇ ਲੱਭਣ ਵਾਲਾ ਸ਼ਰਾਬਖਾਨੇ ਗਿਆ ਹੋਵੇ, ਕੀ ਕਹੋਗੇ? ਵੀ ਗਲਤ ਹੈ ਨਾ। ਇਹਨੂੰ ਪਕੜੋ। ਫਿਰ ਬਾਬਾ ਜੀ ਕਹਿੰਦੇ ਮੈਂ ਚੱਲਿਆ ਗੁਰਮੁਖ ਲੱਭਣ। ਕਿੱਥੇ ਕਿੱਥੇ ਬੈਠੇ ਨੇ? ਠੱਗਾਂ ਕੋਲ, ਰਾਖਸ਼ ਬਿਰਤੀ ਵਾਲਿਆਂ ਕੋਲ, ਉਹ ਅਸਾਮ ਦੀਆਂ ਕਾਮ ਰੂਪ ਦੀਆਂ ਇਸਤਰੀਆਂ, ਹਰ ਬੁਰੇ ਤੋਂ ਬੁਰਾ ਬੰਦਾ, ਹੰਕਾਰੀ ਬੰਦੇ, ਕ੍ਰੋਧੀ ਬੰਦੇ, ਕਾਤਲ ਬੰਦੇ, ਉਹਨਾਂ ਕੋਲ ਬੈਠੇ ਆ ਮਹਾਰਾਜ। ਤੇ ਜੇ ਅਸੀਂ ਪੁੱਛੀਏ ਵੀ ਮਹਾਰਾਜ ਜੀ ਗੁਰਮੁਖ ਕਿੱਥੋਂ ਲੱਭ ਰਹੇ ਹੋ? ਗੁਰਮੁਖ ਤੇ ਸ਼ਾਇਦ ਧਾਰਮਿਕ ਸਥਾਨਾਂ ਤੋਂ ਲੱਭਣੇ ਸੀ, ਪਰ ਇਹਦੇ ਪਿੱਛੇ ਸੱਚਾਈ ਕੀ ਹੈ ਕਿ ਮਹਾਰਾਜ ਜਾਣਦੇ ਨੇ ਕਿ ਹਰ ਬੁਰੇ ਤੋਂ ਬੁਰੇ ਅੰਦਰ ਵੀ ਗੁਰਮੁਖ ਬਿਰਤੀ ਹੈ। ਤੇ ਉਹ ਕੀ ਕਰਦੇ ਨੇ? ਜਿਵੇਂ ਪਾਣੀ ਪੀਣ ਵਾਲਾ ਗੰਦਗੀ ਬੂਰ ਪਾਸੇ ਹਟਾ ਕੇ ਤੇ ਥੱਲਿਓਂ ਬੁੱਕ ਭਰ ਲੈਂਦਾ ਨਾ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲੀਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ, ਹੈ ਨਾ। ਉਹ ਝੋਲ ਅੰਮ੍ਰਿਤ ਦਾ ਮਤਲਬ ਹੀ ਹੈ ਵੀ ਪਾਣੀ ਦੇ ਉੱਤੇ ਬੂਰ ਜੰਮਿਆ ਹੋਇਆ, ਘੱਟਾ ਮਿੱਟੀ ਜੰਮਿਆ, ਉਹ ਪੱਤੇ ਹਟਾ ਕੇ ਤੇ ਵਿੱਚੋਂ ਚੰਗੀ ਚੀਜ਼ ਲੱਭ ਲੈਣੀ। ਆਹ ਹੈ ਬਾਬੇ ਦੀ ਥਿਊਰੀ। ਉਹ ਬੁਰਿਆਂ ਵਿੱਚੋਂ ਵੀ ਗੁਰਮੁਖ ਬਿਰਤੀ ਲੱਭ ਲੈਂਦੇ ਆ ਤੇ ਉਹ ਬਿਰਤੀ ਨੂੰ ਉਜਾਗਰ ਕਰਦੇ ਆ। ਉਹ ਬੰਦੇ ਨਾਲ ਨਫ਼ਰਤ ਨਹੀਂ ਕਰਦੇ, ਉਹ ਬੁਰੇ ਦੀ ਸੋਚ ਬਦਲ ਦਿੰਦੇ ਆ। ਆਪਰੇਸ਼ਨ ਕਰਦੇ ਆ, ਆਪਰੇਸ਼ਨ, ਸੋਚ ਦਾ ਆਪਰੇਸ਼ਨ ਕਰਦੇ ਆ। ਤੁਸੀਂ ਰੋਜ਼ ਬਚਨ ਸੁਣਦੇ ਹੋ, ਕੀਰਤਨ ਤੁਹਾਡੇ ਘਰਾਂ 'ਚ ਲੱਗ ਜਾਂਦਾ। ਕਰ ਹੁਕਮ ਮਸਤਕ ਹੱਥ ਧਰ, ਹੈ ਨਾ। ਕੀ ਹੁਕਮ ਕਰਦੇ ਮਹਾਰਾਜ ਜੀ? ਸਿਰ ਤੇ ਹੱਥ ਰੱਖ ਕੇ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਬੋਲੋ ਨਾ ਜਿਹਨਾਂ ਨੂੰ ਆਉਂਦਾ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਕੱਢ ਕੇ ਤੇ ਅੰਦਰ ਚੰਗਿਆਈਆਂ ਰੱਖ ਦਿੰਦੇ।
ਯਾਦ ਰੱਖਣਾ, ਗੁਰੂ ਦੇ ਨਾਲ ਨੇੜਤਾ ਕੱਪੜਿਆਂ ਕਰਕੇ ਨਹੀਂ ਹੋਣੀ। ਇੱਥੇ ਹੋ ਸਕਦਾ ਵੀ ਮੇਰੇ ਕੱਪੜੇ ਵਿਸ਼ੇਸ਼ ਵੇਖ ਕੇ ਤੁਸੀਂ ਕਹੋਗੇ ਗਿਆਨੀ ਜੀ ਇਹ ਤਾਬਿਆਂ 'ਚ ਬਹਿ ਜਾਏਗਾ, ਇਸ ਸਟੇਜ ਤੇ ਬਹਿ ਜਾਏਗਾ, ਪਰ ਜਿੱਦਣ ਰੂਹਾਨੀ ਤੌਰ ਤੇ ਗੁਰੂ ਦੀ ਨੇੜਤਾ ਵੇਖਣੀ ਆ ਨਾ, ਉਹ ਕੱਪੜਿਆਂ ਕਰਕੇ, ਜਾਤ ਕਰਕੇ, ਬਰਾਦਰੀ ਕਰਕੇ, ਇਲਾਕੇ ਕਰਕੇ ਨਹੀਂ ਹੋਣੀ। ਉਹ ਕਾਹਦੇ ਕਰਕੇ ਹੋਣੀ ਹੈ? ਚੰਗਿਆਈਆਂ ਕਰਕੇ। ਉੱਥੇ ਨਿਰਣਾ ਕਾਹਦੇ ਕਰਕੇ ਹੋਣਾ ਹੈ? ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਉੱਥੇ ਨਿਰਣਾ ਕਰਮ ਦਾ ਹੋਣਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕਿ ਦੂਰ। ਕਿ ਜਾਂ ਉੱਥੇ ਕਿਹਾ ਵੀ ਜਾਤ ਆਪਣੀ ਆਪਣੀ, ਬਰਾਦਰੀ ਆਪਣੀ ਆਪਣੀ, ਵੀ ਮੇਰੀ ਗੱਡੀ ਪਿੱਛੇ ਲਿਖਿਆ ਸਰਦਾਰਾਂ ਦੇ ਕਾਕੇ, ਉਹਨੇ ਨਹੀਂ ਵੇਖਣਾ, ਉਹਨੇ ਕਰਮ ਵੇਖਣੇ। ਤੋ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਕਰਮ ਬਦਲਦੇ ਸੀ। ਉਹੀ ਸੱਜਣ ਲੰਬੇ ਗਏ ਮਹਾਰਾਜ। ਗੁਰੂ ਬਾਬਾ ਜੀ ਵੇਖ ਰਹੇ ਸਭ ਕੁਝ। ਤੁਸੀਂ ਬਾਣੀ 'ਚ ਗੁਰ ਪਰਮੇਸ਼ਰ ਦਾ ਸੁਭਾਅ ਵੇਖਦੇ ਹੋ। ਹਰ ਅੰਤਰ ਜਾਮੀ ਸਭ ਬਿਦ ਜਾਣੈ, ਤਾਂ ਕਿਸ ਪੈ ਆਖ ਸੁਣਾਈਏ। ਸਭ ਬਿਦ ਜਾਣੈ, ਘਟ ਘਟ ਕੇ ਅੰਤਰ ਕੀ ਜਾਣਤ। ਮਹਾਰਾਜ ਨੂੰ ਪਤਾ ਹੈ ਸਤਿਗੁਰੂ ਜੀ ਜਾਂਦੇ ਆ। ਸੱਜਣ ਦਾ ਕੰਮ ਸੀ। ਉਹਨੇ, ਜੇ ਤੁਸੀਂ ਨਾਨਕ ਪ੍ਰਕਾਸ਼ ਗ੍ਰੰਥ ਵਿੱਚੋਂ ਸਾਰੀ ਸਾਖੀ ਨੂੰ ਵੇਖੋ ਨਾ, ਬਾ ਕਮਾਲ ਰੂਪ ਹੈ ਉਹਦਾ ਲੰਬਾ ਸਾਰਾ ਧਾਰਮਿਕ ਚੋਗਾ, ਬੜਾ ਹੀ ਪ੍ਰਭਾਵ। ਹੱਥ ਵਿੱਚ ਮਾਲਾ, ਮੱਥੇ ਤੇ ਤਿਲਕ, ਵੇਸ ਭੂਸਾ, ਅੱਖਾਂ ਮੀਟ ਕੇ ਸਮਾਧੀ ਲਾ ਕੇ ਬਹਿੰਦਾ। ਉਹਨੇ ਧਰਮਸ਼ਾਲਾ ਬਣਾਈ ਹੋਈ ਹੈ, ਧਰਮ ਸਥਾਨ ਬਣਾਇਆ ਹੋਇਆ, ਰੋਟੀ ਵੀ ਖਵਾਉਂਦਾ, ਰਿਹਾਇਸ਼ ਵੀ ਦਿੰਦਾ। ਪਰ ਕਿੰਨੀ ਗੰਦੀ ਸੋਚ ਹੈ। ਵੇਖੋ, ਬਾਹਰੋਂ ਕਰਮ ਕਈ ਵਾਰੀ ਚੰਗਾ ਲੱਗ ਰਿਹਾ ਹੁੰਦਾ। ਆਪਾਂ ਗੰਗੂ ਦੀ ਗੱਲ ਕਰਦੇ ਹਾਂ ਨਾ, ਸਾਹਿਬਜ਼ਾਦੇ ਇੱਕ ਰਾਤ ਰਹਿੰਦੇ ਸੇੜੀ ਪਿੰਡ, 8 ਪੋਹ ਦੀ ਰਾਤ। ਰੋਟੀ ਖਵਾ ਰਿਹਾ, ਮੰਜਾ ਬਿਸਤਰਾ ਦੇ ਰਿਹਾ। ਇਦਾਂ ਦੀ ਰੋਟੀ ਬਾਬਾ ਕੁੰਮਾ ਮਾਸ਼ਕੀ ਛੰਨ ਵਿੱਚ ਨਹੀਂ ਖਵਾ ਸਕਿਆ, ਉਹ ਸਰਸਾ ਦੇ ਕਿਨਾਰੇ ਤੇ 7 ਪੋਹ ਨੂੰ। ਗੰਗੂ ਨੇ ਨੈਚੁਰਲੀ ਚੰਗਾ ਬਿਸਤਰਾ, ਮੰਜਾ ਵੀ ਦੇ ਦਿੱਤਾ, ਰੋਟੀ ਵੀ ਦੇ ਦਿੱਤੀ ਹੈ। ਹੁਣ ਵੇਖਣ ਨੂੰ ਲੱਗੇਗਾ ਵੀ ਬੜੀ ਸ਼ਰਧਾ ਨਾਲ ਰੋਟੀ ਖਵਾ ਰਿਹਾ, ਬਿਸਤਰਾ ਦੇ ਰਿਹਾ, ਰਾਤ ਟਿਕਾਣਾ ਦੇ ਰਿਹਾ, ਪਰ ਉਹਦੇ ਪਿੱਛੇ ਸੋਚ ਕੀ ਕੰਮ ਕਰ ਰਹੀ ਹੈ? ਸੋਚ ਵਿੱਚ ਹੈ ਪਾਪ। ਨਾ ਕਰਮ ਇੰਦਰੀ ਮਹੱਤਵ ਰੱਖਦੇ ਆ, ਨਾ ਕਿਰਿਆ ਮਹੱਤਵ ਰੱਖਦੀ ਹੈ। ਕਿਸ ਸੋਚ ਨਾਲ, ਕਿਸ ਮਨਸਾ ਨਾਲ ਕਰਮ ਕਰ ਰਹੇ ਹਾਂ। ਹੁਣ ਇਹ ਰੋਟੀ ਖਵਾਉਂਦਾ ਸੱਜਣ, ਰਾਤ ਰੱਖਦਾ, ਪਰ ਪਿੱਛੇ ਸੋਚ ਕੀ ਹੈ, ਮਤ ਕੀ ਹੈ? ਕਿ ਮੈਂ ਗਲਾ ਵੱਢਣਾ ਤੇ ਸਭ ਕੁਝ ਲੁੱਟ ਲੈਣਾ। ਗੁਰੂ ਨਾਨਕ ਸਾਹਿਬ ਗਏ ਨੇ ਇਸ ਬੁਰੇ ਬੰਦੇ ਦੀਆਂ ਬੁਰਾਈਆਂ ਕੱਢਣ। ਇਹਦੇ ਅੰਦਰ ਔਗਣਾਂ ਦੀ ਇਨਫੈਕਸ਼ਨ ਹੈ, ਤੇ ਮੇਰਾ ਵੈਦ ਗੁਰੂ ਗੋਬਿੰਦਾ ਗਿਆ, ਇਸ ਵੈਦ ਨੇ ਕੀ ਕਰਨਾ? ਆਪਰੇਸ਼ਨ ਕਰਨਾ। ਔਗਣਾਂ ਦੀ ਇਨਫੈਕਸ਼ਨ ਕੱਢ ਕੇ ਤੇ ਇਹਦੇ ਅੰਦਰ ਸ਼ੁਭ ਗੁਣਾਂ ਦੀ ਖੁਸ਼ਬੂ ਪੈਦਾ ਕਰਨੀ। ਬੰਦਾ ਉਹੀ ਹੈ। ਨਾ ਉਹਦੀ ਧਰਮਸ਼ਾਲਾ ਛਡਾਈ, ਉਹੀ ਧਰਮਸ਼ਾਲਾ ਸਿੱਖੀ ਦੇ ਪ੍ਰਚਾਰ ਦਾ ਕੇਂਦਰ ਬਣ ਗਈ, ਤੇ ਸੱਜਣ ਪ੍ਰਚਾਰਕ ਹੋ ਗਿਆ ਜੀ, ਸੱਜਣ ਗਿਆਨੀ ਹੋ ਗਿਆ, ਸੰਤ ਹੋ ਗਿਆ। ਕਹਿੰਦਾ ਜੀ ਬਾਬਾ ਜੀ ਪ੍ਰਸ਼ਾਦਾ ਛਕ ਲਓ। ਉਹ ਦੇਖਦਾ ਨਾ ਚਿਹਰੇ ਦਾ ਤੇਜ਼, ਰੋਜ਼ ਦਾ ਹੁਣ ਕੀਤਾ ਸੀ ਉਹਦਾ ਜੀ। ਜਿਹੜੇ ਬੰਦੇ ਐਕਸਪਰਟ ਹੁੰਦੇ ਆ ਨਾ, ਉਹ ਚਿਹਰਾ ਵੇਖ ਕੇ, ਦੁਕਾਨਦਾਰ ਬੰਦਾ ਹੋਏ, ਗਾਹਕ ਪਛਾਣ ਲੈਂਦਾ ਵੀ ਸੌਦਾ ਖਰੀਦਣ ਵਾਲਾ ਕਿ ਨਹੀਂ। ਇਹਦਾ ਪ੍ਰੋਫੈਸ਼ਨ ਸੀ ਰੋਜ਼ ਬੰਦੇ ਲੁੱਟਣੇ, ਤੇ ਚਿਹਰੇ ਨੂੰ ਵੇਖ ਕੇ ਕਹਿੰਦਾ ਸਾਮੀ ਮਾਲਦਾਰ ਹੈ। ਨਾਲ ਇਹਨਾਂ ਦੇ ਨੌਕਰ ਵੀ ਜਾਪਦਾ, ਕੁਝ ਲਪੇਟਿਆ ਵੀ ਹੋਇਆ ਸਮਾਨ ਇਹਨਾਂ ਨੇ। ਕਹਿੰਦਾ ਜੀ ਪ੍ਰਸ਼ਾਦਾ ਛਕ ਲਓ। ਮਹਾਰਾਜ ਕਹਿਣ ਲੱਗੇ ਨਹੀਂ, ਪ੍ਰਸ਼ਾਦਾ ਨਹੀਂ ਛਕਣਾ, ਕਿਉਂਕਿ ਇਹ ਗੱਲ ਪੱਕੀ ਹੈ ਕਿ ਭਾਵੇਂ ਕੋਈ ਸੋਨੇ ਦੇ ਥਾਲ ਵਿੱਚ ਪਰੋਸ ਕੇ ਲੈ ਕੇ ਆ ਜੇ, ਹੀਰਿਆਂ ਨਾਲ ਜੜ ਕੇ ਬਰਤਨ ਲਿਆ ਕੇ ਪਰੋਸ ਲਵੇ, ਦੁਨੀਆ ਭਰ ਦੇ ਪਦਾਰਥ ਪਰੋਸ ਲਵੇ, ਗੁਰੂ ਨਾਨਕ ਉਹਦੇ ਘਰ ਦੀ ਪ੍ਰਵਾਨ ਕਰਦੇ ਆ ਜਿਹਦੇ ਘਰ ਦੀ ਕਿਰਤ ਵਿੱਚ ਸੱਚੀ ਸੁੱਚੀ ਕਮਾਈ ਹੈ। ਮਲਕ ਭਾਗੂਆਂ ਦੀ ਨਹੀਂ ਪ੍ਰਵਾਨ ਕਰਦੇ। ਇਹ ਗੱਲ ਪੱਕੀ। ਮਹਾਰਾਜ ਕਹਿੰਦੇ ਨਹੀਂ। ਫਿਰ ਕਹਿੰਦਾ ਜੀ ਆਰਾਮ ਕਰ ਲਓ। ਕਮਰਾ ਖੋਲ ਦਿੱਤਾ। ਹੁਣ ਗੁਰੂ ਸਾਹਿਬ ਜੀ ਲਗਭਗ 2 ਪਹਿਰਾ ਢਲਿਆ ਸੀ ਜਦੋਂ ਇਹਦੀ ਧਰਮਸ਼ਾਲਾ 'ਚ ਆਏ ਤਲੰਬੇ। 3 ਘੰਟਿਆਂ ਦਾ ਪਹਿਰ ਹੈ। ਇੱਕ ਪਹਿਰ ਬੀਤਿਆ, ਦੂਜਾ ਪਹਿਰ ਬੀਤਿਆ, ਸ਼ਾਮਾਂ ਪਈਆਂ, ਰਾਤ ਗਹਿਰੀ ਹੋ ਗਈ। ਫਿਰ ਰਾਤ ਦਾ ਪਹਿਲਾ ਪਹਿਰ ਬੀਤਿਆ, ਰਾਤ ਦਾ ਦੂਜਾ ਪਹਿਰ ਬੀਤਿਆ, ਅੱਧੀ ਰਾਤ ਗੁਜ਼ਰ ਗਈ। ਸੱਜਣ ਨਹੀਂ ਸੁੱਤਾ।
ਸੱਜਣ ਦੀ ਸੋਚ ਵਿੱਚ ਲੋਭ ਹੈ, ਸੱਜਣ ਦੀ ਸੋਚ ਵਿੱਚ ਤਮਾ ਹੈ, ਸੱਜਣ ਦੀ ਸੋਚ ਵਿੱਚ ਕਰੂਰਤਾ ਹੈ। ਤੇ ਉਹ ਕੀ ਸੋਚ ਰਿਹਾ? ਉਹ ਹੱਥ ਵੀ ਜੋੜਦਾ, ਉਹ ਮੱਥਾ ਵੀ ਟੇਕਦਾ, ਉਹ ਸੇਵਾ 'ਚ ਵੀ ਹਾਜ਼ਰ ਹੁੰਦਾ, ਪਰ ਸੋਚ ਗੰਦੀ ਹੈ ਨਾ। ਉਸੇ ਤਰ੍ਹਾਂ ਹੀ ਐਨ ਇਨ ਬਿਨ ਜਿਵੇਂ ਗੰਗੂ ਹੈ, ਹੱਥ ਜੋੜ ਕੇ ਮਾਤਾ ਗੁਜਰੀ ਜੀ ਨੂੰ ਨਮਸਕਾਰਾਂ ਕਰਦਾ, ਸਾਹਿਬਜ਼ਾਦਿਆਂ ਦੀ ਟਹਿਲ ਕਰਦਾ, ਪਰ ਉਹਦੇ ਕਰਮ ਦੇ ਪਿੱਛੇ ਸੋਚ ਕੀ ਕੰਮ ਕਰਦੀ ਹੈ? ਅੱਜ ਬਦਲਣਾ ਕੀ ਹੈ? ਸਾ ਮਤ ਦੇ, ਜੋ ਤੁਸੀਂ ਸੁਣ ਰਹੇ ਸੀ, ਮਹਾਰਾਜ ਜੀ ਮੇਰੀ ਸੋਚ ਬਦਲ ਦਿਓ। ਉਹੀ ਸੰਸਾਰ ਰਹਿਣਾ, ਸੰਸਾਰ ਨਹੀਂ ਬਦਲਣ ਦੀ ਲੋੜ। ਇਸੇ ਸੰਸਾਰ 'ਚ ਰਹਿੰਦਿਆਂ ਬੰਦੇ ਦੀ ਜ਼ਿੰਦਗੀ ਬਦਲ ਜਾਣੀ ਹੈ। ਇਹੀ ਸਰੀਰ ਰਹਿਣਾ, ਇਹੀ ਕਾਰੋਬਾਰ ਰਹਿਣਾ। ਹੁਣ ਸੱਜਣ ਕਹਿੰਦਾ ਵੀ ਪ੍ਰਸ਼ਾਦਾ ਛਕ ਲਓ, ਨਹੀਂ ਛਕਿਆ। ਲਗਭਗ ਇਹ ਬੰਦਾ 12-13 ਘੰਟੇ ਚੀਥਾਂ ਚੋਂ ਦੀ ਤੱਕਦਾ ਰਿਹਾ ਕਿ ਬਾਬਾ ਜੀ ਸੁੱਤੇ ਕਿ ਨਹੀਂ ਸੁੱਤੇ, ਮੈਂ ਗਲਾ ਵੱਢਾਂ, ਲੁੱਟਾਂ ਇਹਨਾਂ ਨੂੰ। ਹੁਣ ਜੇ ਕਹੀਏ ਵੀ ਗੁਰੂ ਨੂੰ ਵੇਖਣ ਵਾਲੀ ਗੱਲ ਹੈ ਸਿਰਫ, ਅਸੀਂ ਵੀ ਵੇਖ ਰਹੇ ਹਾਂ। ਮਹਾਰਾਜ ਬਾਣੀ 'ਚ ਇੱਕ ਬਚਨ ਕਹਿੰਦੇ, ਸਤਿਗੁਰ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਏ, ਬਿਨ ਭਾਗਾਂ ਦਰਸ਼ਨ ਨਾ ਥੀਐ, ਭਾਗਹੀਣ ਬਹਿ ਰੋਏ। ਬਥੇਰੇ ਕਹਿੰਦੇ ਆਲੇ ਦੁਆਲੇ ਤੁਰੇ ਫਿਰਦੇ ਆ, ਪਰ ਉਹ ਦੇਖਣ ਵਿੱਚ ਵੀ ਤੇ ਅੰਤਰ ਹੈ ਨਾ। ਕਿਸ ਨੀਅਤ ਨਾਲ ਵੇਖ ਰਹੇ ਆ ਗੁਰੂ ਨੂੰ? ਵੇਖਦਾ ਤੇ ਪ੍ਰਿਥੀ ਚੰਦ ਵੀ ਸੀ, ਵੇਖਦਾ ਤੇ ਧੀਰਮਲ ਵੀ ਸੀ। ਕਹਿੰਦਾ ਸ਼ੀਏ ਮਸੰਦ ਨੂੰ ਕਹਿੰਦਾ ਗੋਲੀ ਮਾਰੋ ਤੇ ਗੁਰੂ ਤੇਗ ਬਹਾਦਰ ਜੀ ਨੂੰ ਮਾਰ ਦਿਓ। ਗੱਲ ਕਿਸ ਸੋਚ ਨਾਲ, ਨੀਅਤ ਕੀ ਹੈ ਪਿੱਛੇ? ਅੱਧੀ ਰਾਤ ਟੱਪ ਗਈ, ਸੱਜਣ ਆਪਣੇ ਦਾਅ ਵਿੱਚ ਹੈ ਕਿ ਬਾਬਾ ਸੌਵੇਂ ਤੇ ਮੈਂ ਆਪਣਾ ਕਰਮ ਕਰਾਂ, ਤੇ ਬਾਬਾ ਆਪਣੇ ਦਾਅ ਵਿੱਚ ਹੈ ਕਿ ਸੱਜਣ ਨੂੰ ਸੁੱਤੇ ਨੂੰ ਜਗਾਵਾਂ। ਤੇ ਫਿਰ ਬਾਬੇ ਦਾ ਸ਼ਬਦ ਜਗਾਉਂਦਾ ਹੈ ਨਾ। ਸੁੱਤੇ ਨੂੰ ਕੌਣ ਜਗਾਉਂਦਾ? ਬਾਬੇ ਦਾ ਸ਼ਬਦ ਜਗਾਉਂਦਾ ਹੈ। ਕਤਲਗਾਹ ਹੈ ਉਹ, ਕਤਲਗਾਹ, ਤੇ ਕਤਲਗਾਹ ਸੱਚਖੰਡ ਬਣ ਗਈ। ਜਿੱਥੇ ਸੱਜਣ ਰਹਿੰਦਾ ਉਹ ਕਤਲਗਾਹ ਹੈ, ਉਹ ਸੱਚਖੰਡ ਬਣ ਗਈ ਗੁਰਮੁਖੋ। ਉਹ ਧਰਮ ਦਾ ਪ੍ਰਚਾਰ ਦਾ ਕੇਂਦਰ ਬਣ ਗਈ। ਉੱਥੇ ਰੱਬ ਦੇ ਨਾਮ ਦੀ ਆਰਾਧਨਾ ਹੋਣ ਲੱਗ ਪਈ। ਆਹ ਹੈ ਕਲਾ, ਜਿੱਦਣ ਸੋਚ ਬਦਲਦੀ ਹੈ। ਵਾਕਈ ਇਹ ਸ਼ਬਦ ਸਾਰਾ ਕੀ ਪੜ੍ਹ ਰਹੇ ਸੀ ਗੁਰਮੁਖ ਪਿਆਰੇ? ਜਹਾਂ ਜਹਾਂ ਪੇਖੋਂ ਤਹਾਂ ਹਜੂਰ, ਦੂਰ ਕਤਹੂ ਨਾ ਜਾਈ, ਰਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ, ਈਤ ਊਤ ਨਹੀਂ ਵਿਛੜਿਆ ਸੋ ਸੰਗੀ ਗਣੀਆਂ, ਬਿਨ ਸਜਾਏ ਜੋ ਨਿਮਖ ਮੈਂ। ਉਹ ਕਾਹਦਾ ਸੁੱਖ ਜੀ? ਅੱਜ ਹੈ, ਦੂਜੇ ਪਲ ਪਤਾ ਨਹੀਂ। ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਆਂ, ਪ੍ਰਤਪਾਲੈ ਅਪਿਆਓ ਦੇ ਕਛ ਊਣ ਨਾ ਹੋਈ, ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ, ਅਛਲ ਅਛੇਦ ਅਪਾਰ ਪ੍ਰਭ, ਉੱਚਾ ਜਾਂਕਾ ਰੂਪ, ਜਪ ਜਪ ਕਰੈ ਆਨੰਦ ਜਾਣਾ ਚਰਜ ਅਨੂਪ, ਸਾ ਮਤ ਦੇ ਦਇਆਲ ਪ੍ਰਭ। ਕਤਲ ਗਾਹਾਂ ਸੱਚਖੰਡ ਬਣ ਜਾਂਦੀਆਂ ਜੀ। ਫਿਰ ਬਾਬੇ ਦਾ ਸ਼ਬਦ ਗੂੰਜਦਾ। ਅੱਧਿਓਂ ਰਾਤ ਟੱਪੀ ਤੇ ਫਿਜ਼ਾ ਦੇ ਅੰਦਰ ਸੋਹਣੀ ਜੀ ਸਾਜ। ਇਹ ਵੀ ਮਹਾਰਾਜ ਨੇ ਨਾ ਦਾਤ ਦਿੱਤੀ ਹੈ ਨਾ ਜੀ। ਕੌਮ ਦਾ ਪਿਆਰਾ ਜਿਹਾ ਢਾਡੀ ਜਥਾ ਸਾਡਾ, ਤੇ ਨੌਜਵਾਨ ਐਜੂਕੇਟਡ ਨੇ। ਸ਼ੁਕਰ ਮਹਾਰਾਜ ਨੇ ਇਹਨਾਂ ਨੂੰ ਇਸ ਪਾਸੇ ਲਾਇਆ। ਜਦੋਂ ਸਰੰਗੀ ਦੇ ਉੱਤੇ ਗਾਜ ਰੱਖਦਾ ਨਾ ਵੀਰ, ਤੇ ਫਿਜ਼ਾ ਦੇ ਅੰਦਰ ਇੱਕ ਜਜ਼ਬਾ ਪੈਦਾ ਹੋ ਜਾਂਦਾ। ਮਹਾਰਾਜ ਨੇ ਐਵੇਂ ਨਹੀਂ ਦਿੱਤੇ ਸਾਜ ਸਾਨੂੰ, ਸਾਧ ਸੰਗਤ। ਟਿਕੀ ਹੋਈ ਰਾਤ, ਸੰਨਾਟਾ ਚਾਰੇ ਪਾਸੇ, ਤੇ ਉਧਰ ਸੱਜਣ ਦੀ ਜਿਹੜੀ ਮੱਤ ਹੈ ਉਹਦੇ 'ਚ ਉਬਾਲ ਆਇਆ ਪਿਆ, ਅੱਗ ਲੱਗੀ ਪਈ। ਤੇ ਜਦੋਂ ਰਬਾਬ ਦੀਆਂ ਤੰਦਾਂ ਛੱਡਦੀਆਂ ਨਾ, ਸਾਰੀ ਫਿਜ਼ਾ ਜਿਵੇਂ ਸ਼ਾਂਤ ਹੋ ਗਈ, ਤੇ ਸ਼ਾਂਤ ਫਿਜ਼ਾ ਵਿੱਚ ਗੁਰੂ ਦੇ ਸ਼ਬਦ ਦੀ ਧੁਨ ਗੂੰਜਦੀ ਆ। ਮੇਰਾ ਬਾਬਾ ਗਾਉਂਦਾ ਫਿਰ ਉੱਥੇ, ਉੱਜਲ ਕਹਿਹਾਂ ਚਿਲਕਣਾ, ਘੋਟਮ ਕਾਲੜੀ ਮੱਸ। ਕਹਿੰਦੇ ਕਹਿਣ ਲਿਸ਼ਕਦਾ ਬਾਹਰੋਂ, ਭੈਣਾਂ ਨੂੰ ਜ਼ਿਆਦਾ ਪਤਾ, ਮਾਵਾਂ ਨੂੰ, ਵੱਡੀਆਂ ਨੂੰ। ਕਹਿਣ ਦਾ ਭਾਂਡਾ ਸ਼ੀਸ਼ੇ ਵਾਂਗੂ ਲਿਸ਼ਕਦਾ, ਜਿਵੇਂ ਸ਼ੀਸ਼ਾ ਚਮਕਦਾ ਸੂਰਜ ਅੱਗੇ। ਪਰ ਜੇ ਕਿਤੇ ਉਂਗਲ ਰਗੜ ਕੇ ਵੇਖੀਏ ਤੇ ਕੀ ਨਿਕਲਿਆ? ਘੋਟ ਕੇ ਉਂਗਲ ਲਾਈ ਜਦੋਂ, ਘੋਟਮ ਕਾਲੜੀ ਮੱਸ, ਅੰਦਰ ਕਾਲਖ, ਬਾਹਰੋਂ ਚਮਕ ਰਿਹਾ, ਧੋਤਿਆਂ ਜੂਠ ਨਾ ਉਤਰੈ, ਜੇ 100 ਧੋਵੈ ਤਿਸ। ਮਹਾਰਾਜ ਕਹਿਣ ਲੱਗੇ ਬਾਹਰਲਾ ਭੇਖ ਬਦਲ ਲਿਆ, ਤੇ ਜੇ ਸੋਚ ਨਾ ਬਦਲੀ ਤੇ ਇਹ ਉੱਦਾਂ ਹੈ ਜਿਵੇਂ ਕਹਿ ਬਾਹਰੋਂ ਚਮਕ ਰਿਹਾ, ਅੰਦਰ ਕਾਲਖ ਹੈ। ਜੇ ਬਦਲਣਾ ਤੇ ਸੋਚ ਬਦਲ, ਜੇ ਬਦਲਣੀ ਹੈ ਤੇ ਮੱਤ ਬਦਲ। ਤੇ ਮੈਂ ਕਹਿੰਦਾ ਧੰਨ ਸੀ ਸੱਜਣ ਜਿਹਨੇ ਸ਼ਬਦ ਸੁਣਿਆ ਤੇ ਉਹਨੂੰ ਪਤਾ ਲੱਗ ਗਿਆ ਕਿ ਇਹ ਮੇਰੇ ਵਾਸਤੇ ਹੈ।
ਇੱਥੇ ਸਾਰੀ ਜ਼ਿੰਦਗੀ ਪੜ੍ਹ ਕੇ ਐਂ ਲੱਗਦਾ ਲੋਕਾਂ ਵਾਸਤੇ ਆ, ਜਾਂ ਤੇ ਸੁਣਿਆ ਹੀ ਨਹੀਂ, ਤੇ ਜੇ ਸੁਣਿਆ ਤੇ ਤਾਂ ਵੀ ਕਿਆ ਪਤਾ ਨਹੀਂ ਕਿਹਦੇ ਵਾਸਤੇ ਆ। ਉਹ ਭਾਗਾਂ ਵਾਲਿਓ, ਦੁਨੀਆ ਦੀ ਦੌਲਤ ਸਾਡੀ ਸੁਰਤ 'ਚ ਸਮਾ ਜਾਣੀ ਹੈ ਜੇ ਗੁਰੂ ਦੀ ਸਿੱਖਿਆ ਵੱਲ ਧਿਆਨ ਦੇ ਲਿਆ। ਮੱਤ ਵਿੱਚ ਜਿਹੜੀ ਕੰਗਾਲ ਮੱਤ ਹੈ ਨਾ ਜੀ, ਲੁਟੇਰਾ ਮੱਤ ਬਣੀ ਹੈ, ਧਾੜਵੀ ਮੱਤ ਬਣੀ ਹੈ, ਉਹ ਮੱਤ ਸ਼ਹਿਨਸ਼ਾਹ ਬਣ ਸਕਦੀ ਹੈ। ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇੱਕ ਸ਼ਬਦ ਗਾਇਆ ਬਾਬੇ ਨੇ, ਬੱਗਾਂ ਬੱਗੇ ਕੱਪੜੇ ਤੀਰਥ ਮੰਝ ਵਸਨ, ਰਹਿੰਦੇ ਤੀਰਥਾਂ ਤੇ ਦੁੱਧ ਚਿੱਟੇ ਵੇਸ, ਸਮਾਧੀ ਇੱਕ ਲੱਤ ਦੇ ਭਾਰ, ਤੇ ਜਦੋਂ ਮਾਰਦੇ ਚੁੰਝ ਤੇ ਫਿਰ ਪਤਾ ਲੱਗਦਾ ਉਹ ਤੇ ਬਗਲੇ ਸੀ ਨਿਗਲ ਕੇ ਜੀ ਨੂੰ ਖਾਣ ਵਾਲੇ। ਹੁਣ ਉਸ ਸਮਾਧੀ ਪਿੱਛੇ, ਉਸ ਨਦੀ ਦੇ ਤੱਟ ਦੇ ਬਹਿਣ ਪਿੱਛੇ ਸੋਚ ਕੀ ਕੰਮ ਕਰਦੀ ਹੈ? ਕਿਸੇ ਨੂੰ ਨਿਗਲ ਜਾਣਾ। ਜੇ ਅਸੀਂ ਬਾਹਰੋਂ ਵੇਸ ਵੇਖੀ ਤੇ ਬਗਲਾ ਦੁੱਧ ਚਿੱਟਾ, ਬੈਠਾ ਵੀ ਤੀਰਥ ਤੇ ਆ, ਤੱਟ ਤੇ ਆ। ਬੱਗਾਂ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹਿਨ। ਜਦੋਂ ਸਾਹਿਬ ਨੇ ਗਾਇਆ ਤੇ ਫਿਰ ਸੋਚ ਉੱਤੇ ਚੋਟ ਵੱਜੀ। ਤਿੱਥੈ ਘੜੀਐ, ਕੀ ਕਰਦਾ ਬਾਬਾ ਜੀ? ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਗੁਰੂ ਗਿਆਨ ਦੀ ਐ ਚੋਟ ਵੱਜ ਵੱਜ ਕੇ ਸਿੱਖ ਘੜਿਆ ਜਾਂਦਾ ਹੈ। ਗੁਰੂ ਸਾਹਿਬ ਜੀ ਸਾਨੂੰ ਘੜ ਰਹੇ ਆ, ਤੇ ਘੜੇ ਕਿੱਦਾਂ ਜਾਣਾ? ਜਦੋਂ ਗੁਰੂ ਦੀ ਮੱਤ ਲਵਾਂਗੇ। ਸੱਜਣ ਬਦਲ ਗਿਆ, ਬਾਹਾਂ ਨਹੀਂ ਉੱਗੀਆਂ, ਰਾਖਸ਼ ਤੋਂ ਦੇਵਤਾ ਹੋ ਗਿਆ। ਪਹਿਲਾਂ ਸਰੀਰ ਕਰਕੇ ਜਿਹੜਾ ਬੰਦਾ ਲੱਗਦਾ ਸੀ ਨਾ, ਉਹ ਦੇਵੀ, ਇਹਨੂੰ ਕਹਿੰਦੇ ਆ ਬਲਹਾਰੀ ਗੁਰੇ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀ ਹੁਣ ਬਹੁਤੇ ਸਿਰ ਉੱਗ ਪਏ? ਨਹੀਂ, ਸਰੀਰ ਉਹੀ ਹੈ, ਜਗ੍ਹਾ ਉਹੀ ਹੈ, ਯੁੱਗ ਉਹੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਲਯੁੱਗ ਤੇ ਸਤਯੁੱਗ ਚੰਤਰ। ਕੁਛ ਵੀ ਨਹੀਂ ਬਦਲਿਆ ਜੀ। ਇਸੇ ਸੋਚ ਵਿੱਚ ਸਤਯੁੱਗ ਆ ਜਾਣਾ ਜਿੱਦਣ ਸੋਚ ਗੁਰੂ ਵਾਲੀ ਬਣ ਗਈ। ਤੇ ਸਾਰੇ ਰਲ ਕੇ ਅਰਜ਼ੋਈ ਕਰਿਓ, ਜਿਹੜਾ ਸ਼ਬਦ ਭਾਈ ਸਾਹਿਬ ਪੜ੍ਹ ਰਹੇ ਸੀ, ਝੋਲੀ ਅੱਡ ਕੇ ਮੰਗੀ ਹੈ ਗੁਰੂ ਕੋਲੋਂ। ਸਾਮਤ ਦੇਹ ਦਇਆਲ ਪ੍ਰਭ, ਸਾਮਤ ਦੇਹ ਦਇਆਲ ਪ੍ਰਭ। ਜਿਤ ਤੁਮਹਿ ਆਰਾਧੀ, ਜਿਤ ਤੁਮਹਿ ਆਰਾਧੀ। ਸਾ ਮਤ ਦੇਹੋ ਦਇਆਲ ਪ੍ਰਭ, ਜਿਤ ਤੁਮੇ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪੱਗ ਸਾਧਾ। ਹੁਣ ਇਹ ਚੇਂਜ ਕਿੱਥੋਂ ਹੋਣੀ ਹੈ? ਗੁਰ ਸੰਗਤ ਵਿੱਚੋਂ। ਸਾ ਮਤ ਦੇਹੋ, ਹੇ ਮਾਲਿਕ। ਹੁਣ ਬੁੱਧੀ ਹੈ ਨਾ ਜੀ, ਬੁੱਧੀ ਕਹਿੰਦੀ ਸ਼ਾਮਾਂ ਪਈਆਂ, ਉਹ ਵੀ ਲੱਭਣ ਲੱਗ ਪੈਂਦੇ ਆਪਣੇ ਸੰਗੀ। ਜ਼ਹਿਰ ਦੀਆਂ ਪਿਆਲੀਆਂ ਹੋਣ, ਦੁਨੀਆ ਦੇ ਰੰਗ ਤਮਾਸ਼ੇ ਹੋਣ, ਮਾਲਿਕ ਜੀ ਐਸੀ ਮੱਤ ਦਿਓ ਨਾ ਜਿਹਦੇ ਨਾਲ ਮੇਰੇ ਕਦਮ ਤੇਰੇ ਚਰਨਾਂ ਵੱਲ ਤੁਰਨ। ਜਿਤ ਤੁਮੇ ਅਰਾਧਾਂ, ਹੱਠ ਨਾਲ ਨਹੀਂ ਹੋਣਾ ਕੁਛ ਵੀ ਦਾਤਾ ਜੀ, ਤੂੰ ਮੇਰੀ ਬੁੱਧ ਚੇਂਜ ਕਰ। ਹੁਣ ਅੰਦਰ ਹੀ ਤੇ ਬੇਚੈਨੀ ਉੱਠਦੀ ਹੈ ਬੰਦੇ ਦੀ। ਸਾਰੀ ਵਿਗਾੜ ਕਿੱਥੋਂ ਪੈਦਾ ਹੋ ਰਿਹਾ? ਫੁਰਨਾ। ਉਹ ਮਜਬੂਰ ਕਰ ਦਿੰਦਾ ਜੀ। ਮੈਂ ਬੰਦਿਆਂ ਨਾਲ ਕਾਉਂਸਲਿੰਗ ਕਰਦਾ, ਉਹ ਕਹਿੰਦੇ ਸਾਨੂੰ ਪਤਾ ਹੈ ਵੀ ਇਹ ਨਸ਼ਿਆਂ ਨੇ ਸਾਡੇ ਘਰ ਬਰਬਾਦ ਕਰਨੇ ਆ, ਸਾਡੇ ਘਰਾਂ 'ਚੋਂ ਖੁਸ਼ੀਆਂ ਚਲੀਆਂ ਜਾਣੀਆਂ। ਉਹ ਕਹਿੰਦੇ ਸਾਨੂੰ ਪਤਾ ਹੈ ਵੀ ਇਹ ਰਸਤਾ ਗਲਤ ਹੈ, ਸਾਡੇ ਘਰਾਂ 'ਚ ਹਾਸੇ ਨਹੀਂ ਰਹਿਣੇ, ਕੀਰਨੇ ਪੈਣੇ ਆ, ਉੱਜੜ ਜਾਣਾ ਘਰ, ਪਰ ਕਰੀਏ ਕੀ? ਹੁਣ ਕੀ ਹੋ ਰਿਹਾ ਅੰਦਰ? ਬੇਚੈਨੀ। ਉਹ ਇੱਥੇ ਵਿਗਾੜ ਪਿਆ, ਰੋਗੀ ਹੋਏ ਪਏ ਆ। ਤੇ ਇਹ ਚੇਂਜ ਹੋਣੀ ਹੈ ਜਿੱਦਣ ਗੁਰੂ ਸਾਨੂੰ ਤਰਸ ਕਰਕੇ ਇੱਧਰ ਨੂੰ ਮੋੜੇਗਾ। ਰੇਨ ਪੱਗ ਸਾਧਾ, ਜਿੱਦਣ ਸੰਗਤ ਦੀ ਚਰਨ ਧੂੜ ਮਿਲੇਗੀ, ਉਦਣ ਫਿਰ ਸੋਚ ਬਦਲਦੀ ਹੈ। ਜਦੋਂ ਸੋਚ ਬਦਲਦੀ ਹੈ, ਫਿਰ ਚੋਰਾਂ ਤੋਂ ਸੰਤ ਬਣਦਿਆਂ ਕਰਤ ਨਾ ਲਾਗੀ ਬਾਰ। ਜਿਨ ਮਾਨਸ ਤੇ ਦੇਵਤੇ ਕੀ ਹੈ, ਕਰਤ ਨਾ ਲਾਗੀ, ਫਿਰ ਨਹੀਂ ਸਮਾਂ ਲੱਗਦਾ। ਮਹਾਰਾਜ ਦਇਆ ਕਰਨ ਜੀ। ਇਹ ਅਰਦਾਸ ਕਰੀਏ ਸੱਚੇ ਪਾਤਸ਼ਾਹ, ਇਹ ਮੱਥਾ ਟੇਕਣਾ ਰੀਤ ਨਾ ਰਹਿ ਜੇ। ਇਹ ਨਗਰ ਕੀਰਤਨ ਦੇ ਪਿੱਛੇ ਪਿੱਛੇ ਤੁਰਨਾ ਸਿਰਫ ਇੱਕ ਰੀਤ ਨਾ ਰਹਿ ਜੇ ਵੀ ਜੀ ਯੂਬਾ ਸਿਟੀ ਵਾਲੇ ਬੜਾ ਵਧੀਆ ਪ੍ਰਬੰਧ ਕਰਦੇ ਆ ਤੇ ਅਸੀਂ ਉੱਥੇ ਸ਼ਾਮਲ ਹੋ ਕੇ ਪਿੱਛੇ ਪਿੱਛੇ ਤੁਰਾਂਗੇ। ਨਹੀਂ,
ਅਸੀਂ ਤੁਰੀਏ ਤੇ ਵਾਅਦਾ ਕਰਕੇ ਤੁਰੀਏ ਵੀ ਅੱਜ ਤੋਂ ਤੇਰੇ ਪਿੱਛੇ ਹੀ ਤੁਰਾਂਗੇ, ਕਿਸੇ ਹੋਰ ਦੇ ਪਿੱਛੇ ਨਹੀਂ ਤੁਰਾਂਗੇ। ਫਿਰ ਆਉਣੀ ਆਊਟਪੁੱਟ ਸਾਧ ਸੰਗਤ। ਤੋ ਮਹਾਰਾਜ ਸਾਰਿਆਂ ਉੱਤੇ ਰਹਿਮਤ ਕਰਨ ਜੀ, ਭੁੱਲਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਕਥਾ ਵਿਚਾਰ ਦੇ ਨਾਲ ਸਾਂਝ ਪਾਈ। ਵਾਹਿਗੁਰੂ ਸਦਾ ਭਾਈ ਸਾਹਿਬ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਸੌ ਅਰਦਾਸ ਬੇਨਤੀ ਕਰਦਾ ਪੰਥ ਦੇ ਮਹਾਨ ਢਾਡੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਦੜਾ ਵਾਲੇ ਤੇ ਉਹਨਾਂ ਦਾ ਜਥਾ 7:30 ਤੱਕ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਉਸ ਉਪਰੰਤ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਕੀਰਤਨੀ ਜਥੇ ਪੰਜਾਬ ਤੋਂ ਇੱਥੇ ਪਹੁੰਚੇ ਨੇ, ਭਾਈ ਸਾਹਿਬ ਭਾਈ ਤਬਨੀਰ ਸਿੰਘ ਜੀ ਚੰਡੀਗੜ੍ਹ ਵਾਲੇ, ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਯੂਕੇ ਵਾਲੇ, ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਤਿੰਨੇ ਜਥੇ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਦੜਾ ਵਾਲੇ ਢਾਡੀ ਜਥੇ ਪਾਸੋਂ ਢਾਡੀ ਦਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਇਹ ਡਿਲੇ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ। ਲੱਗੀ ਵੀ ਜੀ। ਵਾਹਿਗੁਰੂ ਜੀ। ਬਾਜ ਥੋੜੀ ਹੁੰਦੀ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ ਜੀ। ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਹਾਂ ਹੋ
ਕ੍ਰਿਸ਼ਨ ਧਿਆਈ ਹੈ ਜਿਸ ਡਿਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਮੀਰੀ ਪੀਰੀ ਦੇ ਮਾਲਕ ਦਾ ਬੇੜਾ ਹੈ ਰੁਸ਼ਨਾਇਆ ਕਰਮਾਂ ਵਾਲੀ ਮਾਂ ਨਾਨਕੀ ਜਿਸ ਦੀ ਕੁੱਖੋਂ ਜਾਇਆ ਕਰਮਾਂ ਵਾਲੀ ਮਾਂ ਨਾਨਕੀ ਜਿਸ ਦੀ ਕੁੱਖੋਂ ਜਾਇਆ ਅੰਮ੍ਰਿਤਸਰ ਦੀ ਧਰਤੀ ਦੇ ਅੰਮ੍ਰਿਤਸਰ ਦੀ ਧਰਤੀ ਦੇ ਤੁਸਾਂ ਸੁੱਤੇ ਭਾਗ ਜਗਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਤੱਕ ਕੇ ਨੂਰੀ ਚਿਹਰਾ ਛੇਵੇਂ ਗੁਰੂ ਮੁਖੋਂ ਫਰਮਾਇਆ ਦੁਖੀਆਂ ਦੇ ਦੁੱਖ ਹਰਨੇ ਵੱਡੀ ਬਸਤ ਗਾਹਕ ਹੈ ਆਇਆ ਦੁਖੀਆਂ ਦੇ ਦੁੱਖ ਹਰਨੇ ਵੱਡੀ ਵਸਤ ਗਾਹਕ ਹੈ ਆਇਆ ਟੇਕਿਆ ਚਰਨੀ ਗੁਰਾਂ ਦੇ ਮੱਥਾ ਟੇਕਿਆ ਚਰਨੀ ਗੁਰਾਂ ਦੇ ਮੱਥਾ ਗੁਰ ਗੱਦੀ ਦੀ ਰਸਮ ਨਿਭਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਸਾਲ ਦੀ ਉਮਰ ਸੀ ਜਦ ਜੰਗ ਦੇ ਵਿੱਚ ਜੋਹਰ ਵਿਖਾਏ ਉਹ ਦੇਖ ਕੇ ਚਲਦੀ ਤੇਗ ਗੁਰਾਂ ਨੇ ਗਲ ਦੇ ਨਾਲ ਲਗਾਏ ਦੇਖ ਕੇ ਚਲਦੀ ਤੇ ਗੁਰਾਂ ਨੇ ਗਲ ਦੇ ਨਾਲ ਲਗਾਏ ਤਿਆਗ ਮਲ ਤੋਂ ਤੇਗ ਬਹਾਦਰ ਤਿਆਗ ਮਲ ਤੋਂ ਤੇਗ ਬਹਾਦਰ ਗੁਰੂ ਸੀ ਫਿਰ ਕਹਿਲਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਅਰਜੋਈ ਹਾਂ ਤੁਸਾਂ ਦੇ ਬਾਝੋਂ ਹੋਰ ਦੱਸਦਾ ਦਿਸਦਾ ਨਹੀਂ ਹੁਣ ਕੋਈ ਹੋ ਮੱਖਣ ਸ਼ਾਹ ਦਾ ਡੁੱਬਦਾ ਬੇੜਾ ਕੀਤੀ ਸੀ ਅਰਜੋਈ ਓ ਤੁਸਾਂ ਦੇ ਬਾਝੋਂ ਹੋਰ ਦੱਸਦਾ ਦਿਸਦਾ ਨਾ ਹੁਣ ਕੋਈ ਤੁਸਾਂ ਦੇ ਬਾਝੋਂ ਹੋਰ ਦੱਸਦਾ ਦਿਸਦਾ ਨਾ ਹੁਣ ਕੋਈ ਓ ਲਾ ਕੇ ਮੋਢਾ ਸਤਿਗੁਰ ਜੀ ਨੇ ਲਾ ਕੇ ਮੋਢਾ ਸਤਿਗੁਰ ਜੀ ਨੇ ਪੇੜ ਪਾਰ ਲੰਘਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੇ ਤਾਏ
ਜੰਜੂ ਤੇ ਬਣਿਆ ਖਤਰਾ ਪੰਡਤ ਸੀ ਕੁਰਲਾਏ ਵਿੱਚ ਆਨੰਦਪੁਰ ਆਣ ਤੁਸਾਂ ਦੇ ਚਰਨੀ ਸੀਸ ਨਿਵਾਏ ਵਿੱਚ ਚਾਂਦਨੀ ਚੌਂਕ ਵਿੱਚ ਚਾਂਦਨੀ ਚੌਂਕ ਦਿੱਲੀ ਦੇ ਆਪਣਾ ਸੀਸ ਕਟਾਇਆ ਤਿਲਕ ਜੰਜੂ ਦਾ ਬਣ ਕੇ ਰਾਖਾ ਡੁੱਬਦਾ ਧਰਮ ਬਚਾਇਆ ਗੁਰਾਂ ਨੇ ਡੁੱਬਦਾ ਧਰਮ ਬਚਾਇਆ ਸ੍ਰਿਸ਼ਟੀ ਦੀ ਚਾਦਰ ਦਾ ਲਾਂਡਰਾ ਵਾਲਾ ਹੈ ਜਸ ਗਾਏ ਤੇਗ ਬਹਾਦਰ ਸਿਮਰਿਐ ਕਰ ਨੋ ਨਿਦ ਆਵੇ ਧਾਏ ਤੇਗ ਬਹਾਦਰ ਸਿਮਰਿਐ ਕਰ ਨੋ ਨਿਦ ਆਵੇ ਧਾਏ ਆਨੰਦਪੁਰਿਆਣ ਤੁਸਾਂ ਦੇ ਚਰਨੀ ਸੀਸ ਨਿਵਾਏ ਤਿਲਕ ਜੰਜੂ ਤੇ ਬਣਿਆ ਖਤਰਾ ਪੰਡਤ ਸੀ ਕੁਰਲਾਏ ਵਿੱਚ ਆਨੰਦਪੁਰਿਆਣ ਤੁਸਾਂ ਦੇ ਚਰਨੀ ਸੀਸ ਨਿਵਾਏ ਵਿੱਚ ਆਨੰਦਪੁਰਿਆਣ ਤੁਸਾਂ ਦੇ ਚਰਨੀ ਸੀਸ ਨਿਵਾਏ ਛੱਡ ਆਪਣੇ ਪਰਿਵਾਰ ਨੂੰ ਦਿੱਲੀ ਵੱਲ ਸੀ ਚੱਲੇ ਪਾਏ ਤੇਗ ਬਹਾਦਰ ਸਿਮਰਿਐ ਕਰ ਨੋ ਨਿਦ ਆਵੇ ਧਾਏ ਤੇਗ ਬਹਾਦਰ ਸਿਮਰਿਐ ਕਰ ਨੋ ਨਿਦ ਆਵੇ ਧਾਏ ਚਾਂਦਨੀ ਚੌਂਕ ਦਿੱਲੀ ਦੇ ਆਪਣਾ ਸੀਸ ਕਟਾਇਆ ਤਿਲਕ ਜੰਜੂ ਦਾ ਬਣ ਕੇ ਰਾਖਾ ਡੁੱਬਦਾ ਧਰਮ ਬਚਾਇਆ ਤਿਲਕ ਜੰਜੂ ਦਾ ਬਣ ਕੇ ਰਾਖਾ ਡੁੱਬਦਾ ਧਰਮ ਬਚਾਇਆ ਸ੍ਰਿਸ਼ਟੀ ਦੀ ਚਾਦਰ ਦਾ ਲਾਂਡਰਾ ਵਾਲਾ ਹੈ ਜਸ ਗਾਏ ਤੇਗ ਬਹਾਦਰ ਸਿਮਰਿਐ ਕਰ ਨੋ ਨਿਦ ਆਵੇ ਧਾਏ ਤੇਗ ਬਹਾਦਰ ਸਿਮਰਿਐ ਕਰ ਨੋ ਨਿਦ ਆਵੇ ਧਾਏ ਤੇਗ ਬਹਾਦਰ ਸਿਮਰਿਐ ਕਰ ਨੋ ਨਿਦ ਆਵੇ ਤਾਏ ਕਰ ਨੋ ਨਿਦ ਆਵੇ ਤਾਏ चित चरण कमल का आसरा चित चरण कमल संग जोड़िए मन लोचे बुराइयां गुर शब्दी एहो मन होड़िए बाहें जिन्हां दी पकड़िए सिर दीजे बाहें ना छोड़िए गुरु तेग बहादुर बोलिया ਵਾਹਿਗੁਰੂ धर पईए धर्म ना छोड़िए धन गुरु गोबिंद सिंह साहब सच्चे पातशाह जी महाराज ने लिखिया
ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੇ ਤਾਏ ਸਭ ਥਾਈ ਹੋਏ ਸਹਾਈ। ਦੁਨੀਆ ਦਾ ਐਸਾ ਕੋਈ ਹਿੱਸਾ ਨਹੀਂ, ਕੋਈ ਕੋਨਾ ਨਹੀਂ ਜਿੱਥੇ ਕੋਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰੇ, ਚੇਤੇ ਕਰੇ ਤੇ ਉਹ ਪਹੁੰਚਣ ਨਾ। ਅੱਜ ਵੀ ਇਤਿਹਾਸ ਪੜ੍ਹ ਕੇ ਵੇਖੋ, ਕਿਤੇ ਪੁੱਛ ਕੇ ਵੇਖੋ ਬਾਬੇ ਮੱਖਣ ਸ਼ਾਹ ਲੁਬਾਣੀ ਨੂੰ ਕਿ ਬਾਬਾ ਜੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਨਾ ਕਰਦਾ, ਉਹ ਨਾ ਆਉਂਦੇ ਤਾਂ ਕੀ ਹੁੰਦਾ। ਅੱਜ ਵੀ ਇੱਕੋ ਗੱਲ ਆਖੇਗਾ ਦੁਨੀਆ ਦੇ ਲੋਗੋ, ਮੈਂ ਡੁੱਬ ਕੇ ਮਰ ਜਾਂਦਾ ਜੇ ਗੁਰੂ ਤੇਗ ਬਹਾਦਰ ਸਾਹਿਬ ਮੇਰੇ ਡੁੱਬਦੇ ਬੇੜੇ ਨੂੰ ਮੋਢਾ ਨਾ ਲਾਉਂਦੇ। ਸੱਚ ਆ ਜੀ। ਇਹ ਵੀ ਅਟਲ ਸਚਾਈ ਆ। ਅੱਜ ਸਨਾਤਨ ਧਰਮ ਧਰਤੀ ਦੇ ਤਖਤੇ ਤੇ ਨਾ ਹੁੰਦਾ ਜੇ ਗੁਰੂ ਤੇਗ ਬਹਾਦਰ ਸਾਹਿਬ ਵਾਹਿਗੁਰੂ ਹਿੰਦੂ ਧਰਮ ਦੇ ਡੁੱਬਦੇ ਬੇੜੇ ਨੂੰ ਬੰਨਾ ਨਾ ਲਾਉਂਦੇ। ਸੱਚ ਆ ਭਾਈ। ਸੀਸ ਦਾ ਬਲੀਦਾਨ ਨਾ ਦਿੰਦੇ। ਸੰਗਤ ਜੀ ये तलक और जंजू कायम है एक रहमत कादर का सदका, ये पात और पर्दे कायम है एक धर्म की चादर का सदका। कोई माने या ना माने पर वो दिल्ली अब तक बोल रही, मंदिरों के झंडे झूल रहे गुरु तेग बहादुर का सदका। बहादुर का कभी सेनापति जी ने लिखिया प्रगट भये गुरु तेग बहादुर, सगल सृष्ट पै धापी चादर, सृष्टि दी चादर ਧੰਨ ਗੁਰੂ ਤੇਗ ਬਹਾਦਰ ਸਾਹਿਬ। ਕੋਈ ਕਹਿੰਦਾ ਹਿੰਦ ਦੀ ਚਾਦਰ, ਨਹੀਂ ਪਿਆਰਿਓ, ਉਹਨੇ ਸ੍ਰਿਸ਼ਟੀ ਦੀ ਚਾਦਰ ਕਿਸੇ ਵੀ ਧਰਮ ਤੇ ਵਿਪਤਾ ਬਣਦੀ। ਇਹ ਗੁਰੂ ਨਾਨਕ ਦਾ ਪੰਥ ਆ ਜਿਹੜਾ ਦੂਜਿਆਂ ਲਈ ਆਪਣੇ ਸੀਸ ਕੁਰਬਾਨ ਕਰ ਦਿੰਦਾ। ਸੱਚ ਆ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਆਓ ਐਸੀਆਂ ਪਾਕ ਪਵਿੱਤਰ ਰੂਹਾਂ ਨੂੰ, ਐਸੀਆਂ ਸੱਚੀਆਂ ਰੂਹਾਂ ਨੂੰ ਬੁਲੰਦ ਆਵਾਜ਼ 'ਚ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇਤਿਹਾਸ ਦਾ ਪੰਨਾ, ਕਿਉਂਕਿ 350 ਸਾਲਾ ਸ਼ਹੀਦੀ ਸ਼ਤਾਬਦੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆ ਰਹੀ ਹੈ। ਉਹਨਾਂ ਦੇ ਨਾਲ ਉਹ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਹੱਸ ਹੱਸ ਕੇ ਸ਼ਹਾਦਤਾਂ ਦੇ ਜਾਮ ਪੀਤੇ। ਮੈਂ ਜ਼ਿਕਰ ਕਰਨ ਲੱਗਾ ਟੋਪੀ ਧੋਤੀ ਤਿਲਕ ਜੰਜੂ ਤੇ ਜਦੋਂ ਖਤਰਾ ਬਣਿਆ ਔਰੰਗਜ਼ੇਬ ਦਾ ਰਾਜ, ਉਹਨੇ ਸੈਫ ਖਾਨ ਨੂੰ ਨਵਾਬੀ ਤੋਂ ਹਟਾਇਆ ਕਿਉਂਕਿ ਉਹ ਉਹਦੇ ਸੰਚੇ ਵਿੱਚ ਢਲਣ ਵਾਲਾ ਨਹੀਂ ਸੀ। ਫਿਰ ਇਫਤਖਾਰ ਖਾਨ ਨੂੰ ਸ਼ੇਰ ਖਾਨ ਦਾ ਖਿਤਾਬ ਦੇ ਕੇ ਉਹਨੂੰ ਕਸ਼ਮੀਰ ਦਾ ਗਵਰਨਰ ਬਣਾਇਆ। ਕਸ਼ਮੀਰ ਦੀ ਧਰਤੀ ਤੇ ਸ਼ੇਰ ਅਫਗਾਨ ਆ ਗਿਆ। ਉਹਨੇ ਸਖਤੀ ਏਡੀ ਕਰ ਦਿੱਤੀ, ਕਹਿੰਦਾ ਹਿੰਦੂਆਂ ਦੇ ਮੰਦਿਰ ਗਿਰਾ ਦਿਓ ਤੇ ਮਸੀਤਾਂ ਬਣਾ ਦਿਓ, ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ ਜਾਵੇ। ਜੇ ਤੇ ਕੋਈ ਹਿੰਦੂ ਮੁਸਲਮਾਨ ਬਣਨਾ ਕਬੂਲ ਕਰ ਲਵੇ, ਉਹਨੂੰ ਛੱਡ ਦਿੱਤਾ ਜਾਂਦਾ, ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਂਦਾ। ਜੇ ਕੋਈ ਨਾ ਨੁਕਰ ਕਰਦਾ ਨਾ, ਉੱਥੇ ਇੱਕ ਝੀਲ ਦੁਨੀਆ ਵੇਖਣ ਵਾਸਤੇ ਜਾਂਦੀ। ਇਹਨੇ ਝੀਲ ਦੇ ਕਿਨਾਰੇ ਖੜ ਜਾਣਾ, ਹਿੰਦੂ ਨੂੰ ਬੁਲਾਉਣਾ ਇੱਥੇ ਆ, ਉਹਨੇ ਕੋਲ ਆਉਣਾ, ਇਹਨੇ ਕਹਿਣਾ ਮੂੰਹ ਅੱਡ, ਉਹਨੇ ਮੂੰਹ ਅੱਡਣਾ, ਇਹਨੇ ਮੂੰਹ ਦੇ ਵਿੱਚ ਥੁੱਕ ਦੇਣਾ। ਵਾਹਿਗੁਰੂ। ਇੱਕ ਹਿੰਦੂ ਦਾ ਮੂੰਹ ਥੁੱਕਦਾਨੀ ਬਣਾ ਕੇ ਰੱਖ ਦਿੱਤਾ। ਕੋਈ ਅਪੀਲ ਸੁਣਨੇ ਵਾਲਾ ਨਹੀਂ, ਕੋਈ ਸੁਣਵਾਈ ਕਰਨੇ ਵਾਲਾ ਨਹੀਂ। ਜਿਹੜਾ ਤੇ ਮੁਸਲਮਾਨ ਬਣ ਜਾਂਦਾ ਉਹਨੂੰ ਛੱਡ ਦਿੱਤਾ ਜਾਂਦਾ, ਜਿਹੜਾ ਨਾ ਨੁਕਰ ਕਰਦਾ ਦੋ ਬੰਦਿਆਂ ਨੂੰ ਆਪਸ ਵਿੱਚ ਨੂੜ ਕੇ ਉਹ ਝੀਲ ਦੇ ਵਿੱਚ ਸੁੱਟ ਦਿੰਦਾ। ਤੇ ਜਦੋਂ ਉਹਨਾਂ ਮਰਦਿਆਂ ਨੇ ਹੱਥ ਪੈਰ ਮਾਰਨੇ ਨਾ, ਇਹਨਾਂ ਖਿੜਖੜਾ ਕੇ ਹੱਸਣਾ। ਵਾਹਿਗੁਰੂ। ਇਹੋ ਜਿਹਾ ਹਾਲ ਜਦੋਂ ਪੰਡਤਾਂ ਦਾ ਬਣ ਗਿਆ ਨਾ, ਤੇ ਬੜੀਆਂ ਥਾਵਾਂ ਤੇ ਗਏ, ਬੜੇ ਟੱਲ ਖੜਕਾਏ, ਪਰ ਕਿਸੇ ਕੰਮ ਦੇ ਨਾ ਆਏ। ਕਈ ਵਿਦਵਾਨ ਕਹਿੰਦੇ ਅਮਰਨਾਥ ਦੀ ਗੁਫਾ ਦੇ ਵਿੱਚੋਂ ਆਵਾਜ਼ ਆਈ। ਵਾਹਿਗੁਰੂ। ਜੇ ਚਾਹੁੰਦੇ ਹੋ ਤੁਹਾਡਾ ਧਰਮ ਸੁਰੱਖਿਅਤ ਰਹਿ ਜਾਏ, ਫੇਰ ਗੁਰੂ ਨਾਨਕ ਦੀ 9ਵੀਂ ਜੋਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤਖਤ ਤੇ ਬੈਠੇ ਨੇ। ਉਹਨਾਂ ਦੇ ਕੋਲ ਜਾ ਕੇ ਬੇਨਤੀ ਕਰੋ, ਫਰਿਆਦ ਕਰੋ। ਪੰਡਤ ਕਿਰਪਾ ਰਾਮ ਜੋ ਪੜਪੋਤਰਾ ਹੈ ਬ੍ਰਹਮਦਾਸ ਦਾ, ਬ੍ਰਹਮਦਾਸ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਬ੍ਰਹਮ ਦ੍ਰਿਸ਼ਟੀ ਬਖਸ਼ੀ ਸੀ, ਸੱਚ ਆ ਜੀ। ਉਹਦਾ ਪੜਪੋਤਰਾ ਕਿਰਪਾ ਰਾਮ ਲੈ ਕੇ ਚੋਣਵੇਂ ਬ੍ਰਾਹਮਣਾਂ ਦਾ ਜਥਾ ਸ਼੍ਰੀ ਅਨੰਦਪੁਰ ਸਾਹਿਬ ਆਇਆ। ਗੁਰੂ ਤੇਗ ਬਹਾਦਰ ਸਾਹਿਬ ਦਾ ਲੱਗਾ ਹੋਇਆ ਦਰਬਾਰ। ਆ ਕੇ ਮਾਰੀ ਜ਼ੋਰ ਦੀ ਤਾਂ ਅਸੀਂ ਦੁਖੀ ਵਿਪਰ ਕਸ਼ਮੀਰ ਕੇ ਚੱਲ ਆਏ ਹਾਂ ਪੁਰੀ ਆਨੰਦ। ਬਾ ਸਾਡੀ ਪਕੜੀ ਹੈ ਗੁਰੂ ਹਰਗੋਬਿੰਦ ਕੇ ਨੰਦ। ਕਈ ਵਿਦਵਾਨਾਂ ਨੇ ਲਿਖਿਆ ਕਿ ਮੂੰਹ ਦੇ ਵਿੱਚ ਘਾਹ ਲੈ ਕੇ ਆਏ। ਵਾਹਿਗੁਰੂ। ਮਤਲਬ ਅਸੀਂ ਹੁਣ ਤੇ ਜ਼ੁਬਾਨਾਂ ਵੀ ਬੰਦ ਹੋ ਗਈ, ਵਾਹਿਗੁਰੂ। ਹੁਣ ਤੇ ਬੋਲਿਆ ਵੀ ਨਹੀਂ ਜਾਂਦਾ। ਵਾਹਿਗੁਰੂ। ਰੋਂਦੇ ਕਰਲਾਉਂਦੇ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ। ਅੱਜ ਟੋਪੀ ਧੋਤੀ ਤਿਲਕ ਜੰਜੂ ਤੇ ਖਤਰਾ ਬਣ ਗਿਆ। ਮਹਾਰਾਜ ਜੀ ਸਾਡੀਆਂ ਧੀਆਂ ਭੈਣਾਂ ਦੀਆਂ ਅੱਜ ਪੱਤਾਂ ਲੁੱਟੀਆਂ ਜਾ ਰਹੀਆਂ।
ਮੰਦਿਰਾਂ ਵਿੱਚ ਗਊਆਂ ਹਲਾਲ ਹੋ ਰਹੀਆਂ, ਅੱਜ ਮੰਦਿਰਾਂ ਨੂੰ ਮਸੀਤਾਂ ਬਣਾਇਆ ਜਾ ਰਿਹਾ। ਕਿਰਪਾ ਕਰੋ ਸਾਡਾ ਡੁੱਬਦਾ ਹੋਇਆ ਧਰਮ ਬਚਾ ਲਓ। ਇੰਨਾ ਕਹਿ ਕੇ ਸੰਗਤ ਵਿੱਚ ਇੱਕ ਪਾਸੇ ਨੂੰ ਬਹਿ ਗਏ। ਐਨੇ ਨੂੰ ਅਕਾਲ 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 ਗੂੰਜਣ ਦੀ ਆਵਾਜ਼ ਆਈ। ਇਹ ਆਵਾਜ਼ ਕਿਹਦੀ ਆ? ਇਹ ਆਵਾਜ਼ ਹੈ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦੀ। ਵਾਹਿਗੁਰੂ। ਜਦੋਂ ਹਾਣੀਆਂ ਦੇ ਨਾਲ ਖੇਡਦੇ ਖੇਡਦੇ ਦੀਵਾਨ ਦੇ ਵਿੱਚ ਆਏ, ਨਾਰਾ ਲਾਇਆ, ਗੁਰ ਭਰੇ ਅਕਾਲ, ਗੁਰ ਭਰੇ ਅਕਾਲ। ਗੁਰਬਰ ਅਕਾਲ। ਤੇ ਆ ਕੇ ਪੰਡਤਾਂ ਨੂੰ ਤੱਕਿਆ, ਹੈਰਾਨ ਹੋ ਗਏ। ਮਹਾਰਾਜ ਜੀ ਇਹ ਕੌਣ ਨੇ? ਸਤਿਗੁਰ ਕਹਿੰਦੇ ਲਾਲ ਜੀ ਇਹ ਪੰਡਤ ਨੇ, ਕਸ਼ਮੀਰ ਤੋਂ ਆਏ ਨੇ। ਮਹਾਰਾਜ ਜੀ ਰੋਂਦੇ ਕਿਉਂ ਨੇ? ਇਹਨਾਂ ਦੇ ਧਰਮ ਨੂੰ ਖਤਰਾ, ਇਹਨਾਂ ਦੀਆਂ ਇੱਜ਼ਤਾਂ ਨੂੰ ਖਤਰਾ। ਔਰੰਗਜ਼ੇਬ ਜ਼ਬਰਦਸਤੀ ਇਹਨਾਂ ਨੂੰ ਮੁਸਲਮਾਨ ਬਣਾ ਰਿਹਾ। ਮਹਾਰਾਜ ਜੀ ਇਹਨਾਂ ਨੂੰ ਕਹੋ ਤੇਗਾ ਚੁੱਕਣ, ਉਹ ਖੰਡੇ ਖੜਕਾਉਣ ਤੇ ਜ਼ੁਲਮ ਦਾ ਮੁਕਾਬਲਾ ਕਰਨ। ਮਹਾਰਾਜ ਜੀ ਕਹਿੰਦੇ ਲਾਲ ਜੀ ਇਹ ਲੜਨ ਜੋਗੇ ਨਹੀਂ ਰਹੇ। ਫਿਰ ਮਹਾਰਾਜ ਇਹਨਾਂ ਦਾ ਧਰਮ ਕਿਵੇਂ ਬਚੇਗਾ? ਅਗਰ ਕੋਈ ਧਰਮਾਤਮਾ ਪੁਰਸ਼, ਕੋਈ ਪੂਰਨ ਬ੍ਰਹਮ ਗਿਆਨੀ ਆਪਣਾ ਪਵਿੱਤਰ ਲਹੂ ਧਰਤੀ ਦੇ ਤਖਤੇ ਤੇ ਡੋਲੇ ਤਾਂ ਕਿਤੇ ਜਾ ਕੇ ਇਹਨਾਂ ਦਾ ਧਰਮ ਬਚ ਸਕਦਾ। ਧੰਨ ਧੰਨ ਗੋਬਿੰਦ ਰਾਏ ਜੀ 9 ਵਰਿਆਂ ਦੀ ਉਮਰ ਆ। ਅੱਖਾਂ ਮਿੱਟੀਆਂ, ਅੰਮ੍ਰਿਤ ਪਿੰਨੇ ਲੋਇਣ ਜਦੋਂ ਮੁੰਦੇ ਨਾ, ਅੱਖੀਆਂ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਦਾ ਸਵਰੂਪ ਆਇਆ। ਜਿਹੜੇ ਬਾਬਰ ਨੂੰ ਕਹਿ ਰਹੇ ਆ, ਓਏ ਬਾਬਰ ਤੂੰ ਬਾਬਰ ਨਹੀਂ, ਤੂੰ ਤੇ ਜਾਬਰਿਆਂ ਜਾਬਰ। ਅੱਖੀਆਂ ਦੇ ਸਾਹਮਣੇ ਗੁਰੂ ਅਰਜਨ ਸਾਹਿਬ ਨੂੰ ਤਤੀ ਤਵੀ ਤੇ ਬੈਠਿਆਂ ਤੱਕੇ। ਅੱਖੀਆਂ ਦੇ ਸਾਹਮਣੇ ਦਾਦੇ ਦਾ ਖੜਕ ਦਾ ਖੰਡਾ ਦਿਸਿਆ। ਨੇਤਰ ਖੋਲੇ ਮਹਾਰਾਜ, ਕੋਈ ਪੂਰਨ ਬ੍ਰਹਮ ਗਿਆਨੀ ਚਾਹੀਦਾ। ਫਿਰ ਆਪ ਜੀਆਂ ਤੋਂ ਵੱਡਾ ਪੂਰਨ ਬ੍ਰਹਮ ਗਿਆਨੀ ਕਿਹੜਾ? ਮਹਾਰਾਜ ਜੀ ਜਾਓ ਹਿੰਦੂਆਂ ਦਾ ਧਰਮ ਬਚਾਓ। ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਲਾਲ ਨੂੰ ਘੁੱਟ ਕੇ ਗਲ ਦੇ ਨਾਲ ਲਾ ਲਿਆ। ਪੰਡਤਾਂ ਨੂੰ ਕੋਲ ਬੁਲਾ ਲਿਆ, ਇੱਕ ਚਿੱਠੀ ਲਿਖੀ ਆ। ਕਹਿੰਦੇ ਪੰਡਤ ਜੀ ਰੋਵੋ ਨਾ, ਕੁਰਲਾਵੋ ਨਾ, ਜਾ ਕੇ ਕਹਿ ਦਿਓ ਵੱਡੇ ਖੱਬੀ ਖਾਨ ਨੂੰ, ਜਾ ਕੇ ਕਹਿ ਦਿਓ ਵੱਡੇ ਗਵਰਨਰ ਨੂੰ ਕਿ ਬਹੁਤਿਆਂ ਨਾਲ ਨਜਿੱਠ ਕੇ ਕੀ ਕਰਨਾ। ਜੇ ਤੇ ਸਾਨੂੰ ਕੱਲਿਆਂ ਨੂੰ ਬਣਾ ਲਵੇ ਮੁਸਲਮਾਨ, ਪੂਰਾ ਭਾਰਤ ਮੁਸਲਮਾਨ ਬਣ ਜਾਏਗਾ। ਜੇ ਸਾਨੂੰ ਮੁਸਲਮਾਨ ਨਾ ਬਣਾ ਸਕਿਆ, ਇੱਕ ਵੀ ਹਿੰਦੂ ਮੁਸਲਮਾਨ ਨਹੀਂ ਬਣੇਗਾ। ਮਹਾਰਾਜ ਜੀ ਜਿਵੇਂ ਖਰੀਆਂ ਖਰੀਆਂ ਗੱਲਾਂ ਔਰੰਗਜ਼ੇਬ ਨੂੰ ਕਹਿ ਰਹੇ ਆ, ਸੁਣਿਓ ਗੌਰ ਦੇ ਨਾਲ। ਲਾਂਡਰਾ ਵਾਲਿਆਂ ਦਾ ਢਾਡੀ ਜਥਾ ਇਹਨੂੰ ਕਹਿ ਰਹੇ ਜਿਸ ਗੱਲ ਦੀ ਚਿੰਤਾ ਹੈ ਥੋੜੀ ਹੋ ਜੂ ਦੂਰ ਗੁਲਾਮੀ। ਉਹ ਸਾਡੀ ਜਿੰਦ ਹਾਜ਼ਰ ਹੈ, ਭਰਦੇ ਅਸੀਂ ਤੁਸਾਂ ਦੀ ਹਾਮੀ। ਜਿਸ ਗੱਲ ਦੀ ਚਿੰਤਾ ਹੈ ਥੋੜੀ ਹੋ ਜੂ ਦੂਰ ਗੁਲਾਮੀ। ਸਾਡੀ ਜਿੰਦ ਹਾਜ਼ਰ ਹੈ, ਭਰਦੇ ਅਸੀਂ ਤੁਸਾਂ ਦੀ ਹਾਮੀ। ਉਹ ਭਰਦੇ ਅਸੀਂ ਤੁਸਾਂ ਦੀ ਹਾਮੀ। ਪਈ ਰਾਤ ਹਨੇਰੀ ਤੋਂ, ਪਈ ਰਾਤ ਹਨੇਰੀ ਤੋਂ, ਸੂਰਜ ਆਪਣਾ ਤੇਜ ਦਿਖਾਉਂਦਾ। ਜਾ ਕੇ ਕਹੋ ਗਵਰਨਰ ਨੂੰ ਰਾਖਾ ਦਿਲ ਗੰਜੂ ਦਾ ਆਉਂਦਾ। ਉਹ ਜਾ ਕੇ ਕਹੋ ਗਵਰਨਰ ਨੂੰ
ਰਾਖਾ ਉਹ ਤਿਲਕ ਜੰਜੂ ਦਾ ਆਉਂਦਾ। ਜਰਬਾਣੇ ਹਾਕਮੀਏ ਮੋਮਨ ਹੋਣ ਲਈ ਜੋ ਕਹਿੰਦੇ ਉਹ ਦਿਲ ਭਰ ਨਾ ਫਿਕਰ ਕਰੋ ਹੁਣ ਨੀ ਗਲੋਂ ਜਨੇਊ ਲੈਂਦੇ ਉਹ ਦਿਲ ਭਰ ਨਾ ਫਿਕਰ ਕਰੋ ਹੁਣ ਨੀ ਗਲੋਂ ਜਨੇਊ ਲੈਂਦੇ। ਆਪਣੇ ਸਿਰ ਸਹਿਲਾਂਗੇ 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 ਪੱਥਰ ਜੋ ਜਰਵਾਣਾ ਢਾਉਂਦਾ ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਹੋ ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਹੋ ਇੱਕ ਇੱਕ ਕਰ ਚੁਗ ਲਾਂਗੇ ਹਾਂ ਹੋ ਇੱਕ ਇੱਕ ਕਰ ਚੁਗ ਲਾਂਗੇ ਇੱਕ ਇੱਕ ਕਰ ਚੁਗ ਲਾਂਗੇ ਉਹ ਕੰਡੇ ਜੋ ਖਿਲਰੇ ਵਿੱਚ ਰਾਹ ਦੇ। ਇੱਕ ਇੱਕ ਕਰ ਚੁਗ ਲਾਂਗੇ ਕੰਡੇ ਜੋ ਖਿਲਰੇ ਵਿੱਚ ਰਾਹ ਦੇ। ਨਾ ਡੋਲੋ ਨਾ ਡੋਲੋ ਨਾ ਡੋਲੋ ਧਰਤੀ ਤੇ ਅਥਰੂ ਥੋੜੇ ਮਹਿੰਗੇ ਪਾ ਦੇ। ਨਾ ਡੋਲੋ ਧਰਤੀ ਤੇ ਅਥਰੂ ਥੋੜੇ ਮਹਿੰਗੇ ਪਾ ਦੇ। ਇਹ ਮਲਕੇ ਮਾਲਾ ਦੇ ਇਹ ਮਲਕੇ ਮਾਲਾ ਦੇ ਪਰੋ ਕੇ ਅੱਜ ਗਲੇ ਮੈਂ ਪਾਉਂਦਾ ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਹੋ ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਹੋ ਮਹਿਮਾਨ ਦਿਨਾਂ ਦੇ ਨੇ ਮਹਿਮਾਨ ਦਿਨਾਂ ਦੇ ਨੇ ਮਹਿਮਾਨ ਦਿਨਾਂ ਦੇ ਨੇ ਬੀਲਿਆ ਜ਼ੁਲਮ ਕਮਾਉਂਦੇ ਜਿਹੜੇ ਓ ਮਹਿਮਾਨ ਦਿਨਾਂ ਦੇ ਨੇ ਬੀਲਿਆ ਜ਼ੁਲਮ ਕਮਾਉਂਦੇ ਜਿਹੜੇ ਫਿਰ ਜ਼ੁਲਮ ਹਕੂਮਤ ਦੇ ਇਥੋਂ ਜਾਣੇ ਪੈਰ ਉਖੇੜੇ ਫਿਰ ਜ਼ੁਲਮ ਹਕੂਮਤ ਦੇ ਇਥੋਂ ਜਾਣੇ ਪੈਰ ਉਖੇੜੇ। ਮੋਤੋਂ ਘਬਰਾਉਂਦਾ ਨਾ ਮੋਤੋਂ ਘਬਰਾਉਂਦਾ ਨਾ ਲਾਂਡਰਾ ਵਾਲਾ ਸੱਚ ਸੁਣਾਉਂਦਾ ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਹੋ ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਜਾ ਕੇ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਰਾਖਾ ਤਿਲਕ ਜੰਜੂ ਦਾ ਆਉਂਦਾ। ਹੋ ਰਾਖਾ ਤਿਲਕ ਜੰਜੂ ਦਾ ਆਉਂਦਾ। ਹੋ ਹੋ ਹੋ
ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ। ਪੰਡਤ ਚਾਈ ਚਾਈ ਉੱਠੇ ਨੇ, ਦਿਲ ਦੇ ਵਿੱਚ ਉਮੀਦ ਲੈ ਕੇ, ਚਾਹ ਲੈ ਕੇ, ਸਾਡੀ ਬਾਹ ਫੜਨ ਵਾਲਾ ਕੋਈ ਆ ਗਿਆ, ਸਾਡਾ ਦੁਖੀਆਂ ਦਾ ਸਹਾਰਾ ਬਣਨ ਵਾਲਾ ਕੋਈ ਆ ਗਿਆ। ਉਹਨਾਂ ਨੇ ਚਿੱਠੀ ਫੜੀ, ਜਾ ਕੇ ਸ਼ੇਰ ਅਫਗਾਨ ਨੂੰ ਦਿੱਤੀ। ਉਹਨੇ ਆਪਣੇ ਕੋਲੋਂ ਸਾਰੀ ਕਾਰਵਾਈ ਲਿਖ ਕੇ ਇੱਕ ਚਿੱਠੀ ਔਰੰਗਜ਼ੇਬ ਨੂੰ ਭੇਜੀ। ਚਿੱਠੀ ਨੂੰ ਪੜ੍ਹ ਕੇ ਔਰੰਗਜ਼ੇਬ ਬੜਾ ਖੁਸ਼ ਹੋਇਆ, ਕਹਿੰਦਾ ਇਹ ਤੇ ਬਹੁਤ ਚੰਗਾ ਹੋਇਆ, ਜੇ ਇੱਕ ਬੰਦੇ ਦੇ ਮੁਸਲਮਾਨ ਬਣਾਉਣ ਦੇ ਨਾਲ ਪੂਰਾ ਭਾਰਤ ਮੁਸਲਮਾਨ ਬਣਦਾ ਤੇ ਉਹਨੂੰ ਗ੍ਰਿਫਤਾਰ ਕਰਕੇ ਮੇਰੇ ਦਰਬਾਰ ਦੇ ਵਿੱਚ ਪੇਸ਼ ਕਰੋ। ਮਹਾਰਾਜ ਦੀ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ। ਜਿਹੜਾ ਮਹਾਰਾਜ ਨੂੰ ਗ੍ਰਿਫਤਾਰ ਕਰਵਾਵੇਗਾ ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਉਧਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਅੰਤਮ ਦਰਬਾਰ ਸਜਾਉਣ ਦਾ ਫੈਸਲਾ ਕੀਤਾ। ਸੰਗਤਾਂ ਜੁੜ ਕੇ ਬੈਠੀਆਂ ਨੇ, ਕਹਿੰਦੇ ਸੰਗਤ ਚੋਂ ਗਿਰਦੇ ਸੌਂਦੀ ਸੀ, ਵਿੱਚ ਸੌਂਦੇ ਪੀਰ ਮੁਰੀਦਾਂ ਦੇ, ਬੁੱਲਾਂ ਚੋਂ ਇਉਂ ਫਰਮਾਉਣ ਲੱਗੇ, ਨੌਵੇਂ ਗੁਰਤਾਜ ਸ਼ਹੀਦਾਂ ਦੇ। ਜਦ ਤੁਰ ਜਾਣਾ ਫਿਰ ਰੁਕਣਾ ਕੀ, ਜਦ ਅੜ ਜਾਣਾ ਫਿਰ ਝੁਕਣਾ ਕੀ, ਕਿਸੇ ਅਮਰ ਬਿਰਖ ਲਈ ਸੁੱਕਣਾ ਕੀ, ਯੋਧੇ ਲਈ ਮੌਤੋਂ ਉਕਣਾ ਕੀ। ਇੱਕ ਪਲ ਨਹੀਂ ਠਹਿਰ ਸਕਦਾ, ਸੰਤਾਨ ਹੈ ਨਾਨਕੀ ਦਾਨੀ। ਸੰਗਤ ਜੀ, ਹੁਣ ਅਨਮੋਲ ਸਮਾਂ ਮੰਗ ਕਰਦਾ ਹੈ ਕੁਰਬਾਨੀ। ਸੰਗਤਾਂ ਬੇਬਲ ਹੋ ਗਈਆਂ, ਅੱਖਾਂ ਵਿੱਚ ਹੰਝੂ ਆ ਗਏ। ਮਹਾਰਾਜ ਜੀ ਕਿਉਂ ਜੀ ਕਿਤ ਵੱਲ ਜਾ ਰਹੇ ਹੋ, ਹੋਇਆ ਕੀ ਕਸੂਰ ਸਾਹਿਬਾ, ਸਾਥੋਂ ਮੁਖੜਾ ਛੁਪਾ ਰਹੇ ਹੋ। ਮਹਾਰਾਜ ਕਹਿੰਦੇ ਤੁਹਾਡਾ ਕੋਈ ਵੀ ਕਸੂਰ ਨਹੀਂ, ਪਰ ਸਾਡਾ ਇੱਥੇ ਰਹਿਣਾ ਹੁਣ ਉਸ ਮਾਲਕ ਨੂੰ ਮਨਜ਼ੂਰ ਨਹੀਂ। ਮੁੜ ਕਦ ਵਾਪਸ ਆਵੋਗੇ, ਬਿਰਹੋਂ ਦੇ ਕੁੱਠਿਆਂ ਨੂੰ ਮੁੜ ਕਦ ਗਲ ਲਾਵੋਗੇ। ਮਹਾਰਾਜ ਕਹਿੰਦੇ ਸੰਗਤ ਜੀ ਅਸਾਂ ਹੁਣ ਮੁੜ ਕੇ ਨਾ ਆਉਣਾ, ਸਿੱਖੀ ਵਾਲੀ ਸ਼ਾਨ ਉਤੋਂ ਆਪਾਂ ਘੋਲ ਘਮਾਉਣਾ ਏ। ਕੋਈ ਰੋਇਓ ਨਾ, ਕੁਰਲਾਇਓ ਨਾ, ਸਾਡੇ ਮਗਰ ਕੋਈ ਆਇਓ ਨਾ। ਬਾਣੀ ਪੜਿਓ ਤੇ ਸ਼ਬਦ ਦੇ ਨਾਲ ਜੁੜਿਓ। ਸ਼ਬਦ ਦੇ ਨਾਲ ਜੁੜੋਗੇ ਨਾ, ਪਰਮੇਸ਼ਰ ਦੇ ਨਾਲ ਮਿਲਾਪ ਹੋ ਜਾਏਗਾ। ਗੁਰੂ ਨਾਨਕ ਦੀ ਗੱਦੀ ਦੇ ਵਾਰਸ ਗੋਬਿੰਦ ਰਾਏ ਜੀ ਹੋਣਗੇ ਤੇ ਮਹਾਰਾਜ ਨੂੰ ਗੁਰਗੱਦੀ ਬਖਸ਼ ਕੇ ਜਦੋਂ ਤੁਰ ਲੱਗੇ ਤੇ ਸੰਗਤਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਹਾਰਾਜ ਕਹਿੰਦੇ ਰੋਵੋ ਨਾ ਬੇਟਾ, हंसो देख मुझको, मैं शीस की पेटा चढ़ाने चला हूं, जो गिरे हैं मंदिर गिराए औरंगे, मैं फिर से उनको बनाने चला हूं। जो जंजू को तोड़े, जो चोटी को काटे, वही तेज खंजर मैं खाने चला हूं। मेरे बेटे रोते रहेंगे बेशक, मैं हिंदुओं के रोते हंसाने चला हूं। जाओ लौट जाओ सब पाछे, मैं धर्म का झंडा जलाने चला हूं। ना आंसू बहाना मेरी मौत पे, क्योंकि मैं आंसुओं को बालम सुखाने चला हूं। विद्वान सज्जन बैठे आ। महाराज जी आगरे ਦੀ ਧਰਤੀ ਤੋਂ ਜਾ ਕੇ ਗ੍ਰਿਫਤਾਰੀ ਦਿੰਦੇ, 5 ਸਿੱਖਾਂ ਨੂੰ ਨਾਲ ਲੈ ਕੇ ਤੁਰੇ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ, ਭਾਈ ਉਹਦਾ ਭਾਈ ਗੁਰਦਿੱਤਾ। ਮਹਾਰਾਜ ਜੀ ਆਗਰੇ ਜਾ ਕੇ ਕਿਉਂ ਗ੍ਰਿਫਤਾਰ ਹੋਏ? ਉੱਥੇ ਇੱਕ ਆਜੜੀ ਸੀ ਹਸਨ ਅਲੀ, ਉਹਨੇ ਆਪਣੀ ਲੜਕੀ ਦਾ ਨਿਕਾਹ ਕਰਨਾ ਸੀ। ਉਹਨੂੰ ਪਤਾ ਲੱਗਾ ਮਹਾਰਾਜ ਦੇ ਸਿਰ ਦਾ ਇਨਾਮ ਰੱਖਿਆ ਹੋਇਆ, ਅਰਦਾਸਾਂ ਕਰਦਾ ਸੀ, ਮਹਾਰਾਜ ਤੁਸੀਂ ਗ੍ਰਿਫਤਾਰ ਤੇ ਹੋਣਾ ਹੀ ਆ, ਇਸ ਗਰੀਬ ਦੇ ਹੱਥੋਂ ਗ੍ਰਿਫਤਾਰ ਹੋ ਜਾਓ। ਤੇ ਗੁਰੂ ਗੋਬਿੰਦ ਸਿੰਘ ਨੇ ਐਵੇਂ ਤੇ ਨਹੀਂ ਲਿਖਿਆ ਕਿ ਤੇਗ ਬਹਾਦਰ ਸਿਮਰੀਐ ਘਰ ਨੌ ਨਿਦਿਆ ਬੈਤਾਏ, ਸਭ ਥਾਈ ਹੋਏ ਸਹਾਈ। ਜਿੱਥੇ ਕੋਈ ਮਹਾਰਾਜ ਨੂੰ ਚੇਤੇ ਕਰਦਾ ਤੇ ਮਹਾਰਾਜ ਉੱਥੇ ਸਹਾਈ ਹੁੰਦੇ। ਮਹਾਰਾਜ ਉੱਥੋਂ ਗ੍ਰਿਫਤਾਰੀ ਦਿੰਦੇ ਆ ਤੇ ਕਹਿੰਦੇ ਆ ਕੋਤਵਾਲ ਨੂੰ, ਸਾਡੇ ਸਿਰ ਦਾ ਇਨਾਮ ਕਿਤੇ ਆਪ ਨਾ ਰੱਖ ਦਈ, ਇਸ ਗਰੀਬ ਨੂੰ ਦੇ ਦਈ, ਇਹਨੇ ਆਪਣੀ ਲੜਕੀ ਦਾ ਨਿਕਾਹ ਕਰਨਾ। ਉਹ ਰੋਣ ਲੱਗ ਪਿਆ ਸੀ, ਮਹਾਰਾਜ ਮੈਨੂੰ ਇਦਾਂ ਦੀ ਮਾਇਆ ਨਹੀਂ ਚਾਹੀਦੀ, ਮੈਂ ਤੇ ਪਤਾ ਨਹੀਂ ਲਾਲਚ ਵਸ ਹੋ ਕੇ ਕਿੱਦਾਂ ਦੀਆਂ ਅਰਦਾਸਾਂ ਕਰਦਾ ਰਿਹਾ। ਮਹਾਰਾਜ ਉਹਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਕੇ ਉੱਥੋਂ ਗ੍ਰਿਫਤਾਰੀ ਦਿੰਦੇ ਆ। ਫਿਰ ਮਹਾਰਾਜ ਨੂੰ ਦਿੱਲੀ ਲੈ ਕੇ ਜਾਂਦੇ। ਦਿੱਲੀ ਔਰੰਗਜ਼ੇਬ ਦੀ ਜ਼ਬਰੀ ਤੇ ਜ਼ੁਲਮੀ ਹਕੂਮਤ, ਉਹਦਾ ਬੇਅਨਿਆ ਕਾਨੂੰਨ, ਜਿਹੜਾ ਆਪਣੇ ਭਰਾਵਾਂ ਦਾ, ਆਪਣੇ ਪਿਓ ਦਾ ਸਕਾ ਨਹੀਂ ਸੀ ਹੋ ਸਕਿਆ, ਉਹ ਮਹਾਰਾਜ ਦਾ ਸਕਾ ਕਿੱਥੋਂ ਹੋ ਸਕਦਾ? ਸੱਚ ਹੈ ਜੀ। ਉਹਦੇ ਕਾਜ਼ੀਆਂ ਦੇ ਨਾਲ ਮਹਾਰਾਜ ਦੀ ਵਾਰਤਾਲਾਪ ਹੋਈ। ਕਾਜ਼ੀ ਕਹਿਣ ਲੱਗਾ, ਮੈਂ ਸੁਣਿਆ ਸੀ ਟੋਪੀ ਧੋਤੀ ਤਿਲਕ ਜੰਜੂ ਦਾ ਰਾਖਾ ਆ ਰਿਹਾ, ਨਾ ਤੁਸੀਂ ਟੋਪੀ ਪਹਿਨੀ, ਨਾ ਧੋਤੀ ਪਹਿਨੀ, ਨਾ ਮੱਥੇ ਤੇ ਤਿਲਕ ਲਗਾਇਆ, ਨਾ ਜਨੇਊ ਪਾਇਆ। ਮੈਂ ਇਹ ਵੀ ਸੁਣਿਆ ਸੀ ਕਿ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਮਹਾਰਾਜ ਕਹਿੰਦੇ, ਕਾਜ਼ੀਆ ਤੂੰ ਠੀਕ ਸੁਣਿਆ, ਉਦੋਂ ਜ਼ੋਰ ਦੇ ਨਾਲ ਪਾਇਆ ਜਾ ਰਿਹਾ ਸੀ, ਉਦੋਂ ਪਾਇਆ ਨਹੀਂ, ਅੱਜ ਜ਼ੋਰ ਦੇ ਨਾਲ ਲਾਇਆ ਜਾ ਰਿਹਾ ਤੇ ਅੱਜ ਲੈਣ ਵੀ ਨਹੀਂ ਦੇਣਾ। ਸੱਚ ਆ ਬਈ। ਤੇ ਕਾਜ਼ੀ ਕਹਿਣ ਲੱਗਾ, ਔਰੰਗਜ਼ੇਬ ਦੀ ਤਲਵਾਰ ਮਿਆਨ ਚੋਂ ਨਿਕਲ ਚੁੱਕੀ ਆ,
ਉਹ 2 ਤੋਂ 1 ਬਣਾਵੇਗਾ। ਮਹਾਰਾਜ ਕਹਿੰਦੇ ਕਾਜੀਆ ਕਿਹੜੀਆਂ ਗੱਲਾਂ ਕਰਦਾ ਹੈਂ? ਤੂੰ 2 ਤੋਂ 1 ਬਣਾਉਣ ਦੀਆਂ ਗੱਲਾਂ ਕਰਦਾ ਹੈਂ? ਹੁਣ ਤੇ ਇਹੋ ਜਿਹਾ ਮਰਦ ਪੈਦਾ ਹੋ ਗਿਆ, ਉਹ ਖੰਡੇ ਦੀ ਤਾਰੋਂ ਤੀਸਰਾ ਖਾਲਸਾ ਪੰਥ ਪ੍ਰਗਟ ਕਰੇਗਾ, ਤੇਰੇ ਜ਼ੁਲਮੀ ਹਕੂਮਤ ਦੀਆਂ ਜੜ੍ਹਾਂ ਚੀਰ ਕੇ ਰੱਖ ਦੇਵੇ। ਤੇ ਉਸ ਵੇਲੇ ਨਾ ਮਹਾਰਾਜ ਨੂੰ ਲੋਹੇ ਦੇ ਪਿੰਜਰੇ 'ਚ ਕੈਦ ਕਰ ਲਿਆ। ਲੋਹੇ ਦਾ ਪਿੰਜਰਾ, ਕਿੱਲਾਂ ਮੁੜੀਆਂ ਹੋਈਆਂ, ਨਾ ਬਹਿ ਹੁੰਦਾ ਨਾ ਖੜ ਹੁੰਦਾ, ਕਿੱਲਾਂ ਵੱਜਦੀਆਂ ਸਰੀਰ ਦੇ ਵਿੱਚ ਤੇ ਖੂਨ ਵਗਦਾ। ਜ਼ਾਲਮ ਹੋਰ ਤਸੀਹੇ ਦੇਣ ਵਾਸਤੇ ਉੱਤੇ ਨਮਕ ਛਿੜਕਦੇ ਨੇ। महाराज मुस्कुराते आ, नमक छिड़को मजा इसी में आता है, कसम ले लो मेरे जिस्म को लोड़ नहीं है मरहम की। ਜਦੋਂ ਮਹਾਰਾਜ ਦੇ ਉੱਤੇ ਕਹਿ ਢਾਉਂਦੇ ਆ ਨਾ ਤੇ ਮਤੀ ਦਾਸ ਜੋਸ਼ ਦੇ ਵਿੱਚ ਆ ਗਏ। ਮਹਾਰਾਜ ਜੀ ਇੱਕ ਵਾਰੀ ਹੁਕਮ ਕਰੋ, ਆ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇ। ਮਹਾਰਾਜ ਕਹਿੰਦੇ ਮਤੀ ਦਾਸਾ, ਅਕਾਲ ਪੁਰਖ ਦਾ ਭਾਣਾ ਮਿੱਠਾ ਕਰਕੇ ਮੈਨੂੰ ਸ਼ਾਂਤਮਈ ਰਹਿ ਕੇ ਸਰੀਰ ਰੂਪੀ ਭਾਂਡਾ ਜ਼ਾਲਮਾਂ ਦੇ ਸਿਰ ਭੰਨ ਕੇ ਜਾਣਾ। ਆਪਸ ਵਿੱਚ ਗੱਲਾਂ ਹੋ ਰਹੀਆਂ, ਗੱਲਾਂ ਸੁਣੀਆਂ, ਕੋਲ ਖੜੇ ਪਹਿਰੇਦਾਰ ਨੇ, ਉਹਨੇ ਜਾ ਕੇ ਦਸੀਆਂ ਕੋਤਵਾਲ ਨੂੰ। ਕੋਤਵਾਲ ਪਹੁੰਚਿਆ ਕਾਜੀ ਦੇ ਕੋਲ ਤੇ ਭਾਈ ਮਤੀ ਦਾਸ ਨੂੰ ਹੱਥਾਂ ਨੂੰ ਹੱਥ ਕੜੀਆਂ ਤੇ ਪੈਰਾਂ ਨੂੰ ਬੇੜੀਆਂ ਪਾ ਲਈਆਂ। ਕਹਿੰਦੇ ਸਿੱਖਾ ਤੇਰੀ ਜ਼ੁਬਾਨ ਬੜੀ ਚੱਲਦੀ ਹੈ। ਭਾਈ ਸਾਹਿਬ ਕਹਿੰਦੇ ਮੇਰੇ ਹੱਥ ਖੋਲੋ, ਮੇਰੇ ਹੱਥ ਵੀ ਬੜੇ ਚੱਲਦੇ ਆ। ਬਿਲਕੁਲ ਬਾਈ। ਕਹਿੰਦੇ ਸਿੱਖਾ ਹਜੇ ਵੀ ਸਮਾਂ ਹੈ, ਇਸਲਾਮ ਦੇ ਵਿੱਚ ਆ ਜਾ, ਵੱਡੇ ਵੱਡੇ ਰੁਤਬੇ ਦੇ ਦੇਵਾਂਗੇ, ਮਾਇਆ ਦੇ ਦੇਵਾਂਗੇ, ਵੱਡੇ ਵੱਡੇ ਅਹਿਲਕਾਰ ਤੇਰੇ ਅੱਗੇ ਝੁਕਿਆ ਕਰਨਗੇ। ਤੇ ਭਾਈ ਸਾਹਿਬ ਕਹਿੰਦੇ ਮੈਂ ਥੁੱਕਦਾ ਤੁਹਾਡੇ ਦਿੱਤੇ ਹੋਏ ਲਾਲਚਾਂ ਦੇ ਉੱਤੇ। ਅਸੀਂ ਆਪਣੇ ਧਰਮ 'ਚ ਰਹਿ ਕੇ ਸਿੱਖੀ ਸਿਦਕ ਨਿਭਾਉਣਾ। ਸੱਚ ਆ ਬਈ। ਤੇ ਕਹਿਣ ਲੱਗੇ ਸਿੱਖਾ ਅੱਜ ਵੇਖਾਂਗੇ ਤੇਰੀ ਸਿੱਖੀ ਜਦੋਂ ਤੇਰੇ ਸਿਰ ਦੇ ਉੱਤੇ ਆਰਾ ਚੱਲੇਗਾ। ਜਲਾਦ ਆਰਾ ਲੈ ਕੇ ਆ ਗਿਆ। ਭਾਈ ਸਾਹਿਬ ਨੇ ਆਰੇ ਉੱਤੇ ਹੱਥ ਫੇਰਿਆ। ਕਹਿੰਦੇ ਜਲਾਦਾ ਤੇਰਾ ਆਰਾ ਤੇ ਬੜਾ ਖੁੰਡਾ ਹੀ, ਇਹਨੂੰ ਤਿੱਖਾ ਕਰ ਲਾ, ਮੈਂ ਆਪਣੇ ਮਨ ਨੂੰ ਤਿੱਖਾ ਕਰ ਲਵਾਂ। ਉਹ ਕਹਿਣ ਲੱਗਾ ਆਰੇ ਨੂੰ ਤਿੱਖਾ ਕਰ ਲਾਂਗੇ ਰੇਤੀ ਫੇਰ ਕੇ, ਤੁਸੀਂ ਆਪਣੇ ਮਨ ਨੂੰ ਤਿੱਖਾ ਕਿਵੇਂ ਕਰੋਗੇ? ਭਾਈ ਸਾਹਿਬ ਦਾ ਜਵਾਬ ਸੀ ਮੈਂ ਆਪਣੇ ਮਨ ਨੂੰ ਤਿੱਖਾ ਕਰਾਂਗਾ ਗੁਰੂ ਨਾਨਕ ਦੀ ਬਾਣੀ ਪੜ੍ਹ ਕੇ। ਇੱਥੇ ਆਰੇ ਨਾਲੋਂ ਵੀ ਮਨ ਤਿੱਖਾ, ਮਨ ਤਿੱਖਾ। ਜਲਾਦ ਨਾ ਸ਼ਰਤਾਂ ਲਾਉਂਦੇ ਵੇਖੇ, ਸੀਸ ਤਲੀ ਧਰ ਗਲੀ ਯਾਰ ਦੀ ਜਾ ਕੇ ਮੌਤ ਨੂੰ ਜੱਫੀਆਂ ਪਾਉਂਦੇ ਵੇਖੇ। ਐਵੇਂ ਨਹੀਂ ਮਾਣ ਕਰਦਾ ਸੰਸਾਰ ਗੁਰੂ ਕੇ ਸਿੱਖਾਂ ਤੇ। ਅੱਜ ਤੱਕ ਆਰੇ ਚੱਲੇ, ਲੱਕੜਾਂ ਤੇ ਚੱਲਦੇ ਰਹਿਣਗੇ, ਪਰ ਧੰਨ ਗੁਰੂ ਕੇ ਸਿੱਖਾਂ ਨੇ ਆਪਣੇ ਤਨਾਂ ਉਤੇ ਆਰੇ ਫਰਾ ਲਏ। ਸੱਚ ਆ ਬਈ। ਨੁੱਕਰੇ ਖੜਾ ਜਲਾ ਦਿਓ। ਕਹਿਣ ਲੱਗਾ ਮਤੀ ਦਾਸ ਨਾ ਦੂਸਰੀ ਗੱਲ ਹੋਵੇ, ਜੋ ਕੁਝ ਇੱਛਿਆ ਹੀ ਮੰਗ ਮੈਥੋਂ, ਇਸੇ ਵਕਤ ਹਾਜ਼ਰ ਘੜੀ ਪਲ ਹੋਵੇ। ਭਾਈ ਸਾਹਿਬ ਨੇ ਮੋੜ ਜਵਾਬ ਦਿੱਤਾ, ਮੁਸ਼ਕਲ ਆਖਰੀ ਮੇਰੀ ਏ ਹੱਲ ਹੋਵੇ। ਜਦੋਂ ਸੀਸ ਮੇਰੇ ਤੇ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਦੇ ਵੱਲ ਹੋਵੇ, ਮੇਰਾ ਮੁਖ ਗੁਰੂ ਪਿੰਜਰੇ ਦੇ ਵੱਲ ਹੋਵੇ। ਤੇ ਤੱਕੋ ਜਰਾ, ਦੋ ਫੱਟਿਆਂ ਵਿੱਚ ਦੇ ਲਿਆ ਮਤੀ ਦਾਸ ਪਿਆਰਾ, ਝੱਟ ਜਲਾਦਾਂ ਰੱਖਿਆ ਉਹਦੇ ਸਿਰ ਤੇ ਆਰਾ। ਤਦ ਸਿੱਖ ਨੇ ਜਪ ਜੀ ਸਾਹਿਬ ਦਾ ਲੈ ਲਿਆ ਸਹਾਰਾ। ਉਹ ਚਿਰਦਾ ਚਿਰ ਰਿਹਾ, ਸਾਰੇ ਦਾ ਸਾਰਾ ਕੋਮਲ ਸਭ ਨੇ ਵੇਖਿਆ, ਇਹ ਖੂਨੀ ਕਾਰਾ। ਕੋਮਲ ਸਭ ਨੇ ਵੇਖਿਆ, ਇਹ ਖੂਨੀ ਕਾਰਾ। ਹੋ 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 ਹਾਂ। ਵਾ ਮਤੀ ਦਾਸ ਬਲਬੀਰ ਨੇ ਉਸ ਸ਼ਾਂਤੀ ਦੀ ਤਸਵੀਰ ਨੇ। ਵਾ ਮਤੀ ਦਾਸ ਬਲਬੀਰ ਨੇ ਉਸ ਸ਼ਾਂਤੀ ਦੀ ਤਸਵੀਰ ਨੇ। ਹੱਦ ਕੀਤੀ ਏ ਕੁਰਬਾਨੀ ਜਦ ਤੱਕ ਚੰਨ ਸੂਰਜ ਤਾਰੇ। ਜੱਗ ਤੇ ਅਮਰ ਕਹਾਣੀ ਜਦ ਤੱਕ ਚੰਨ ਸੂਰਜ ਤਾਰੇ। ਜੱਗ ਤੇ ਅਮਰ ਕਹਾਣੀ। ਵਾ ਮਤੀ ਦਾਸ ਬਲਬੀਰ ਨੇ ਜਲਾਦਾਂ ਨੇ ਕਸਾਈਆਂ ਨੇ ਜਾ ਕਰਕੇ ਤਿਆਰੀਆਂ। ਹੱਥਾਂ ਨੂੰ ਪੈਰਾਂ ਨੂੰ ਜੰਜੀਰਾਂ ਮਾਰੀਆਂ।
ਫੇਰ ਪੈਰਾ ਸੀ ਤਲਵਾਰ ਦਾ ਉਸ ਕਰੜੀ ਜਈ ਸਰਕਾਰ ਦਾ, ਪੈਰਾ ਸੀ ਤਲਵਾਰ ਦਾ ਉਸ ਕਰੜੀ ਜਈ ਸਰਕਾਰ ਦਾ, ਤੱਕ ਸੜ ਬਲ ਆਸ਼ਿਕ ਚੱਲਿਆ ਵਾਸ਼ਾਨ ਬੜੀ ਨਰਾਲੀ ਓ। ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਉਮਰ ਕਹਾਣੀ, ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਉਮਰ ਕਹਾਣੀ। ਵਾਹ ਮਤੀ ਦਾਸ ਬਲਬੀਰ ਨੇ ਬਨ ਕੇ ਸੀ ਫੱਟਿਆਂ ਚ ਕਿਹਾ ਜਲਾਦ ਨੇ, ਸਿੱਖਾਏ ਦੱਸ ਦੇ ਤੂੰ ਕੋਈ ਮੁਰਾਦ ਜੇ। ਜਦ ਆਰਾ ਸਿਰ ਤੇ ਧਰੋਗੇ ਕੰਮ ਸ਼ੁਰੂ ਆਪਣਾ ਕਰੋਗੇ, ਜਦ ਆਰਾ ਸਿਰ ਤੇ ਧਰੋਗੇ ਕੰਮ ਸ਼ੁਰੂ ਆਪਣਾ ਕਰੋਗੇ, ਆਰਾ ਸਿਰ ਤੇ ਧਰੋਗੇ ਕੰਮ ਸ਼ੁਰੂ ਆਪਣਾ ਕਰੋਗੇ। ਮੇਰਾ ਮੂੰਹ ਪਿੰਜਰੇ ਵੱਲ ਕਰ ਦਿਓ ਮੇਰੀ ਨਿਭ ਜੇ ਪ੍ਰੀਤ ਪੁਰਾਣੀ ਓ। ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਅਮਰ ਕਹਾਣੀ, ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਅਮਰ ਕਹਾਣੀ। ਵਾਹ ਮਤੀ ਦਾਸ ਬਲਬੀਰ ਨੇ ਹੋ ਕੇ ਟਹਿ ਗਿਆ ਭੋਗ ਜਪ ਜੀ ਦਾ ਵੀ ਪੈ ਗਿਆ। ਦੋ ਫਾੜ ਹੋ ਕੇ ਟਹਿ ਗਿਆ ਭੋਗ ਜਪ ਜੀ ਦਾ ਵੀ ਪੈ ਗਿਆ। ਜੋਤੀ ਸੰਗ ਜੋਤ ਸਮਾਨੀ ਜੋ ਪਾਣੀ ਦੇ ਸੰਗ ਪਾਣੀ ਓ। ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਅਮਰ ਕਹਾਣੀ, ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਅਮਰ ਕਹਾਣੀ। ਵਾਹ ਮਤੀ ਦਾਸ ਬਲਬੀਰ ਨੇ ਉਸ ਸ਼ਾਂਤੀ ਦੀ ਤਸਵੀਰ ਨੇ, ਮਤੀ ਦਾਸ ਬਲਬੀਰ ਨੇ ਉਸ ਸ਼ਾਂਤੀ ਦੀ ਤਸਵੀਰ ਨੇ। ਹੱਦ ਕੀਤੀ ਏ ਕੁਰਬਾਨੀ ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਅਮਰ ਕਹਾਣੀ, ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਅਮਰ ਕਹਾਣੀ। ਜਦ ਤੱਕ ਚੰਨ ਸੂਰਜ ਤਾਰੇ ਰਹੂ ਜਗ ਤੇ ਅਮਰ ਕਹਾਣੀ। ਵਾਹ ਮਤੀ ਦਾਸ ਬਲਬੀਰ ਨੇ ਹੋ। ਜਲਾਦ ਪੁੱਛਦੇ ਭਾਈ ਮਤੀ ਦਾਸ ਨੂੰ, ਤੁਸੀਂ ਕਹਿੰਦੇ ਸੀ ਆਰਾ ਹੌਲੀ ਹੌਲੀ ਫੇਰਿਓ ਬਾਣੀ ਪੜਨ ਦਾ ਆਨੰਦ ਲੈਣਾ। ਕਹਿੰਦੇ ਆਨੰਦ ਆਇਆ। ਕਹਿੰਦੇ ਬਹੁਤ ਆਇਆ। ਕਹਿੰਦੇ ਕਿੱਦਾਂ ਲੱਗਾ? ਕਹਿੰਦੇ ਆਰਾ ਪਿਆਰਾ ਲਖਤ ਹੈ ਕਾਰਾ ਕਰੋ ਬਣਾਏ, ਸਿਰ ਜਾਂਦਾ ਤੇ ਜਾਣਦੇ ਪਰ ਮੇਰਾ ਸਿੱਖੀ ਸਿਦਕ ਨਾ ਜਾਏ। ਅੱਜ ਕੰਮ ਉਲਟ ਹੋ ਗਿਆ। ਸਿੱਖੀ ਸਿਦਕ ਜਾਵੇ ਕੋਈ ਪਰਵਾਹ ਨਹੀਂ, ਬਸ ਸਾਡੀ ਕੁਰਸੀ ਨਾ ਜਾਵੇ। ਸੰਗਤ ਜੀ ਅੱਜ ਕੁਰਸੀਆਂ ਮਗਰ ਭੱਜਣ ਵਾਲਿਆਂ ਨੇ ਸਿੱਖ ਪੰਥ ਦਾ ਬੇੜਾ ਗਰਕ ਕੀਤਾ। ਅੱਜ ਲੀਡਰ ਪੰਜਾਬ ਦੇ ਖੋਖਲੇ ਨੇ, ਇਹ ਕਿੱਥੋਂ ਹੱਕ ਦਬਾ ਬਣ ਗਏ? ਇਹ ਤੇ ਪਖੰਡੀ ਸਾਧ ਨੂੰ ਦੇ ਮਾਫੀ, ਕਿੱਥੋਂ ਬੰਦੀ ਰਿਹਾ ਕਰਾ ਬਣ ਗਏ। ਖੈਰ ਇੱਕ ਵੱਖਰਾ ਮਜਮੂਨ ਹੈ ਮੇਰੇ ਕੋਲ 6 ਮਿੰਟ ਦਾ ਸਮਾਂ। ਇੱਕੋ ਛੰਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਕਹਿਣਾ। ਸੰਗਤ ਜੀ ਭਾਈ ਮਤੀ ਦਾਸ ਜੀ ਦਾ ਸਰੀਰ ਦੁਫਾੜ ਹੋ ਗਿਆ। ਜਿਵੇਂ 9ਵੇਂ ਮਹੱਲੇ ਦੇ ਸ਼ਲੋਕ ਗੁਰੂ ਕੇ ਪਿਆਰੇ ਪੜ੍ਹਦੇ ਹਨ ਭੋਗ ਦੇ ਸਮੇਂ, ਇਦਾਂ ਦੋਵਾਂ ਹਿੱਸਿਆਂ ਚੋਂ ਆਵਾਜ਼ਾਂ ਆ ਰਹੀਆਂ ਸੀ। ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਫਿਰ ਬਾਰੀ ਆ ਗਈ ਭਾਈ ਦਿਆਲੇ ਦੀ। ਭਾਈ ਦਿਆਲਾ ਘਰ ਜਿਆ ਕਹਿੰਦਾ ਗੱਲ ਸੁਣੋ,
ਤੁਸੀਂ ਮਤੀ ਦਾਸ ਨਹੀਂ ਚੀਰਿਆ, ਤੁਸੀਂ ਜ਼ੁਲਮੀ ਹਕੂਮਤ ਦੀਆਂ ਜੜਾਂ ਚੀਰ ਦਿੱਤੀਆਂ। ਕਹਿਣ ਲੱਗੇ ਸਿੱਖਾ ਤੇਰਾ ਸੁੰਦਰ ਮੁਖੜਾ ਕਾਹਨੂੰ ਅਜਾਈ ਜਾਨ ਗਵਾਉਨੇ, ਐਲਕਾਰ ਦੀ ਲੜਕੀ ਨਾਲ ਵਿਆਹਾਂਗੇ, ਵੱਡੇ ਵੱਡੇ ਨਵਾਬ ਐਲਕਾਰ ਤੇਰੇ ਅੱਗੇ ਝੁਕਿਆ ਕਰਨਗੇ। ਉਹ ਕਹਿਣ ਲੱਗਾ ਜਿਹੜਾ ਆਰਾ ਮੇਰੇ ਭਰਾ ਦੇ ਸਿਰ ਦੇ ਉੱਤੇ ਚੱਲ ਗਿਆ ਉਹ ਮੈਥੋਂ ਕਿਉਂ ਕੰਬਦਾ? ਤੇ ਕਹਿਣ ਲੱਗੇ ਤੇਰਾ ਹਸ਼ਰ ਉਹ ਤੋਂ ਵੀ ਮਾੜਾ ਕਰਾਂਗੇ। ਅੱਗ ਬਾਲ ਕੇ ਪਤੀਲਾ ਰੱਖ ਦਿੱਤਾ, ਵਿੱਚ ਪਾਣੀ ਪਾਇਆ, ਪਾਣੀ ਨੂੰ ਗੜਕਾ ਲੱਗਣਾ ਜਦੋਂ ਸ਼ੁਰੂ ਹੋ ਗਿਆ ਨਾ ਤੇ ਉਬਲਦੀ ਹੋਈ ਦੇਗ ਦੇ ਵਿੱਚ ਭਾਈ ਦਿਆਲੇ ਨੂੰ ਬਿਠਾ ਦਿੱਤਾ। ਭਾਈ ਦਿਆਲਾ ਗੁਰੂ ਨਾਨਕ ਦੀ ਬਾਣੀ ਪੜ੍ਹਦਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਸਿਮਰਿਓ ਜਾਸ ਵਿਸੰਬਰ ਏਕੈ, ਨਾਮ ਜਪਤ ਅਗੰਤ ਅਨੇਕੈ, ਸੁਖਮਨੀ ਸਾਹਿਬ ਦਾ ਜਾਪ ਕਰਦੇ ਆ। ਭਾਈ ਦਿਆਲਾ ਜੀ ਉਬਲਦੀ ਦੇਗ 'ਚ ਉਬਲ ਜਾਂਦੇ। ਵਾਹਿਗੁਰੂ। ਫਿਰ ਵਾਰੀ ਆਈ ਸਤੀਦਾਸ ਦੀ, ਰੂਹ 'ਚ ਲਪੇਟ ਕੇ ਅੱਗ ਲਾ ਕੇ ਸਾੜ ਦਿੱਤਾ। ਤੇ ਖਾਲਸਾ ਜੀ 11 ਨਵੰਬਰ ਦਿਨ ਵੀਰਵਾਰ 1675 ਤੇ ਦਿੱਲੀ ਦਾ ਚਾਂਦਨੀ ਚੌਂਕ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛਦੇ ਆ ਹਜੇ ਵੀ ਸਮਾਂ ਹੈ ਇਸਲਾਮ ਦੇ ਵਿੱਚ ਆ ਜਾਓ ਬਖਸ਼ੇ ਜਾਓਗੇ, ਤੇ ਮਹਾਰਾਜ ਕਹਿੰਦੇ ਜਿਹਦੇ ਸਿੱਖਾਂ ਨੂੰ ਡੁਲਾ ਨਹੀਂ ਸਕਿਆ ਉਹਦੇ ਗੁਰੂ ਨੂੰ ਡਲਾਉਣਾ ਚਾਹੁੰਦੇ। ਤੇ ਦਿੱਲੀ ਚਾਂਦਨੀ ਚੌਂਕ ਦੇ ਅੰਦਰ ਮਹਾਰਾਜ ਦਾ ਚੌਂਕੜਾ ਲੱਗਾ। ਜਲਾਲੋਦੀਨ ਉਹ ਜਲਾਦ ਸੀ ਸਮਾਣੇ ਦਾ, ਮਹਾਰਾਜ ਦੇ ਕੋਲ ਤੇ ਘਮਾਉਂਦਾ ਘਮਾਉਂਦਾ ਜਦੋਂ ਕੋਲ ਆਇਆ ਨਾ, ਮਹਾਰਾਜ ਕਹਿੰਦੇ ਜਲਾਲੋਦੀਨ ਆ ਤੇਗ ਦੇ ਡਰਾਵੇ ਨਾ ਦੇ, ਸ਼ਾਇਦ ਤੈਨੂੰ ਨਹੀਂ ਪਤਾ ਮੇਰਾ ਨਾਮ ਸੀ ਤਿਆਗਮਲ। ਜਦੋਂ ਮੇਰੀ ਤੇਗ ਚੱਲਦੀ ਵੇਖੀ ਮੇਰੇ ਬਾਪੂ ਨੇ ਗਲ ਦੇ ਨਾਲ ਲਾ ਕੇ ਕਿਹਾ ਸੀ ਤੁਸੀਂ ਤਿਆਗਮਲ ਨਹੀਂ, ਤੁਸੀਂ ਹੋ ਤੇਗ ਦੇ ਤਨੀ। ਕਹਿੰਦੇ ਮੈਂ ਤੇਗ ਤੇ ਕੱਢ ਲੈ, ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ, 100 ਤੇਗਾ ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾ। ਓਏ ਮੈਂ ਤਾਂ ਜੰਮਦਿਆਂ ਤੇਗਾਂ ਦੀ ਸ਼ਾਮਾਣੀ, ਵੇਖ ਬਾਪੂ ਦੇ ਪਹਿਨੀਆਂ 2 ਤੇਗਾ, ਮੇਰੇ ਪਿਤਾ ਦੀ ਲਕਬ ਬਹਾਦਰੀ ਤੇਰੇ ਹਾ ਪਰਖਦਾ, ਤੇਰਾ ਪਿਓ ਤੇਗਾ, ਹੁਣ ਵੀ ਵੇਖ ਲਈ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾ, ਉਹਦੀ ਤੇਗ ਚੋਂ ਇਹੋ ਜੀ ਤੇਗ ਨਿਕਲੂ ਲੱਖਾਂ ਲਵੇਗੀ ਤੇਰੀਆਂ ਖੋ ਤੇਗ। ਜਲਾਲੋਦੀਨ ਨੇ ਮਹਾਰਾਜ ਦੇ ਸੀਸ ਦੇ ਉੱਤੇ ਤੇਗ ਦਾ ਵਾਰ ਕਰ ਦਿੱਤਾ, ਸੀਸ ਧੜ ਤੋਂ ਅਲੱਗ ਹੋ ਗਿਆ। ਇੱਕ ਆਵਾਜ਼ ਗੁੰਜੀ, ਤਿਲਕ ਜੰਜੂ ਰਾਖਾ ਪ੍ਰਭਤਾ ਕਾ, ਕਿੰਨੋ ਵੱਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ, ਸੀਸ ਦਿਆ ਪਰ ਸਿਰ ਨਾ ਦਿਆ। ਧਰਮ ਬਚਾਇਆ ਦੁਨੀਆ ਤੋਂ ਨੇਰ ਮਟਾਇਆ, ਡੁੱਬਦਾ ਹੈ ਧਰਮ ਬਚਾਇਆ ਦੁਨੀਆ ਤੋਂ ਨੇਰ ਮਟਾਇਆ, ਡੁੱਬਦਾ ਹੈ ਧਰਮ ਬਚਾਇਆ ਦੁਨੀਆ ਤੋਂ ਨੇਰ ਮਟਾਇਆ, ਡੁੱਬਦਾ ਹੈ ਧਰਮ ਬਚਾਇਆ ਦੁਨੀਆ ਤੋਂ ਨੇਰ ਮਟਾਇਆ। ਸੀਸ ਦਾ ਜਗਾ ਕੇ, ਹਾਂ ਸੀਸ ਦਾ ਜਗਾ ਕੇ, ਸੀਸ ਦਾ ਜਗਾ ਕੇ ਸ਼ਮਾਦਾਨ, ਨੌਵੇਂ ਗੁਰ ਹੋ ਗਏ ਕੁਰਬਾਨ, ਨੌਵੇਂ ਗੁਰੂ ਹੋ ਗਏ ਕੁਰਬਾਨ। ਸਾਰੇ ਧਰਮਾਂ ਦਾ ਸਾਂਝਾ, ਹਾਂ ਦੁਨੀਆ ਤੇ ਵਿਰਲਾ ਵਾਂਝਾ ਸਾਰੇ ਧਰਮਾਂ ਦਾ ਸਾਂਝਾ, ਹੁੰਦਾ ਕੋਈ ਪੁਰਖ ਮਹਾਨ, ਨੌਵੇਂ ਗੁਰ ਹੋ ਗਏ ਕੁਰਬਾਨ, ਨੌਵੇਂ ਗੁਰ ਹੋ ਗਏ ਕੁਰਬਾਨ। ਧੀਗੋ ਜੋਰੀ ਹੋ ਜੰਜੂ ਸੀ ਤੋੜੇ ਜਾਂਦੇ ਹੋ, ਕਰ ਕਰਕੇ ਧੀਗੋ ਜੋਰੀ, ਹਾਂ ਹੋ
ਜੰਜੂ ਸੀ ਤੋੜੇ ਜਾਂਦੇ ਕਰ ਕਰਕੇ ਧੀਗੋ ਜੋਰੀ। ਸਤਿਗੁਰ ਨੇ ਗਲਾਂ 'ਚ ਪਾਈ ਅੰਦਰ ਦੀ ਵੱਟ ਕੇ ਡੋਰੀ। ਉਹ ਦੁਖੀਆਂ ਦੀ ਭੜ ਕੇ ਹਾਮੀ ਲਾ ਦਿੱਤੀ ਗਲੋਂ ਗਲਹਮੀ। ਦੁਖੀਆਂ ਦੀ ਭੜ ਕੇ ਹਾਮੀ ਲਾ ਦਿੱਤੀ ਗਲੋਂ ਗਲਹਮੀ। ਚੱਲ ਨਹੀਂ ਹੁੰਦਾ ਹਾਂ ਚੱਲ ਨਹੀਂ ਹੁੰਦਾ ਚੱਲ ਨਹੀਂ ਹੁੰਦਾ ਅਪਮਾਨ। ਨੌਵੇਂ ਗੁਰ ਹੋ ਗਏ ਕੁਰਬਾਨ। ਨੌਵੇਂ ਗੁਰ ਹੋ ਗਏ ਕੁਰਬਾਨ। ਨੌਵੇਂ ਗੁਰ ਹੋ ਗਏ ਹੋ ਕੁਰਬਾਨ। ਹਾਂ ਹਾਂ ਠੇਕੇ ਸਫੋਰ ਦਿੱਲੀ ਸਸੀਰ ਪ੍ਰਭਪੁਰ ਕੀਆ ਪਿਆਨ। तेग बहादुर सी किरिया करी न किन्हुआन। तेग बहादुर के चलत भयो जगत को शोक है सब जग भयो। जय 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 सुरलोक। अगां दा इतिहास कल दे दीवाना दे अंदर आप जियां दे नाल साझा करन दा यतन करांगे। समुचे प्रबंधकां दा धन्नवाद। गुरु के महान कीर्तनीए तिन्नों जथे पहुंच चुके आ। निग्गा जियों आया दिल दियां गहराइयां तो धन्नवाद। कोटान कोटान शुकर धन्नवाद साहिब श्री गुरु ग्रंथ साहिब महाराज जी दा ਜਿਹੜੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਨਦਰੋ ਨਦਰ ਨਿਹਾਲ ਕਰ ਰਹੇ ਆ। ਇੰਨੀਆਂ ਕੁ ਹਾਜ਼ਰੀਆਂ ਢਾਡੀ ਜਥੇ ਤੋਂ ਕਰਿਓ ਪ੍ਰਵਾਨ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਮਹਾਨ ਢਾਡੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਦਰਾ ਵਾਲੇ ਉਹਨਾਂ ਦਾ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਇਤਿਹਾਸ ਆਪ ਸੰਗਤਾਂ ਨਾਲ ਸਾਂਝਾ ਕੀਤਾ। ਸੋ ਦਾਸ ਬੇਨਤੀ ਕਰਦਾ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਕੀਰਤਨੀਏ ਜਥੇ ਗੁਰੂ ਘਰ ਦੇ ਵਿੱਚ ਪਹੁੰਚੇ ਨੇ 9:15 ਤੱਕ ਆਪ ਸੰਗਤਾਂ ਨੂੰ ਕੀਰਤਨ ਰਸ ਦੇ ਨਾਲ ਜੋੜਨਗੇ। ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, ਜਿਸ ਤਰ੍ਹਾਂ ਕਈ ਪਹਿਲਾਂ ਵੀ ਮੈਂ ਬੇਨਤੀ ਕੀਤੀ ਸੀ ਕਿ ਕੱਲ੍ਹ ਨੂੰ ਸ਼ਾਮ ਨੂੰ ਢਾਡੀ ਦਰਬਾਰ ਹੈ। ਸ਼ਾਮ 4:30 ਤੇ ਰਹਿਰਾਸ ਸਾਹਿਬ ਦੀ ਬਾਣੀ ਦੇ ਨਾਲ ਸ਼ਾਮ ਦਾ ਦੀਵਾਨ ਆਰੰਭ ਹੋਵੇਗਾ, ਜਿਸ ਦੇ ਵਿੱਚ ਪੰਥ ਦੇ ਮਹਾਨ ਢਾਡੀ ਆਪ ਸੰਗਤਾਂ ਨੂੰ ਢਾਡੀ ਦਾ ਸਰਵਿਸ ਕਰਾਉਣਗੇ। ਸੋ ਬੇਨਤੀ ਕਰਦੇ ਹਾਂ ਕੱਲ੍ਹ ਸ਼ਾਮ ਦੇ ਦੀਵਾਨਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਕਿ ਵੱਧ ਚੜ੍ਹ ਕੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੋ, ਜਿਸ ਦੇ ਵਿੱਚ ਗੁਰ ਇਤਿਹਾਸ ਦੇ ਨਾਲ ਨਾਲ ਸਿੱਖ ਇਤਿਹਾਸ, ਮੌਜੂਦਾ ਸੰਘਰਸ਼ ਦੇ ਵਿੱਚ ਜਿਹੜੇ ਯੋਧਿਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਆਪਾਂ ਉਹਨਾਂ ਯੋਧਿਆਂ ਦਾ ਇਤਿਹਾਸ ਸਰਵਣ ਕਰਾਂਗੇ। ਸੋ ਦਾਸ ਦਾ ਫਰਜ਼ ਸਿਰਫ ਇੰਨਾ ਹੁੰਦਾ ਹੈ ਕਿ ਆਪ ਸੰਗਤਾਂ ਨੂੰ ਆਉਣ ਵਾਲੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਦੇਣੀ। ਜਿੰਨਾ ਚਿਰ ਢਾਡੀ ਜਥੇ ਸਟੇਜ ਬਦਲਦੇ ਨੇ, ਆਪਣੇ ਸਾਜ਼ਾਂ ਨੂੰ ਸਾਂਭਦੇ ਨੇ, ਉਹਨਾਂ ਚਿਰ ਆਪ ਸੰਗਤਾਂ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲਈਦੀਆਂ ਨੇ। ਬਾਕੀ ਗੁਰਬਾਣੀ ਇਤਿਹਾਸ ਸਾਡੇ ਨਾਲੋਂ ਵੱਧ ਇਹ ਜਾਣਦੇ ਨੇ, ਆਪ ਸੰਗਤਾਂ ਨੂੰ ਸਰਵਣ ਕਰਾ ਸਕਦੇ ਨੇ। ਸੋ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਸਦਾ ਪੰਥ ਦੇ ਪ੍ਰਚਾਰਕਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਇਸੇ ਤਰ੍ਹਾਂ ਇਹ ਪੰਥ ਦਾ ਇਤਿਹਾਸ, ਗੁਰੂ ਦੀ ਬਾਣੀ ਸੰਗਤਾਂ ਨੂੰ ਕੀਰਤਨ ਰੂਪ ਦੇ ਵਿੱਚ ਢਾਡੀ ਰਾਸ ਦੇ ਵਿੱਚ ਸਰਵਣ ਕਰਾਉਂਦੇ ਰਹਿਣ। 100 ਜਥਿਆਂ ਪਾਸੋਂ 9:15 ਤੱਕ ਸ਼ਬਦ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਵਾਹਿਗੁਰੂ ਵਾਹਿਗੁਰੂ ਤੁਧ ਆਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਕੋਈ ਨਾ ਜਾਣੇ ਮੇਰਾ। ਨਿਮਾਣਿਆਂ ਦੇ ਮਾਣ ਗੁਰੂ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਨਿਆਸਰਿਓ ਕਾ ਆਸਰਾ। ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਤੂੰ मेरो प्यारो ता कैसी भूखा तू मेरो प्यार ता कैसी भूखा तू मेरो प्यार ता कैसी भूखा तू मेरो प्यार ता कैसी भूखा तू मन वसया लगे ना दुखा तू मन वसे लगे ना दुखा तू मेरो प्यार ता कैसी भूखा तू मेरो प्यार ता कैसी भूखा तू मेरो प्यार।
नौ निध तेरे सगल निधान, नौ निध तेरे सगल निधान, नौ निध तेरे सगल निधान, नौ निध तेरे सगल निधान। इच्छा पूरक रखे निधान, इच्छा पूरक रखे निधान, इच्छा पूरक रखे निधान। तू मेरो प्यार ता कैसी भूखा, तू मेरो प्यार ता कैसी भूखा। रे गम प गम धनि साने द प द म प प म ग रे ग ग रे सा। तू मेरो प्यार ता कैसी भूखा, तू मेरो प्यारो ता कैसी भूखा। जो तू कर है सोई परवान, जो तू कर है सोई परवान, जो तू जो तू जो तू जो तू कर है सोई परवान, जो तू कर है सोई परवान। सच्चे साहिब तेरा सच फरमान, साहिब तेरा सच फरमान। सच्चे साहिब तेरा सच फरमान। जां तुद भावे तां हर गुण गां, जां तुद भावे तां हर गुण गां। तेरे घर सदा सदा है न्याय, तेरे घर सदा सदा है न्याय। तेरे घर सदा सदा है न्याय। तू मेरा प्यार ता कैसी भूखा, तू मेरो प्यार ता कैसी भूखा, तू मेरो प्यार कैसी भूखा, तू मेरो प्यार ता कैसी भूखा। तू मेरो सनि सनि नि नि धनि ध ध ध प ध प प प म प म म ग म ग ग ग रे ग रे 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 सा नि सा ग म प म प सा ग म प म प। तू मेरो प्यार ता कैसी भूखा, तू मेरो प्यार। सच्चे साहिब अलख अभेद, साचे साहिब अलख अभेद, साचे साहिब अलख अभेद। हाँ सच्चे
ਸਾਜ ਸਾਹਿਬ ਅਲਖ ਅਪੇਵ ਅਲਖ ਅਪੇਵ ਅਲਖ ਸਾਜੇ ਸਾਜ ਅਲਖ ਅਭੇਵ ਨਾਨਕ ਲਾਇਆ ਲਾਗਾ ਸੇ ਨਾਨਕ ਲਾਇਆ ਲਾਗਾ ਸੇ ਨਾਨਕ ਲਾਇਆ ਲਗਾ ਸੇ ਲਾਇਆ ਲਗਾ ਸੇ ਨਾਨਕ ਲਾਗਾ ਸੇ ਤੂੰ ਮੇਰਾ ਪਿਆਰ ਤਾਂ ਕੈਸੇ ਹੋ ਤੂੰ ਮੇਰਾ ਪਿਆਰ ਤਾਂ ਕੈਸੇ ਹੋ ਤੂੰ ਮਨ ਵਸਿਆ ਲਗੈ ਨਾ ਦੁਖਾ ਤੂੰ ਮਨ ਵਸਿਆ ਲਗੈ ਨਾ ਦੁਖ ਤੂੰ ਮੇਰਾ ਪਿਆਰ ਤਾਂ ਕੈਸੇ ਹੋ ਤੂੰ ਮੇਰਾ ਪਿਆਰ ਤੂੰ ਮੇਰਾ ਪਿਆਰ ਤੂੰ ਮੇਰਾ ਪਿਆਰ ਤਾਂ ਕੈਸੇ ਦੁਖਾ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ ਰੈਣ ਗਵਾਈ ਸੋਏ ਦਿਵਸ ਗਵਾਇਆ ਖਾਏ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ ਹੀਰੇ ਜੈਸਾ ਜਨਮ ਹੈ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਕੌਡੀ ਬਦਲੇ ਜਾਏ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ नाम न जाने राम का ਨਾਮ ਨਾ ਜਾਣਿਆ ਰਾਮ ਕਾ नाम न जाने राम का नाम न जाने राम का मुड़े
फिर पाछे पछताए रे, फिर पाछे पछताए रे। अनता धन धरणी धरे, अनता धन धरणी धरे। अंत ना चाहे आ जाए, अंत ना चाहे आ जाए। अंत को चाहन जो गए, अंत को चाहन जो गए। से आए अंत गवाए, से आए अंत गवाए। रैन गवाए सोए के दिवस गवाया। रैन गवाए सोए के दिवस गवाया खाए। आपन लिया जे मिले, आपन लिया जे मिले। ता सबको भागट होए, ता सबको भागट हो। कर्मायों पर निबड़े, कर्मायों पर निबड़े। कर्मा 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 कर्मा। कर्मा ओ पद निबड़े, कर्मायों पर निबड़े, कर्मायों पर निबड़े। जेलो चे सबको, जेलो चे सबको। नानक करना जिनकी नानक करना जिनकी नानक करना जिनकी नानक करना जिनकी सोई सार करे, सोई सार करे। हुक्म न जापी कसम का, हुक्म न जापी कसम का। किस
किसे बढ़ाई दे, किसे बढ़ाई दे, रैन गवाए सोए के दिवस गवाया का, रैन गवाए सोए के दिवस गवाया का। हीरे जैसा जन्म है, हीरे जैसा जन्म है, कौड़ी बदले जाए, कौड़ी बदले जाए, रैन गवाए सोए के दिवस गवाया का, रैन गवाए सोए के दिवस गवाया, दिवस गवाया का, दिवस गवाया का। हे रब हे सस, हे रब हे सस, हे करना निध, हे रब हे सस, हे करना निध, हे रब हे सस, हे करना निध। मेरी अभय बिनती सुन लीजिए, मेरी अभय बिनती सुन लीजिए, हे रब हे सस, हे करना निध, हे रब हे सस, हे करना निध। और न मांगत हाँ तुम ते कछ चाहत हो, चित में सोई कीजै। और न मांगत हाँ तुम ते कछ चाहत हो, चित में सोई कीजै। चाहत हो चित में सोई कीजै, हे रब हे सस, हे करना निध, हे रब हे रब हे सस, हे करना मेरी अभय बिनती सुन लीजै, मेरी अभय बिनती सुन लीजै, हे रब हे सस, हे करना निध, हे
रब रब हे सास हे करुणा शास्त्रन सो अत हिरण भीतर जूझ मरो तो साच पतिया शास्त्रन सो अत हिरण पीतर जूझ मरो तो साच पति जय शास्त्रन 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 सो अत हिरण भीतर जूझ मरो तो साच पति जय संत सहाय सदा जग मांगे कृपा कर श्याम ए है बर संत सहाय सदा जग मांगे कृपा कर श्याम ए है बर कृपा कर श्याम ए है बर दीजय हे रब हे सस हे करुणा हे रब सस करुणा मेरी अभय बिनती सुन लीजय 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 मेरी बेनती सुन लीजय मेरी अभय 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 बिनती सुन लीजय मेरी अभय बिनती सुन लीजय मेरी अभय बिनती
ਮੇਰੀ ਅਭੈ ਬਿਨਤੀ ਸੁਣ ਲੀਜੈ, ਮੇਰੀ ਅਭੈ ਬਿਨਤੀ ਸੁਣ ਲੀਜੈ, ਮੇਰੀ ਅਭੈ ਬੇਨਤੀ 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 ਸੁਣ ਲੀਜੈ। ਹੇ ਰਬ ਹੇ ਰੱਬ ਹੇ ਸਸ ਸੱਸ। ਹੇ ਕਰੁਣਾ ਨਿਧ, ਹੇ ਰਬ ਰੱਬ ਹੇ ਸਸ ਸੱਸ। ਹੇ ਕਰੁਣਾ ਨਿਧ, ਮੇਰੀ ਅਭੈ ਬਿਨਤੀ ਸੁਣ ਲੀਜੈ, ਮੇਰੀ ਅਭੈ ਬਿਨਤੀ ਸੁਣ ਲੀਜੈ। ਹੇ ਰਬ ਹੇ ਰੱਬ ਹੇ ਸਸ ਸੱਸ। ਕਰੁਣਾ ਹੇ ਰਬ ਹੇ ਸਸ, ਮੇਰੀ ਅਭੈ ਮੇਰੀ ਅਭੈ ਬਿਨਤੀ ਸੁਣ ਲੀਜੈ, ਮੇਰੀ ਅਭੈ ਕਰੁਣਾ ਨਿਧ। ਹੇ ਰਬ ਹੇ ਸਸ ਹੇ ਕਰੁਣਾ ਨਿਧ, ਹੇ ਕਰੁਣਾ ਨਿਧ, ਹੇ ਕਰੁਣਾ ਗੁਰੂ ਰੂਪ ਗੁਰ ਪਿਆਰੀ ਸਾਧ ਸੰਗਤ, ਵੱਡਿਆਂ ਭਾਗਾਂ ਵਾਲੇ ਹੋ, ਤਨਤਾ ਦੇ ਯੋਗ ਹੋ, ਜੋ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਸੱਜ ਬੈਠ ਕਰਕੇ ਕੀਰਤਨ ਦੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਦਸਰਿਆਂ ਤੋਂ ਬਾਅਦ ਬਹੁਤ ਹੀ ਪਿਆਰੇ, ਬੜੇ ਹੀ ਸੁਰੀਲੇ ਕੀਰਤਨੀ ਆਪ ਜੀ ਨੂੰ ਕੀਰਤਨ ਰਾਹੀਂ ਸਰਚਾਰ ਕਰਨਗੇ। ਭਾਈ ਹਰਬਲਜੀਤ ਸਿੰਘ ਜੀ, ਭਾਈ ਤਨਵੀਰ ਸਿੰਘ ਜੀ ਆਪ ਜੀ ਨੂੰ ਕੀਰਤਨ ਰਾਹੀਂ ਸਰਚਾਰ ਕਰਨਗੇ। ਉਹਨਾਂ ਪਾਸੋਂ ਇੱਦਾਂ ਹੀ ਇਕਾਗਰ ਦੇ ਬਖਸ਼ਦਿਆਂ ਹੋਇਆ ਕੀਰਤਨ ਸਰਵਰ ਕਰਨਾ ਹੈ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਕਰੋ ਕਿਰਪਾ ਵਾਹਿਗੁਰੂ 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 ਗੁਰੂ ਵਾਹਿਗੁਰੂ ਪਿਆਰਾ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ ਤੇਰੇ ਭਗਤ ਸੋਹੇ ਦਰਬਾਰੇ ਤੇਰੇ ਭਗਤ ਸੋਏ ਦਰਬਾਰੇ ਭਗਤ ਸੋਹੇ ਦਰਬਾਰੇ ਭਗਤ ਸੋਏ ਦਰਬਾਰੇ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ ਪਾਵ ਕੰਡਨ ਦੁਖ ਪੰਜਨ ਸੁਆਮੀ ਪਾਵ ਕੰਡਨ ਦੁਖ ਪੰਜਨ ਸੁਆਮੀ ਭਗਤ ਵਸ਼ਲ ਲੰਕਾਰੇ ਭਗਤ ਵਚਨ ਨਿਰੰਕਾਰੇ ਕੋਟ ਪਰਾਦ ਮਿਟੇ ਕਿਨ ਪੀਤਰ ਕੋਟ ਪਰਾਤ ਮਿਟੈ ਖਿਨ ਪੀਤਰ ਹੀ ਕੋਟ ਪਰਾਦ ਮਿਟੇ ਕਿਨ ਪੀਤਰ
ਭਗਤ ਸੋਹੇ ਦਰਬਾਰੇ ਤੇਰੇ ਭਗਤ ਸੋਹੇ ਦਰਬਾਰੇ ਜੀ ਭਗਤ ਸੋਹੇ ਦਰਬਾਰੇ ਭਗਤ ਸੋਹੇ ਦਰਬਾਰੇ ਤੇਰਾ ਥਾਨ ਸੁਹਾਵਾ ਰੂਪ ਸੁਹਾਵਾ मेरा मन लागा है राम प्यारे मेरा मन लागा है राम प्यारे लागा है राम प्यारे ਲਾਗਾ ਹੈ ਰਾਮ ਪਿਆਰੇ दीन दयाल करी प्रभ कृपा ਦੀਨ ਦਿਆਲ ਕਰੀ ਪ੍ਰਭ ਕਿਰਪਾ दिवस कीने पंच दुतारे ਵਸ ਕੀਨੇ ਪੰਚ ਦੁਤਾਰ तेरा थान सुहावा रूप सुहावा तेरा थान ਸੁਹਾਵਾ ਰੂਪ ਸੁਹਾਵਾ तेरे भगत सोहे दरबारे तेरे भगत सोहे ਦਰਬਾਰੇ भगत सोहे दरबारे ਭਗਤ ਸੋਹੇ ਦਰਬਾਰੇ तेरा थान सुहावा रूप सुहावा जी तेरा थान ਸੁਹਾਵਾ रूप सुहावा तेरा थान सुहावा रूप सुहावा रूप सुहावा तेरा थान सुहावा ਰੂਪ ਸੁਹਾਵਾ तेरे भगत सोए दरबारे ਤੇਰੇ ਭਗਤ ਸੋਹੇ ਦਰਬਾਰੇ सर्ब जिया के दाते स्वामी सर्ब जिया के दाते स्वामी कर कृपा ले उबारे कर कृपा ਲੈ ਹੋਇ ਉਬਾਰੇ तेरा थान सुहावा रूप सुहावा ਤੇਰਾ ਥਾਨ ਸੁਹਾਵਾ ਰੂਪ ਸੁਹਾਵਾ जी तेरा थान सुहावा रूप सुहावा तेरा वर्ण न जापै रूप न लखीए ਵਰਨ ਨਾ ਜਾਪੈ ਰੂਪ ਨਾ ਲਖੀਐ तेरा वर्ण न जापै रूप
ਕੁਦਰਤ ਕੌਣ ਵਿਚਾਰੇ, ਤੇਰੀ ਕੁਦਰਤ ਕੌਣ ਵਿਚਾਰੇ। ਜਲ ਤਲ ਮਈਲ ਰਵਿਆ ਸਰਬ ਠਾਈ, ਜਲ ਥਲ ਮਹੀਲ ਰਵਿਆ ਸਰਬ ਠਾਈ। ਜੀ ਜਲ ਤਲ ਮਈਲ ਰਵਿਆ ਸਰਬ ਠਾਈ, ਜਲ ਥਲ ਮਹੀਲ ਰਵਿਆ ਸਰਬ ਠਾਈ। ਅਗਮ ਰੂਪ ਗਿਰਦਾਰੇ, ਅਗਮ ਰੂਪ ਗਿਰਦਾਰ। ਤੇਰਾ ਥਾਨ ਸੁਹਾਵਾ, ਰੂਪ ਸੁਹਾਵਾ, ਤੇਰਾ ਦਾਨ ਸੁਹਾਵਾ, ਰੂਪ ਸੁਹਾਵਾ। ਤੇਰੇ ਭਗਤ ਸੋਹੇ ਦਰਬਾਰੇ, ਤੇਰੇ ਭਗਤ ਸੋਹੇ ਦਰਬਾਰੇ। ਭਗਤ ਸੋਹੇ ਦਰਬਾਰੇ, ਭਗਤ ਸੋਹੇ ਦਰਬਾਰੇ। ਤੇਰਾ ਥਾਨ ਸੁਹਾਵਾ, ਰੂਪ ਸੁਹਾਵਾ, ਜੀ ਤੇਰਾ ਥਾਨ ਸੁਹਾਵਾ, ਰੂਪ ਸੁਹਾਵਾ। ਕੀਰਤ ਕਰ ਹੈ ਸਗਲ ਜਨ ਤੇਰੀ, ਕੀਰਤ ਕਰ ਹੈ ਸਗਲ ਜਨ ਤੇਰੀ। ਕੀਰਤ ਕਰ ਹੈ ਸਗਲ ਜਨ ਤੇਰੀ, ਤੂੰ ਅਬਨਾਸੀ ਪੁਰਖ ਮੁਰਾਰੇ, ਤੂੰ ਬਨਾਸੀ ਪੁਰਖ ਮੁਰਾਰੇ। ਜਿਉ ਪਾਵੇ ਤਿਉ ਰਾਖੋ ਸੁਆਮੀ, ਜੋ ਪਾਵੇ ਤਿਉ ਰਾਖੋ ਸੁਆਮੀ। ਜਿਉ ਪਾਵੇ ਤਿਉ ਰਾਖੋ ਸੁਆਮੀ, ਜੋ ਪਾਵੇ ਤਿਉ ਰਾਖੋ ਸੁਆਮੀ। ਜਨ ਨਾਨਕ ਸ਼ਰਨ ਦੁਆਰੇ, ਜਨ ਨਾਨਕ ਸਰਨ ਦੁਆਰੇ। ਤੇਰਾ ਤਾਨ ਸੁਹਾਵਾ, ਰੂਪ ਸੁਹਾਵਾ, ਜੀ ਤੇਰਾ ਦਾਨ ਸੁਹਾਵਾ, ਰੂਪ ਸੁਹਾਵਾ। ਤੇਰੇ ਭਗਤ ਸੋਹੇ ਦਰਬਾਰੇ, ਤੇਰੇ ਭਗਤ ਸੋਹੇ ਦਰਬਾਰੇ। ਭਗਤ ਸੋਹੇ ਦਰਬਾਰੇ, ਭਗਤ ਸੋਹੇ ਦਰਬਾਰੇ। ਤੇਰਾ ਤਾਨ ਸੁਹਾਵਾ, ਰੂਪ ਸੁਹਾਵਾ, ਜੀ ਤੇਰਾ ਦਾਨ ਸੁਹਾਵਾ, ਰੂਪ ਸੁਹਾਵਾ। ਤਾਨ ਸੁਹਾਵਾ, ਰੂਪ ਸੁਹਾਵਾ, ਥਾਨ ਸੁਹਾਵਾ, ਰੂਪ ਸੁਹਾਵਾ। ਤੇਰਾ ਤਾਨ ਸੁਹਾਵਾ, ਰੂਪ ਸੁਹਾਵਾ, ਤੇਰਾ ਥਾਨ ਸੁਹਾਵਾ, ਰੂਪ ਸੁਹਾਵਾ। ਤੇਰਾ ਤਾਨ ਸੁਹਾਵਾ, ਰੂਪ ਸੁਹਾਵਾ, ਜੀ ਤੇਰਾ ਦਾਨ ਸੁਹਾਵਾ, ਰੂਪ ਸੁਹਾਵਾ। ਜੀ ਤੇਰਾ ਤਾਨ ਸੁਹਾਵਾ, ਰੂਪ
ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ। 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 ਜੀ ਆਪੇ ਤਰਸ ਪਿਓਈ। ਆਪੇ ਤਰਸ ਪਿਓਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਤਰਸ ਪਿਆ ਮੈਂ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਜੀ ਤਰਸ ਪਿਆ ਮਿਹਰਾਮਤ ਹੋਈ। ਤਰਸ ਪਿਆ ਮੈਂ ਰਾਮਤ ਹੋਈ। ਸਤਿਗੁਰ ਸੱਜਣ ਮਿਲਿਆ। ਸਤਿਗੁਰ ਸੱਜਣ ਮਿਲਿਆ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੈ ਹਰਿਆ। ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੈ ਹਰਿਆ। ਜੀ ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੈ ਹਰਿਆ। ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੈ ਹਰਿਆ। ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ। ਜੀ ਤਨ ਮਨ ਥੀਵੈ ਹਰਿਆ। ਤਨ ਮਨ ਥੀਵੈ ਹਰਿਆ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ
ਵਾਹਿਗੁਰੂ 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 ਸਾਰੀ ਸੰਗਤ ਕਰੋ ਕਿਰਪਾ। ਵਾਹਿਗੁਰੂ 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 ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ ਜੀ ਮੈਨੂੰ ਜੋਗ ਕੀਤੋ ਮੈਨੂੰ ਜੋਗ ਜੀ ਮੈਨੂੰ ਜੋਗ ਇੱਕ ਵਾਰੀ ਸਾਰੀ ਸੰਗਤ ਅੱਗੇ ਅੱਗੇ ਜਥਾ ਤੇ ਮਗਰ ਆਪ ਸਰਬੱਤ ਸਾਧ ਸੰਗਤ ਹਾਜ਼ਰੀ ਲਵਾਉਣੀ, ਕਿਉਂਕਿ ਭਈ ਪ੍ਰਾਪਤ ਮਾਨੁਕ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਪਾਂ ਸਾਰਿਆਂ ਨੇ ਰਲ ਮਿਲ ਕੇ ਹਾਜ਼ਰੀ ਲਵਾਉਣੀ ਹੈ ਜੀ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ ਤੇਰਾ ਕੀਤਾ ਜਾਤੋ ਨਾਹੀ ਜੀ ਮੈਨੂੰ ਜੋਗ ਕੀਤੋ ਕਰੋ ਕਿਰਪਾ ਸਾਰੇ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਤੇ ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ ਜੀ ਆਪੇ ਤਰਸ ਪਇਓਈ ਆਪੇ ਸਰਸ ਪਿਓਈ ਜੀ ਆਪੇ ਤਰਸ ਪਇਓਈ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਕੀਤੋ ਮੈਨੂੰ ਜੋਗ ਕੀਤੋ ਮੈਨੂੰ ਜੋਗ ਕੀਤੋ ਜੋਗ ਕੀਤੋਈ ਮੈਨੂੰ ਜੋਗ ਕੀਤੋਈ ਆਓ ਹੁਣ ਅਤੀ ਸਤਿਕਾਰਯੋਗ ਪੰਥ ਦੇ ਸੁਰੀਲੇ ਕੀਰਤਨੀਏ ਔਰ ਗੁਣਵਾਨ ਤੇ ਵਿਦਵਾਨ ਕੀਰਤਨੀਏ ਭਾਈ ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ, ਉਹਨਾਂ ਪਾਸੋਂ ਹਰ ਜਸ ਕੀਰਤਨ ਸਰਵਣ ਕਰਦੇ ਹਾਂ ਜੀ। ਭੁੱਲਾਂ ਚੁੱਕਾਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਸਤਿਗੁਰੂ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੀ ਹੋਈ ਗੁਰੂ ਪਿਆਰੀ ਸਾਧ ਸੰਗਤ, ਮਾਲਕ ਜੀ ਦੀ ਬੜੀ ਅਪਾਰ ਕਿਰਪਾ ਤਰਸ ਵਰਤ ਰਿਹਾ ਹੈ। ਆਪ ਜੀ ਪੰਥ ਦੇ ਬੜੇ ਸੁਰੀਲੇ ਕੀਰਤਨੀਆਂ ਪਾਸੋਂ ਕੀਰਤਨ ਸਰਵਣ ਕਰ ਰਹੇ ਸੀ। ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਯੂਕੇ ਵਾਲੇ, ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਬੜੇ ਪਿਆਰ ਦੇ ਨਾਲ ਆਪ ਜੀ ਨੂੰ ਕੀਰਤਨ ਸਰਵਣ ਕਰਵਾਇਆ ਹੈ। ਥੋੜਾ ਜਿਹਾ ਸਮਾਂ ਹੋਰ ਬਾਕੀ ਹੈ। ਆਪ ਜੀ ਨੇ ਸਾਰਿਆਂ ਨੇ ਇਸੇ ਤਰ੍ਹਾਂ ਇਕਾਗਰ ਹੋ ਕੇ ਟਿਕਾ ਵਿੱਚ ਬੈਠ ਕੇ ਕੀਰਤਨ ਨੂੰ ਸਰਵਣ ਕਰਨਾ ਹੈ, ਗਾਇਨ ਕਰਨਾ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਕੋਸ਼ਿਸ਼ ਕਰਿਆ ਕਰੋ, ਯਤਨ ਕਰਿਆ ਕਰੋ, ਜਿੱਥੇ ਕੀਰਤਨ ਸਰਵਣ ਕਰਦੇ ਹੋ ਨਾ, ਨਾਲ ਕੀਰਤਨ ਗਾਇਨ ਕਰਿਆ ਕਰੋ, ਕਿਉਂਕਿ ਇਹ ਜਿਹੜਾ ਮਨ ਹੈ ਨਾ ਜੀ, ਇਹ ਬੜਾ ਚੰਚਲ ਹੈ। ਇਹਨੂੰ ਟਿਕਾ ਦੇ ਵਿੱਚ ਲਿਆਉਣ ਵਾਸਤੇ, ਸੁਰਤੀ ਬਿਰਤੀ ਨੂੰ ਟਿਕਾ ਵਿੱਚ ਲਿਆਉਣ ਵਾਸਤੇ ਸਤਿਗੁਰੂ ਜੀ ਦੀ ਬਾਣੀ ਨੂੰ ਗਾਇਨ ਕਰਾਂਗੇ ਨਾ, ਤੇ ਜਿਹੜਾ ਇਹ ਮਨ ਚੰਚਲ ਹੈ, ਇੱਧਰ ਉੱਧਰ ਦੌੜਦਾ ਹੈ, ਇਹ ਟਿਕਾ ਵਿੱਚ ਆ ਜਾਂਦਾ ਹੈ। ਸੋ ਯਤਨ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ, ਕੀਰਤਨ ਸਿਰਫ ਕੰਨ ਰਚਨਾ ਰਹਿ ਜਾਵੇ। ਜਿੱਥੇ ਸ਼ਬਦ ਨੂੰ ਸਰਵਣ ਕਰਨਾ ਹੈ, ਨਾਲ ਗਾਇਨ ਕਰਿਆ ਕਰੋ, ਹੋਰ ਆਨੰਦ ਬਣੇਗਾ। ਆਓ ਸਾਰੇ ਪਿਆਰ ਨਾਲ ਜੁੜ ਕੇ ਕੀਰਤਨ ਦੀ ਹਾਜ਼ਰੀ ਭਰੀਏ ਜੀ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ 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 ਸਾਹਿਬ ਜੀ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾ। ਇਹਾ ਪਾਈ ਇਹਾ ਪਾਈ ਮੁਦਾਤੜੀ, ਨਿਤ ਹਿਰਦੈ ਰਖਾ ਸਮਾਨ। ਨਿਤ ਹਿਰਦੈ ਰਖਾ ਸਮਾਨ। ਜਨਮ ਜਨਮ ਕੇ ਦੁਖ ਨਿਵਾਰੇ, ਸੂਕਾ ਮਨ ਸਾਧਾਰੇ। जन्म जन्म के दुख निवारे
दर्शन पेटत होत निहाना, हर का नाम विचारे। दर्शन पेटत होत निहाना, हर का नाम विचारे। हर हर नाम औखद मुख देवै, हर हर नाम औखद मुख देवै। काटे जम की फंदा, मेरा वैद गुरु गोबिंदा, वैद गुरु गोबिंदा, मेरा वैद गुरु गोबिंदा, वैद गुरु गोबिंदा। समरथ पुरख पूरन विधाते, आपे करने हारा, आपे करने हारा। समरथ पुरख पूरन विधाते, आपे अपना दास हर आप उबारिया, नानक नाम आधारा, नानक नाम आधारा। हर हर नाम औखद मुख देवै, हर हर नाम औखद मुख देवै। काटे जम की फंदा, मेरा वैद गुरु गोबिंदा, वैद गुरु गोबिंदा, मेरा वैद गुरु गोबिंदा, वैद गुरु गोबिंदा। जन्म जन्म के दुख निवार, हाँ सुका मन सादारे। दर्शन पेटत होत निहाला, हर का नाम विचारे। दर्शन पेटत होत निहाला, मिलो प्यारे जिया, प्रभ किया तुम्हारा दिया। मिलो प्यारे जिया, तुम्हारा दिया। प्रभ किया तुम्हारा दिया, प्रभ किया तुम्हारा दिया, प्रभ किया तुम्हारा दिया, तुम्हारा दिया, प्रभ किया तुम्हारा दिया। मिलो प्यारे जिया, प्रभ किया तुम्हारा दिया। मिलो प्यारे जिया, प्रभ किया तुम्हारा दिया। मिल मेरे प्रीतमा जियो, तुद पे खड़ी निमाणी कर कृपा। मिल मेरे प्रीतमा जियो, तुद बिन खड़ी निमाणी। मिल मेरे प्रीतमा जियो, तुद पे खड़ी निमाणी।
ਮੈਂ ਨੈਣੀ ਨੀਂਦ ਨਾ ਆਵੇ ਜੀਓ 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 ਪਾਵੇ ਅੰਨ ਨਾ ਪਾਣੀ ਆਵੇ ਅੰਨ ਨਾ ਪਾਣੀ ਮਿਲ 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 ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਵਾਣੀ ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਮਾਨ ਸਮਰਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ ਆਪੇ ਕਰਨੇ ਹਾਰਾ ਆਪਣਾ ਦਾਸ ਹਰ ਆਪ ਉਬਾਰਿਆ ਨਾਨਕ ਨਾਮ ਅਧਾਰਾ ਨਾਨਕ ਨਾਮ ਅਦਾਰਾ ਹਰ ਹਰ ਨਾਮ ਔਖਦ ਮੁਖ ਦੇਵੈ ਕਰ ਕਿਰਪਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੇ ਜਮ ਕੀ ਫਲਦਾ ਮੇਰਾ ਬੈਦ ਗੁਰੂ ਗੋਬਿੰਦਾ ਬੈਦ ਗੁਰੂ ਗੋਬਿੰਦਾ ਮੇਰਾ ਬੈਦ ਗੁਰੂ ਗੋਬਿੰਦਾ ਬੈਦ ਗੁਰੂ ਗੋਬਿੰਦਾ ਬੈਦ ਗੁਰੂ ਗੋਬਿੰਦਾ ਬੈਦ ਗੁਰੂ ਗੋਬਿੰਦਾ हम अवगण भरे एक गुण नाही अमृत छाड़ बिखे बिख खाई हम अवगण भरे एक गुण नाही अमृत छाड़ बिखे बिख खाही एक अरदास पाठ कीरत की ਇੱਕ ਅਰਦਾਸ ਪਾਠ ਕੀਰਤ ਕੀ एक अरदास पाठ कीरत की गुरु रामदास राखो शरणाई गुरु रामदास राखो शरणाई राखो शरणाई राखो शरणाई राखो शरणाई राखो शरणाई गुरु रामदास ਰੱਖੋ ਸ਼ਰਨਾਈ गुरु रामदास राखो शरणाई माया मोह परम पै भूले सुत दारा
ਪ੍ਰੀਤ ਲਗਾਈ। ਮਾਇਆ ਮੋਹ ਪਰਮ ਤੇ ਭੂਲੇ ਸੁਤ ਦਾਰਾ ਸੋ ਪ੍ਰੀਤ ਲਗਾਈ। ਇੱਕ ਅਰਦਾਸ ਪਾਠ ਕੀਰਤ ਅਰਦਾਸ ਪਾਠ ਕੀਰਤ ਕੀ ਇੱਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਰੱਖੋ ਸਰਨਾਈ ਰਾਖੋ ਸ਼ਰਣਾਈ। ਰਾਖੋ ਸ਼ਰਣਾਈ। ਰਾਖੋ ਸ਼ਰਣਾਈ। ਰੱਖੋ ਸਰਨਾਈ ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਰਾਖੋ ਸ਼ਰਣਾਈ। ਰਾਖੋ ਸ਼ਰਣਾਈ। ਗੁਰ ਰਾਮਦਾਸ ਜੀ ਰੱਖੋ ਸਰਨਾਈ ਗੁਰ ਰਾਮਦਾਸ ਜੀ ਰਾਖੋ ਸ਼ਰਣਾਈ। ਗੁਰ ਰਾਮਦਾਸ ਰੱਖੋ ਸਰਨਾਈ ਗੁਰ ਰਾਮਦਾਸ ਇੱਕ ਅਰਦਾਸ ਪਾਠ ਕੀਰਤ ਕੀ। ਜੀ ਇੱਕ ਅਰਦਾਸ ਪਾਠ ਕੀਰਤ ਇੱਕ ਅਰਦਾਸ ਪਾਠ ਕੀਰਤ। ਅਰਦਾਸ ਪਾਠ ਕੀਰਤ ਕੀ। ਜੀ ਰਾਖੋ ਸ਼ਰਣਾਈ। ਗੁਰ ਰਾਮਦਾਸ ਰੱਖੋ ਸਰਨਾਈ ਗੁਰ ਰਾਮਦਾਸ ਧੰਨ ਧੰਨ ਰਾਮਦਾਸ ਗੁਰ ਜੀ। ਧੰਨ ਧੰਨ ਰਾਮਦਾਸ ਧੰਨ ਧੰਨ ਰਾਮਦਾਸ ਗੁਰ ਵਾਹ ਵਾਹ ਵਾਹ। ਧੰਨ ਧੰਨ ਕਰੋ ਕਿਰਪਾ ਸਾਰੇ। ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨ ਸਵਾਰਿਆ। ਜਿਨ ਸਿਰਿਆ ਤਿਨ ਸਵਾਰਿਆ ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ। ਰਾਮਦਾਸ ਗੁਰ ਇੱਕ ਉਤਮ ਪਲ ਸੁਣਿਓ ਗੁਰ ਸੰਗਤ ਤੇ ਮਿਲਤ ਜਮ ਤਰਾਸ ਮਿਟਾਈ। ਇੱਕ ਉਤਮ ਇੱਕ ਉਤਮ ਪੰਥ ਇੱਕ ਉਤਮ
ਇੱਕ ਉਤਮ ਪੰਥ ਸੁਨਿਓ ਗੁਰ ਸੰਗਤ। ਸਾਗਾ ਮਾ ਪਾ ਨੀ ਪਾ ਨੀ ਪਾ ਨੀ ਗਾ ਸਾ ਨੀ ਪਾ ਸਾ ਪਾਣੀ ਸਾਗਾ ਗਾ ਪਾਣੀ ਸਾਗਾ ਗਾ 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 ਸਾਗਾ ਪਾ ਸਾਗਾ ਪਾ ਇੱਕ ਉਤਮ ਪੰਥ ਸੁਣਿਓ ਗੁਰ ਸੰਗਤ ਤੇਹ ਮਿਲਤ ਜਮ ਤਰਾਸ ਮਿਟਾਈ ਇੱਕ ਅਰਦਾਸ ਪਾਠ ਕੀਰਤ ਕੀ ਅਰਦਾਸ ਪਾਠ ਕੀਰਤ ਕੀ ਇੱਕ ਅਰਦਾਸ ਪਾਠ ਕੀਰਤ ਕੀ ਇੱਕ ਅਰਦਾਸ ਕੀਰਤ ਕੀ ਗੁਰ ਰਾਮਦਾਸ ਰੱਖੋ ਸ਼ਰਨਾਈ ਗੁਰ ਰਾਮਦਾਸ ਰੱਖੋ ਸ਼ਰਨਾਈ ਰੱਖੋ ਸ਼ਰਨਾਈ ਰੱਖੋ ਸ਼ਰਨਾਈ ਰੱਖੋ ਸ਼ਰਨਾਈ ਰੱਖੋ ਸ਼ਰਨਾਈ ਗੁਰ ਰਾਮਦਾਸ ਰੱਖੋ ਸ਼ਰਨਾਈ ਗੁਰ ਰਾਮਦਾਸ ਰੱਖੋ ਸ਼ਰਨਾਈ ਰੱਖੋ ਸ਼ਰਨਾਈ ਰੱਖੋ ਸ਼ਰਨਾਈ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਭਜ ਮਨ ਮੇਰੇ ਏਕੋ ਨਾਮ ਭਜ ਮਨ ਮੇਰੇ ਏਕੋ ਨਾਮ ਜੀ ਤੇਰੇ ਕੇ ਆਵੇਗਾ ਜੀ ਤੇਰੇ ਕੇ ਆਵੇਗਾ ਭਜ ਮਨ ਮੇਰੇ ਏਕੋ ਨਾਮ ਭਜ ਮਨ ਮੇਰੇ ਏਕੋ ਨਾਮ हर सिमरत तेरी जाए बनाए सरब कल्याण बसै मामया
ਸਿਮਰਤ ਜਾਵੇ ਭਲਾ ਸਰਬ ਕਲਿਆਣ ਵਸੈ ਮਨ ਆਏ ਜੀ ਤੇਰੇ ਕੇ ਆਵੇ ਕਾ ਜੀ ਤੇਰੇ ਕੇ ਆਵੇ ਕਾ ਭਜ ਮਨ ਮੇਰੇ ਏਕੋ ਨਾਮ ਭਜ ਮਨ ਮੇਰੇ ਏਕੋ ਨਾਮ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਨਾਮ ਸ੍ਰੀ ਵਾਹਿਗੁਰੂ ਰੈਣ ਦਿਨਸ ਗੁਣ ਗਾਵਨ ਕਾ ਗੁਰਪੂਰੇ ਕਾ ਨਿਰਮਲ ਮੰਤਾ ਰੈਣ ਦਿਨਸ ਗੁਣ ਗਾਓ ਅਨੰਤਾ ਰਹਿਣ ਦਿਨਸ ਗੁਣ ਗਾਓ ਅਨੰਤਾ ਗੁਰਪੂਰੇ ਕਾ ਪੂਰੇ ਕਾ ਨਿਰਮਲ ਮੰਤਾ ਰਹਿਣ ਦਿਨਸ ਗੁਣ ਗਾਓ ਅਨੰਤਾ ਰਹਿਣ ਦਿਨਸ ਗੁਣ ਗਾਓ ਗੁਣ ਗਾ ਰਹਿਣ ਦਿਨਸ ਗੁਣ ਗਾਓ ਅਨੰਤਾ ਗੁਰਪੂਰੇ ਕਾ ਨਿਰਮਲ ਮੰਤਾ ਜੀ ਤੇਰੇ ਕੇ ਆਵੇ ਕਾ ਜੀ ਤੇਰੇ ਆਵੇ ਕਾ ਭਜ ਮਨ ਮੇਰੇ ਏਕੋ ਨਾਮ ਭਜ ਮਨ ਮੇਰੇ ਏਕੋ ਨਾਮ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਆਖਾਂ ਜੀਵਾ ਵਿਸਰੇ ਮਰ ਜਾਓ ਆਖਾਂ ਜੀਵਾ ਵਿਸਰੇ ਮਰ ਜਾਓ ਆਖਣ ਆਖਾ ਸਾਚਾ ਨਾਮ ਆਖਣ ਸਾਚਾ ਜੀ ਆਖਣ ਆਖਾ ਸਾਚਾ ਨਾਮ ਜੀ ਆਖਣ ਆਖਾ ਸਾਚਾ ਨਾਮ ਆਖਾ ਜੀਵਾ ਵਿਸਰੇ ਮਰ ਜਾਓ ਆਖਾ ਜੀਵਾ ਵਿਸਰੇ ਮਰ ਜਾਓ ਸੋ ਕਿਉਂ ਵਿਸਰੇ ਜਿਨ ਸਭ ਕਿਛ ਦੀਆ ਸੋ ਕਿਉਂ ਵਿਸਰੇ ਜੇ ਜੀਵਨ ਜੀਆ ਸੋ ਕਿਉਂ ਵਿਸਰੇ ਜਿਨ ਸਭ ਕਿਛ ਦੀਆ ਸੋ ਕਿਉਂ ਵਿਸਰੇ ਜੇ ਜੀਵਨ ਜੀਆ ਸੋ ਕਿਉਂ ਵਿਸਰੇ ਜੇ ਕਾਲ ਨਾ
न पाने सो क्यों बिसरे जे किया जाने सो क्यों बिसरे जे काल न पाने सो क्यों बिसरे जे किया जाने सो क्यों बिसरे जिन सब किछ दिया सो क्यों बिसरे जे जीवन जिया छोड़ पा एक टेकरा महापदार्थ अमृत रस चा जी तेरे के आएगा जी तेरे आवेगा पज मन मेरे एको नाम करो कृपा पज मन मेरे एको नाम बेखम सागर तेई जन तरे नानक जानो दसरे गरे गरे दसरे गरे गरे सा दसरे गरे ग प गरे गरे सा दस प ग गरे गरे सा दस सरे ग प द सा दस द प ग प गरे सरे सा पगा प ग नीद पगा सरे गा गरे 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 सदा सरे गरे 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 रे रे सा बेखम सागर तेई जन तरे नानक जा को नदर करे जी तेरे के आवेगा जी तेरे आवेगा पज मन मेरे एको नाम पज मन मेरे एको नाम जी तेरे के आएगा जी तेरे आएगा पज मन मेरे एको नाम पज मन मेरे एको नाम पज मन मेरे एको राम कली महला तीजा इतनी कीर्तन की सेवा आप जी ने प्रवान कर लेनी जी। कीर्तन करते हैं बेअंत प्रकार दी भुल्लां हो जाती हैं, आप संगत बख्शणयोग हो। कुटान कुट शुकराना धन धन साहिब श्री गुरु ग्रंथ ਸਾਹਿਬ महाराज जी का जिन्हों की मुकद्दस गोद जुड़ बैठ के बड़े प्यार दे नाल हरजत सरवण किया गायन किया जी। आप सारी सरबत संगत का बहुत धन्यवाद ਜਿਹੜੇ बड़े लमेरे समय तो बड़े ਇਕਾਗਰ मन हो के कीर्तन ਸਰਵਣ कर रहे हो गायन कर रहे हो। प्रबंधक सजना का बहुत धन्यवाद जिन्हों का बड़ा सुंदर उपराला ये हर साल आप संगत में जोड़न का होंदा है। समूह स्टाफ का सारे ही मेरे वीरां का जिन्हों का बड़ा सुंदर उपराला है। दासरां नूं आप जी छोटी बख्शिश करो। गज बज के फतेह बुलाओ दिओ असीस। वाहिगुरू जी का खालसा वाहिगुरू जी की फतेह। भाई साहब भाई तबनीर सिंह जी चंडीगढ़ वाले, भाई साहब भाई करनजीत सिंह जी यूके वाले, भाई साहब भाई हरबलजीत सिंह जी USA वाले, तिन्ना जथिਆਂ ਦਾ बहुत बहुत धन्यवाद करते हैं।
ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਸੋ ਕੱਲ ਸਵੇਰੇ 9 ਵਜੇ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣੇ ਹਨ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਗੁਰੂ ਘਰ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਕੱਲ ਸ਼ਾਮ ਨੂੰ ਢਾਡੀ ਦਰਬਾਰ ਹੈ। ਸੋ ਕੱਲ ਸ਼ਾਮ ਦੇ ਦੀਵਾਨਾਂ ਦੇ ਵਿੱਚ ਢਾਡੀ ਆਪ ਸੰਗਤਾਂ ਨੂੰ ਗੁਰ ਇਤਿਹਾਸ ਸਿੱਖ ਇਤਿਹਾਸ ਦੇ ਨਾਲ ਜੋੜਨਗੇ। ਸੋ ਆਓ ਇਸ ਦੇ ਨਾਲ ਹੀ ਅੱਜ ਦੇ ਦੀਵਾਨ ਦੀ ਸਮਾਪਤੀ ਹੈ ਜੀ। ਅਰਦਾਸ ਵਿੱਚ ਜੁੜਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। भगवंत सगल समगरी तुमरै सूतर धारी, तुम ते होए सो आज्ञाकारी। तुमरी गात मित तुम ही जानी, नानक दास सदा कुर्बानी। बोलो जी वाहिगुरु वाहिगुरु, एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती सिमर कै गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंद नो सिमरो श्री हर आए। श्री हर कृष्ण ते आइयै, जे डिठा सब दुख जाए। तेग बहादुर सिमरै करना निधि आवे धाए, सब थाई होए सहाय। दसवें पातशाह गुरु गोबिंद सिंह साहिब जी सब थाई होए सहाय। दसां पातशाहियां दी जोत श्री गुरु ग्रंथ साहिब जी दे पाठ दिदार का ध्यान करके बोलो जी। पंजां प्यारियां चौं साहिबजादियां 40 मुक्तियां हटियां जपियां तपियां। जिन्हां नाम जपिया वंड के छकिया, देग चलाई तेग वाही देख के अंडिट कीता। तिन्हां प्यारियां सचियारियां दी कमाई दा ध्यान करके खालसा जी बोलो जी। जिन्हां ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। प्रथम है सरबत खालसा जी की अरदास है जी। सरबत खालसा जी को वाहिगुरु वाहिगुरु वाहिगुरु। चित आवे, चित आवन का सदका सर्व सुख होवे। जहाँ जहाँ खालसा जी साहिब, तहाँ तहाँ रक्षिया रियायत। देग तेग फतेह बिरद की पैज पंथ की जी। श्री साहिब जी सहाय। खालसा जी के बोल बाले बोलो जी। सिखां नूं सिखी दान, केस दान, रहत दान, विवेक दान, वसाह दान, भरोसा दान, दाना सिर दान, नाम दान। श्री अमृतसर जी दे दर्शन इशनान। चौंकियां झंडे बुंगे जुगो जुगिया टल। धर्म का जयकार बोलो जी। सिखां दा मानीवा मत उची, मत पादे राखी आप अकाल पुरख वाहिगुरु। अपने पंथ दे सदा सहाई दतार पिता जीओ। श्री ननकाना साहिब ते होर गुरद्वारियां गुरधामां तो जिन्हां तो खालसा पंथ नूं विछोड़िया गया जी। खुले दर्शन ददार ते सेवा संभाल दा दान खालसा जी नूं बख्श। हे नमाणियां दे मान, निताणियां दे तान, निओटियां दी ओर सतगुरु जी। आप जी दे चरण कमलां अंदर अरदास बेनती है जी। पातशाह जी संध्या दे टाइम आप जी दे हजूर सोदार रहराज साहिब जी दे पाठ कीते गए। रब्बी बाणी दे कीर्तन होए, कथा विचारां होईयां, ढाडी वारां गाईयां गईयां। पातशाह जी बाणी पढ़दियां, सेवा करदियां, आप जी दे चरण परसदियां होईयां भुल्लां गलतियां दी खिमा करनी। सरबत संगत दियां हाजरियां दर ते प्रवान करनियां। कदम कदम लेखे लाउणे,
ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਪਾਤਸ਼ਾਹ ਜੀਓ, ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ ਤੇ ਪ੍ਰਵਾਨ ਕਰਨੀ, ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਹਾਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਛਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਾਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੁਮਰੀ ਸਰਣ ਤੁਮਹਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਧਾਰਨ ਸੁਵਰਨੀ ਖੜ ਰਤਨ ਜੜਾਵੇ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾਉ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕਾਉ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧਨ ਹਮਾਰਾ ਮੀਤ ਰਹਾਉ, ਮਨ ਬਿਲਾਸ ਭਏ। ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ।
ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗੌੜੀ ਦੀਪਕੀ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਹਿਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ। ਤਿਤ ਕਰ ਗਾਵੋ ਸੋਹਿਲਾ ਸਿਵਰੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਿਤ ਸੋਹਿਲਾ ਸਦਾ ਸੁਖ ਹੋਏ ਰਹਾਓ। ਨਿਤ ਨਿਤ ਜੀਅੜੇ ਸਮਾਲੇ ਦੇਖੇਗਾ ਦੇਵਨ ਹਾਲ। ਤੇਰੇ ਦਾਨਾ ਕੀਮਤ ਨਾ ਪਵੈ ਤਿਸ ਦਾਤੇ ਕੌਣ ਸੁਮਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਅਸੀਂ ਸੜਿਆ ਜਿਉ ਹੋਵੈ ਸਾਹਿਬ ਸਿਉ ਮੇਲ। ਕਹਿਰ ਕਹਿਰ ਇਹੋ ਪਾਹੋ ਚਾ ਸਦੜੇ ਨਿਤ ਪਵਨ। ਸਦਣ ਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਰਾਗ ਆਸਾ ਮਹਲਾ ਪਹਿਲਾ। ਛੇ ਕਹਿਰ ਛੇ ਗੁਰ ਛੇ ਉਦੇਸ। ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ। ਸੋ ਘਰ ਰਾਖ ਵਡਾਈ ਤੋਇ ਰਹਾਉ। ਵਿਸਵੇ ਚਸਿਆ ਕੜਿਆ ਪੈਰਾ ਥਿਤੀ ਵਾਰੀ। ਮਾਉ ਹੋਆ ਸੂਰਜ ਕੋ ਰੁਤ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦੀ ਪਕ ਬਨੇ। ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਾਵ ਖੰਡਨਾ ਤੇਰੀ ਆਰਤੀ। ਅਨਹਤਾ ਸੋਦਵਾ ਜੰਤ ਪਹਿਰੀ ਰਹਾਉ। ਸਹਸ ਤਾਉ ਨੈਨ ਨਨ ਨੈਨ ਹੈ ਤੋਇ ਕਾਉ। ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ। ਸਹਸ ਤਵ ਗੰਧਿਵ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ। ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਹਿਤ ਮਨੋ ਅੰਦਿਨੋ ਮੋਹਿ ਆਹੇ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਕਾਓ। ਹੋਏ ਜਾਤੇ ਤੇਰੇ ਨਾਇ ਵਾਸਾ। ਰਾਗ ਗੌੜੀ ਪੂਰਬੀ ਮਹੱਲਾ ਚੌਥਾ। ਕਾਮ ਕਰੋਧ ਨਗਰ ਬੋ ਪਰਿਆ। ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ। ਮਨ ਹਰਲਿ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁਨ ਵੱਡਾ ਹੈ। ਕਰ ਡੰਡਾਉਤ ਪੁਨ ਵੱਡਾ ਹੈ ਰਹਾਉ। ਸਾਕਤ ਹਰ ਸਾਧਨਾ ਜਾਣਿਆ। ਤਿਨੰਤਰ ਹਉ ਮੈਂ ਕੰਡਾ ਹੈ। ਜਿਉ ਜਿਉ ਚਲਹਿ ਚੁਵੈ ਦੁਖ ਪਾਵਹਿ। ਜਮ ਕਾਲ ਸਹਿ ਹੈ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ। ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ। ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ। ਹਰ ਰਾਖ ਰਾਖ ਵਡ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ। ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਸੰਤ ਟਹਿਲ ਕੀ ਬੇਲਾ। ਇਹਾਂ ਖਾਟ ਚਲੋ ਹਰ ਲਾਹਾ। ਆਗੇ ਵਸਨ ਸੁਹੇਲਾ। ਆਉਦ ਘਟੈ ਦਿਨਸ ਰਹਿਣਾ ਰੇ। ਮਨ ਗੁਰ ਮਿਲ ਕਾ ਸਵਾਰੇ ਰਹਾਉ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ। ਬ੍ਰਹਮ ਗਿਆਨੀ ਜਿਸ ਹੈ ਜਗਾਏ ਪੀ ਆਵੈ। ਇਹੋ ਰਸਕਤ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜਹੁ। ਹਰ ਗੁਰ ਤੇ ਮਨ ਹੈ ਵਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ। ਬਾਹੁਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ। ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ। ਮੋਕੋ ਕਰ ਸੰਤਨ ਕੀ ਤੂਰੇ। ਅੰਤਰ ਜਾਮੀ ਪੁਰਖ ਵਿਧਾਤੇ। ਸਰਧਾ
ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾ ਨਿਦ ਆਵੇ ਧਾਈ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਹੇ ਨਵਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਆਪ ਜੀ ਦੇ ਹਜੂਰ ਸੋਲਾ ਸਾਹਿਬ ਦੀ ਬਾਣੀ ਦੇ ਪਾਠ ਕੀਤੇ ਗਏ। ਆਪ ਜੀ ਦੇ ਸਰੂਪ ਦੀ ਟਹਿਲ ਸੇਵਾ ਕੀਤੀ ਗਈ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਆਪ ਜੀ ਦੇ ਸੁਖ ਆਸਣ ਤਿਆਰ ਹਨ। ਸੁਖ ਆਸਨਾਂ 'ਤੇ ਬਿਰਾਜਮਾਨ ਹੋਵੋ ਜੀ। ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲੇ ਫੇਰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਧਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ, ਸੋ ਥਾਨ ਪਾਲਿਆ ਲੈ ਧੁਰਮੁਖ ਲਾਵਾਂ। ਧੁਰਮੁਖ ਲਾਵਾਂ ਗੁਰ ਸਿੱਖਾਂ ਕੀ ਕਾਲ ਥਾਏ। ਜਿਨ ਹਰ ਨਾਮ ਤੇ ਆਵਾਂ, ਨਾਮ ਤੇ ਆਵਾਂ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਪੂਜ ਕਰਾਵਾਂ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਆਪਣਾ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਓ ਇਹੋ ਨਾਨਕ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਬਿਨ ਰਹਿਣ ਨ ਜਾਏ, ਓਟ ਗਹੀ ਹਰ ਚਰਨ ਨਿਵਾਸੇ। ਭੈ ਪਵਿੱਤਰ ਸਰੀਰਾ, ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ। ਗੁਰ ਸਬਦੀ ਮਨ ਧੀਰਾ, ਬਰਸੈ ਅੰਮ੍ਰਿਤ ਧਾਰ ਬੂੰਦ ਸੁਹਾਵਣੀ। ਸਾਜਨ ਮਿਲੇ ਸਹਿਜ ਸੁਭਾਏ, ਹਰ ਸੋ ਪ੍ਰੀਤ ਬਣੀ। ਹਰ ਮੰਦਰ ਆਵੈ ਜਾਂ ਪ੍ਰਭ ਭਾਵੈ, ਧਨ ਊਬੀ ਗੁਣ ਸਾਰੀ।
ਘਰ ਕਰ ਕੰਤ ਰਵੈ ਸੁਹਾਗਣ, ਹਉ ਕਿਉ ਕੰਤ ਵਿਸਾਰੀ। ਊਨਵ ਘਨ ਛਾਏ ਬਰਸ ਸੁਪਾਏ, ਮਨ ਤਨ ਪ੍ਰੇਮ ਸੁਖਾਵੈ। ਨਾਨਕ ਵਰਸੈ ਅੰਮ੍ਰਿਤ ਬਾਣੀ, ਕਰ ਕਿਰਪਾ ਘਰ ਆਵੈ। ਚੇਤ ਬਸੰਤ ਭਲਾ, ਭਵਰ ਸੁਹਾਵੜੇ। ਬਨ ਫੂਲੇ ਮੰਝ ਬਾਰ, ਮੈਂ ਪਿਰ ਕਰ ਬਾਹੜੈ। ਪਿਰ ਘਰ ਨਹੀਂ ਆਵੈ, ਧਨ ਕਿਉ ਸੁਖ ਪਾਵੈ। ਬਿਰਹਿ ਵਿਰੋਧ ਤਨ ਸੀਜੈ, ਕੋਕਿਲ ਅੰਬ ਸੁਹਾਵੀ ਬੋਲੈ। ਕਿਉ ਦੁਖ ਅੰਕ ਸਹੀਜੈ, ਭਵਰ ਭਵੰਤਾ ਫੂਲੀ ਡਾਲੀ। ਕਿਉ ਜੀਵਾ ਮਰ ਮਾਏ, ਨਾਨਕ ਚੇਤ ਸਹਿਜ ਸੁਖ ਪਾਵੈ। ਜੇ ਹਰ ਵਾਰ ਘਰ ਧਨ ਪਾਏ, ਵੈ ਸਾਖ ਭਲਾ ਸਾਖਾ ਵੇਸ ਕਰੇ। ਧਨ ਦੇਖੈ ਹਰ ਦਵਾਰ, ਆਵਹੁ ਦਇਆ ਕਰੇ। ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੁੱਲੋ। ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੈ ਢੋਲੋ। ਦੂਰ ਨ ਜਾਨਾ ਅੰਤਰ ਮਾਨਾ, ਹਰ ਕਾ ਮਹਿਲ ਪਛਾਨਾ। ਨਾਨਕ ਵੈ ਸਾਖੀ ਪ੍ਰਭ ਭਾਵੈ, ਨਾਨਕ ਵੈ ਸਾਖੀ ਪ੍ਰਭ ਪਾਵੈ। ਸੁਰਤ ਸ਼ਬਦ ਮਨ ਮਾਨਾ, ਮਾਹੋ ਜੇਠ ਭਲਾ। ਪ੍ਰੀਤਮ ਕਿਉ ਬਿਸਰੈ, ਥਲ ਤਾਪਹਿ ਸਰ ਭਾਰ। ਸਾ ਧਨ ਬਿਨੋ ਕਰੈ, ਧਨ ਬਿਨੋ ਕਰੇਂਦੀ। ਗੁਣ ਸਾਰੇਂਦੀ, ਗੁਣ ਸਾਰੀ ਪ੍ਰਭ ਭਾਵਾ। ਸਾਚੈ ਮਹਿਲ ਰਹਿ ਬੈਰਾਗੀ, ਆਵਣ ਦੇਹ ਤਯਾਵਾ। ਨਿਮਾਣੀ ਨਿਤਾਣੀ, ਹਰ ਬਿਨ ਕਿਉ ਪਾਵੈ ਸੁਖ ਮਹਿਲੀ। ਨਾਨਕ ਜੇਠ ਜਾਣੈ ਤਿਸ ਜੈਸੀ, ਕਰਮ ਮਿਲੈ ਗੁਣ ਗਹਿਲੀ। ਆਸਾੜ ਭਲਾ ਸੂਰਜ ਗਗਨ ਤਪੈ, ਧਰਤੀ ਦੂਖ ਸਹੈ। ਸੋਖੈ ਅਗਨ ਭਖੈ, ਅਗਨ ਰਸ ਸੋਖੈ। ਮਰੀਐ ਧੋਖੈ, ਭੀ ਸੋ ਕਿਰਤ ਨਾ ਹਾਰੀ। ਰਥ ਫਿਰੈ ਛਾਇਆ ਤਨ ਤਾਕੈ, ਟੀਡ ਲਵੈ ਮੰਝ ਬਾਰੇ। ਅਵਗਣ ਬਾਦ ਚਲੀ ਦੁਖ ਆਗੈ, ਸੁਖ ਤਿਸ ਸਾਚ ਸਮਾਲੇ। ਨਾਨਕ ਜਿਸਨੋ ਇਹ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਸਾਵਣ ਸਰਸ ਮਨਾ, ਘਣ ਵਰਸਹਿ ਰੁਤ ਆਏ। ਮੈਂ ਮਨ ਤਨ ਸਹੁ ਭਾਵੈ, ਪਿਰ ਪਰਦੇਸ ਸਿਧਾਏ। ਪਿਰ ਘਰ ਨਹੀਂ ਆਵੈ, ਮਰੀਐ ਹਾਵੈ। ਦਾਮਨ ਚਮਕ ਡਰਾਏ, ਸੇਜ ਅਕੇਲੀ ਖਰੀ ਦੁਹੇਲੀ। ਮਰਨ ਭਇਆ ਦੁਖ ਮਾਏ, ਹਰ ਬਿਨ ਨੀਂਦ ਭੂਖ ਕਹ ਕੈਸੀ। ਕਾਪੜ ਤਨ ਨਾ ਸੁਖਾਵੈ, ਨਾਨਕ ਸਾ ਸੁਹਾਗਣ ਕੰਤੀ। ਪਿਰ ਕੈ ਅੰਕ ਸਮਾਵੈ, ਭਾਦੋਂ ਭਰਮ ਭੁੱਲੀ। ਭਰ ਜੋਬਨ ਪਛੁਤਾਣੀ, ਜਲ ਥਲ ਨੀਰ ਭਰੇ। ਬਰਸ ਰੁਤੇ ਰੰਗ ਮਾਣੀ, ਬਰਸੈ ਨਿਸ ਕਾਲੀ। ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਪ੍ਰਿਉ ਪ੍ਰਿਉ ਚਵੈ ਬਬੀਹਾ ਬੋਲੇ, ਭਯੰਗਮ ਫਿਰਹਿ ਡਸੰਤੇ। ਮੱਛਰ ਡੰਗ ਸਾਇਰ ਭਰ ਸੋ ਭਰ, ਬਿਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚਲੋ ਗੁਰ ਆਪਣੇ, ਜਹ ਪ੍ਰਭ ਤਹ ਹੀ ਜਾਈਐ। ਅਸੁਨ ਆਓ ਪਿਰਾ, ਸਾ ਧਨ ਝੂਰ ਮੋਈ। ਤਾਂ ਮਿਲੀਐ ਪ੍ਰਭ ਮੇਲੇ, ਦੂਜੈ ਪਾਏ ਖੋਈ।
ਝੂਠ ਬਗੁਤੀ ਤਾਂ ਪਰਮੁਤੀ, ਕੁਕਹ ਕਾਹ ਸੇ ਫੁੱਲੇ, ਆਗੈ ਕਾਮ ਪਿਛੈ ਰੁਤ ਜਾਡਾ, ਦੇਖ ਚਲਤ ਮਨ ਡੋਲੇ, ਦਹਿਦਸ ਸਾਖ ਹਰੀ ਹਰੀਆਵਲ, ਸਹਿਜ ਪਕੈ ਸੋ ਮੀਠਾ, ਨਾਨਕ ਅਸਨ ਮਿਲਹੁ ਪਿਆਰੇ, ਸਤਿਗੁਰ ਭੈ ਬਸੀਠਾ, ਕਤਕ ਕਿਰਤ ਭਇਆ ਜੋ ਪ੍ਰਭ ਪਾਇਆ, ਦੀਪਕ ਸਹਿਜ ਬਲੈ ਤਤ ਜਲਾਇਆ, ਦੀਪਕ ਰਸ ਤਿਲ ਧਨ ਪਿਰ ਮੇਲੋ, ਧਨ ਉਮਾ ਹੈ ਸਰਸੀ, ਅਵਗਣ ਮਾਰੀ ਮਰੈ ਨਾ ਸੀਜੈ, ਗੁਣ ਮਾਰੀ ਤਾਂ ਮਰਸੀ, ਨਾਮ ਭਗਤ ਦੇ ਨਿਜ ਘਰ ਬੈਠੇ, ਅਜਹਤ ਨਾੜੀ ਆਸਾ, ਨਾਨਕ ਮਿਲਹੁ ਕਪਟ ਦਰ ਖੋਲਹੁ, ਏਕ ਘੜੀ ਖਟ ਮਾਸਾ, ਮੰਗਰ ਮਾਹੋ ਭਲਾ ਹਰ ਗੁਣ ਅੰਕ ਸਮਾਵੈ, ਗੁਣਵੰਤੀ ਗੁਣ ਰਵੈ, ਮੈਂ ਪਿਰ ਨਿਹਚਲ ਭਾਵੈ, ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਇਆ, ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਪਾਇਆ, ਗੀਤ ਨਾਦ ਕਵਿਤ ਕਵੈ ਸੋਣਾ, ਰਾਮ ਨਾਮ ਦੁਖ ਭਾਗੈ, ਨਾਨਕ ਸਾ ਧਨ ਨਾਹ ਪਿਆਰੀ, ਅਬ ਭਗਤੀ ਪਿਰ ਆਗੈ, ਪੋਖ ਤੁਖਾਰ ਪੜੈ, ਵਣ ਤ੍ਰਿਣ ਰਸ ਸੋਖੈ, ਆਵਤ ਕੀ ਨਾਹੀ ਮਨ ਤਨ ਵਸਹਿ ਮੁਖੇ, ਮਨ ਤਨ ਰਵ ਰਹਿਆ ਜਗ ਜੀਵਨ, ਗੁਰ ਸਬਦੀ ਰੰਗ ਮਾਣੀ, ਅੰਡਜ ਜੇ ਰਜ ਸੇ ਤਜ ਉਤ ਭੁਜ, ਘਟ ਘਟ ਜੋਤ ਸਮਾਣੀ, ਦਰਸ਼ਨ ਦੇਹੁ ਦਇਆ ਪਤ ਦਾਤੇ, ਗਤ ਪਾਵ ਮਤ ਦੇਹ, ਨਾਨਕ ਰੰਗ ਰਵੈ ਰਸ ਰਸੀਆ, ਹਰ ਸਿਉ ਪ੍ਰੀਤ ਸਨੇਹ, ਮਾਗ ਪੁਨੀਤ ਭਈ ਤੀਰਥ ਅੰਤਰ ਜਾਣਿਆ, ਸਾਜਨ ਸਹਿਜ ਮਿਲੇ ਗੁਣ ਗਹਿ ਅੰਕ ਸਮਾਨਿਆ, ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾ ਸਰਨਾਵਾ, ਗੰਗ ਜਮਨਉ ਤਹ ਬੇਣੀ ਸੰਗਮਾ, ਸਾਤ ਸਮੁੰਦ ਸਮਾਵਾ, ਪੁੰਨ ਦਾਨ ਪੂਜਾ ਪਰਮੇਸ਼ਰ, ਜੁਗ ਜੁਗ ਏਕੋ ਜਾਤਾ, ਨਾਨਕ ਮਾਗ ਮਹਾ ਰਸ ਹਰ ਜਪ, 68 ਤੀਰਥ ਨਾਤਾ, ਫਲ ਗੁਣ ਮਨ ਰਹਸੀ, ਪ੍ਰੇਮ ਸੁਭਾਇਆ, ਅਨ ਦਿਨ ਰਹਸ ਭਇਆ, ਆਪ ਗਵਾਇਆ, ਮਨ ਮੋਹ ਚੁਕਾਇਆ ਜਾ ਤਿਸ ਪਾਇਆ, ਕਰ ਕਿਰਪਾ ਕਰ ਆਓ, ਬਹੁਤੇ ਵੇਸ ਕਰੀ ਪਰ ਬਾਜਹੁ, ਮਹਿਲੀ ਲਹਾ ਨ ਥਾਓ, ਹਾਰ ਡੋਰ ਰਸ ਪਾਟ ਪਟੰਬਰ, ਫਿਰ ਲੋੜੀ ਸਿੰਗਾਰੀ, ਨਾਨਕ ਮੇਲ ਲਈ ਗੁਰ ਆਪਣੈ, ਘਰ ਵਰ ਪਾਇਆ ਨਾਰੀ, ਬੇਦਸ ਮਹਾਰੁਤੀ, ਥਿਤੀ ਵਾਰ ਭਲੇ, ਘੜੀ ਮੂਰਤ ਪਲ ਸਾਚੀ, ਆਏ ਸਹਿਜ ਮਿਲੇ, ਪ੍ਰਭ ਮਿਲੇ ਪਿਆਰੇ, ਕਾਰਜ ਸਾਰੇ, ਕਰਤਾ ਸਭ ਬਿਦ ਜਾਣੈ, ਜਿਨ ਸੀ ਗਾਰੀ ਤਿਸਹਿ ਪਿਆਰੀ, ਮੇਲ ਭਇਆ ਰੰਗ ਮਾਣੈ, ਘਰ ਸੇਜ ਸੁਹਾਵੀ ਜਾਂ ਪਿਰ ਰਾਵੀ, ਗੁਰਮੁਖ ਮਸਤਕ ਭਾਗੋ, ਨਾਨਕ ਅਹਨਸ ਰਾਵੈ ਪ੍ਰੀਤਮਾ, ਹਰ ਵਰ ਥਿਰ ਸੁਹਾਗੋ, ਤੁਖਾਰੀ ਮਹੱਲਾ ਪਹਿਲਾ, ਪਹਿਲੇ ਪਹਿਰੈ ਨੈਣ ਸਲੋ ਨੜੀਏ, ਰੈਣ ਅੰਧਿਆਰੀ ਰਾਮ, ਵਖਰ ਰਾਖ ਮੁਈਏ, ਆਵੈ ਵਾਰੀ ਰਾਮ,
ਵਾਰੀ ਆਵੈ ਕਵਣ ਜਗਾਵੈ, ਸੂਤੀ ਜਮ ਰਸ ਚੂਸੈ। ਰੈਣ ਅੰਧੇਰੀ ਕਿਆ ਪਤ ਤੇਰੀ, ਚੋਰ ਪੜ੍ਹੈ ਕਰ ਮੂਸੈ। ਰਾਖਣ ਹਾਰਾ ਅਗਮ ਅਪਾਰਾ, ਸੁਣ ਬੇਨੰਤੀ ਮੇਰੀਆ। ਨਾਨਕ ਮੂਰਖ ਕਬਹਿ ਨਾ ਚੇਤੈ, ਕਿਆ ਸੂਝੈ ਰਹਿਣ ਅੰਧੇਰੀਆ। ਦੂਜਾ ਪਹਿਰ ਭਇਆ ਜਾਗ ਅਚੇਤੀ ਰਾਮ, ਵਖਰ ਰਾਖ ਮੁਈਏ ਖਾਜੈ ਖੇਤੀ ਰਾਮ। ਰਾਖਹ ਖੇਤੀ ਹਰ ਗੁਰ ਹੇਤੀ, ਜਾਗਤ ਚੋਰ ਨ ਲਾਗੈ। ਜਮ ਮਗ ਨ ਜਾਵਹੁ, ਨਾ ਦੁਖ ਪਾਵਹੁ, ਜਮ ਕਾ ਡਰ ਭਾਉ ਭਾਗੈ। ਰਵ ਸਸ ਦੀਪਕ ਗੁਰਮਤਿ ਦੁਆਰੈ, ਮਨ ਸਾਚਾ ਮੁਖ ਧਿਆਵੈ। ਨਾਨਕ ਮੂਰਖ ਅਜਹੁ ਨਾ ਚੇਤੈ, ਕਿਵ ਦੂਜੈ ਸੁਖ ਪਾਵੈ। ਤੀਜਾ ਪਹਿਰ ਭਇਆ ਨੀਂਦ ਵਿਆਪੀ ਰਾਮ, ਮਾਇਆ ਸੁਤ ਦਾਰਾ ਦੁਖ ਸੰਤਾਪੀ ਰਾਮ। ਮਾਇਆ ਸੁਤ ਦਾਰਾ ਜਗਤ ਪਿਆਰਾ, ਚੋਗ ਚੁਗੈ ਨਿਤ ਫਾਸੈ। ਨਾਮ ਧਿਆਵੈ ਤਾਂ ਸੁਖ ਪਾਵੈ, ਗੁਰਮਤਿ ਕਾਲ ਨਾ ਗਰਾਸੈ। ਜੰਮਣ ਮਰਨ ਕਾਲ ਨਹੀਂ ਛੋਡੈ, ਵਿਣ ਨਾਵੈ ਸੰਤਾਪੀ। ਨਾਨਕ ਤੀਜੈ ਤ੍ਰਿਬਦ ਲੋਕਾ, ਮਾਇਆ ਮੋਹਿ ਵਿਆਪੀ। ਚੌਥਾ ਪਹਿਰ ਭਇਆ ਦੌਤ ਬਿਹਾਗੈ ਰਾਮ, ਤਿਨ ਘਰ ਰਾਖਿਆੜਾ। ਜੋ ਅਨਦਨ ਜਾਗੈ ਰਾਮ, ਗੁਰ ਪੂਛ ਜਾਗੇ ਨਾਮ ਲਾਗੇ। ਤਿਨਾ ਰਹਿਣ ਸੁਹੇਲੀਆ, ਗੁਰ ਸ਼ਬਦ ਕਮਾਵਹਿ ਜਨਮ ਨ ਆਵਹਿ। ਤਿਨਾ ਹਰ ਪ੍ਰਭ ਬੇਲੀਆ, ਕਰ ਕੰਪ ਚਰਨ ਸਰੀਰ ਕੰਪੈ। ਨੈਣ ਅੰਧਲੇ ਤਨ ਭਸਮ ਸੇ, ਨਾਨਕ ਦੁਖੀਆ ਜੁਗ ਚਾਰੇ। ਬਿਨ ਨਾਮ ਹਰ ਕੇ ਮਨ ਵਸੇ, ਖੋਲੀ ਗੰਠ ਉਠੋ ਲਿਖਿਆ ਆਇਆ ਰਾਮ। ਰਸ ਕਸ ਸੁਖ ਠਾਕੇ, ਬੰਦ ਚਲਾਇਆ ਰਾਮ। ਬੰਦ ਚਲਾਇਆ ਜਾਂ ਪ੍ਰਭ ਪਾਇਆ, ਨਾ ਦੀਸੈ ਨਾ ਸੁਣੀਐ। ਆਪਣ ਵਾਰੀ ਸਭ ਸਹਿ ਆਵੈ, ਪੱਕੀ ਖੇਤੀ ਲੁਣੀਐ। ਘੜੀ ਚਸੇ ਕਾ ਲੇਖਾ ਲੀਜੈ, ਬੁਰਾ ਭਲਾ ਸਹੁ ਜੀਆ। ਨਾਨਕ ਸੁਰ ਨਰ ਸ਼ਬਦ ਮਿਲਾਏ, ਤਿਨ ਪ੍ਰਭ ਕਾਰਣ ਕੀਆ। ਤੁਖਾਰੀ ਮਹੱਲਾ ਪਹਿਲਾ। ਤਾਰਾ ਚੜਿਆ ਲੰਮਾ, ਕਿਉ ਨਦਰ ਨਿਹਾਲਿਆ ਰਾਮ। ਸੇਵਕ ਪੂਰ ਕਰਮਾ, ਸਤਿਗੁਰ ਸ਼ਬਦ ਦਿਖਾਲਿਆ ਰਾਮ। ਗੁਰ ਸ਼ਬਦ ਦਿਖਾਲਿਆ, ਸੱਚ ਸੰਭਾਲਿਆ। ਅਹਨਸ ਦੇਖ ਵਿਚਾਰਿਆ, ਧਾਵਤ ਪੰਚ ਰਹੇ ਕਰ ਜਾਣਿਆ। ਕਾਮ ਕ੍ਰੋਧ ਬਿਖ ਮਾਰਿਆ, ਅੰਤਰ ਜੋਤ ਭਈ ਗੁਰ ਸਾਖੀ। ਚੀਨੇ ਰਾਮ ਕਰਮਾ, ਨਾਨਕ ਹਉਮੈ ਮਾਰ ਪਤੀਣੇ। ਤਾਰਾ ਚੜਿਆ ਲੰਮਾ, ਗੁਰਮੁਖ ਜਾਗ ਰਹੇ। ਚੂਕੀ ਅਬਮਾਨੀ ਰਾਮ, ਅਨਦਨ ਭੋਰ ਭਇਆ। ਸਾਚ ਸਮਾਨੀ ਰਾਮ, ਸਾਚ ਸਮਾਨੀ ਗੁਰਮੁਖ ਮਨ ਭਾਨੀ। ਗੁਰਮੁਖ ਸਾਬਤ ਜਾਗੇ, ਸਾਚ ਨਾਮ ਅੰਮ੍ਰਿਤ ਗੁਰ ਦੀਆ। ਹਰ ਚਰਨੀ ਲਿਵ ਲਾਗੇ, ਪ੍ਰਗਟੀ ਜੋਤ ਜੋਤ ਮਹਿ ਜਾਤਾ। ਮਨਮੁਖ ਭਰਮ ਭੁਲਾਣੀ, ਨਾਨਕ ਭੋਰ ਭਇਆ ਮਨ ਮਾਨਿਆ। ਜਾਗਤ ਰਹਿਣ ਵਿਹਾਣੀ, ਔਗਣ ਵੀਸਰਿਆ। ਗੁਣੀ ਕਰ ਕੀਆ ਰਾਮ, ਏਕੋ ਰਵ ਰਹਿਆ ਅਵਰ ਨ ਬੀਆ ਰਾਮ। ਰਵ ਰਹਿਆ ਸੋਈ ਅਵਰ ਨ ਕੋਈ, ਮਨ ਹੀ ਤੇ ਮਨ ਮਾਨਿਆ। ਜਿਨ ਜਲ ਥਲ ਤ੍ਰੇ ਭਵਨ, ਘਟ ਘਟ ਥਾਪਿਆ। ਸੋ ਪ੍ਰਭ ਗੁਰਮੁਖ ਜਾਣਿਆ, ਕਰਨ ਕਾਰਨ ਸਮਰੱਥ ਅਪਾਰਾ। ਤ੍ਰਿਬਦ ਮੇਟ ਸਮਾਈ, ਨਾਨਕ ਅਵਗਣ ਗੁਣਹਿ ਸਮਾਣੇ। ਐਸੀ ਗੁਰਮਤਿ ਪਾਈ, ਆਵਣ ਜਾਣ ਰਹੇ। ਚੂਕਾ ਭੋਲਾ ਰਾਮ, ਹਉਮੈ ਮਾਰ ਮਿਲੇ। ਸਾਚਾ ਚੋਲਾ ਰਾਮ, ਹਉਮੈ ਗੁਰ ਖੋਈ ਪ੍ਰਗਟ ਹੋਈ। ਚੂਕੇ ਸੋਗ ਸੰਤਾਪੈ, ਜੋਤੀ ਅੰਦਰ ਜੋਤ ਸਮਾਣੀ। ਆਪ ਪਛਾਤਾ ਆਪੈ,
ਪਈੜੈ ਕਰ ਸ਼ਬਦ ਪਤੀਣੀ ਸਾਹਰੜੈ ਪਿਰ ਪਾਣੀ ਨਾਨਕ ਸਤਿਗੁਰ ਮੇਲ ਮਲਾਈ ਚੁਕੀ ਕਾਣ ਲੋਕਾਣੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚੇਤ ਏ ਆਣਿਆ ਰਾਮ। ਏ ਮਨ ਮੇਰਿਆ ਛੜਿਆ ਗੁਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਭਾਣੇ ਕਿਰਤ ਕਮਾਣੇ ਵਿਛੜਿਆ ਨੀ ਮੇਲਾ। ਕਉ ਦੁੱਤਰ ਤਰੀਐ ਜਮ ਡਰ ਮਰੀਐ ਜਮ ਕਾ ਪੰਥ ਦੁਹੇਲਾ। ਮਨ ਰਾਮ ਨੇ ਜਾਤਾ ਸਾਜ ਪ੍ਰਭਾਤਾ ਅਵਕਟ ਰੁੱਧਾ ਕਿਆ ਕਰੇ। ਬੰਧਨ ਬਾਧਿਆ ਇਨ ਬੇ ਛੂਟੈ ਗੁਰਮੁਖ ਸੇਵੈ ਨਰ ਹਰੇ। ਏ ਮਨ ਮੇਰਿਆ ਤੂੰ ਛੋੜਿਆ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵੋ ਪੁਰਖ ਨਿਰਾਲਾ ਰਾਮ। ਹਰ ਸਿਮਰੇ ਕੰਕਾਰ ਸਾਚਾ ਸਭ ਜਗਤ ਅਜਨਿਉ ਪਾਇਆ। ਪੌਣ ਪਾਣੀ ਅਗਣ ਬਾਂਦੇ ਗੁਰ ਖੇਲ ਜਗਤ ਦਿਖਾਇਆ। ਅਚਾਰ ਤੂੰ ਵਿਚਾਰ ਆਪੇ ਹਰ ਨਾਮ ਸੰਜਮ ਜਪ ਤਪੋ। ਸਖਾ ਸੈਣ ਪਿਆਰ ਪ੍ਰੀਤਮ ਨਾਮ ਹਰ ਕਾ ਜਪ ਜਪੋ। ਏ ਮਨ ਮੇਰਿਆ ਤੂੰ ਤਿਰ ਰੋ ਚੋਟ ਨ ਖਾਵੇ ਰਾਮ। ਏ ਮਨ ਮੇਰਿਆ ਗੁਣ ਗਾਵੈ ਸਹਿ ਸਮਾਵੀ ਰਾਮ। ਗੁਣ ਗਾਏ ਰਾਮ ਰਸਾਏ ਰਸੀਐ ਗੁਰ ਗਿਆਨ ਅੰਜਨ ਸਾਰੇ। ਤ੍ਰੈ ਲੋਕ ਦੀਪਕ ਸ਼ਬਦ ਚਾਨਣ ਪੰਚ ਅਦੂਤ ਸੰਘਾਰੇ। ਭੈ ਕਾਟ ਨਿਰਭਉ ਤਰੈ ਦੁਤਰ ਗੁਰ ਮਿਲਿਆ ਕਾਰਜ ਸਾਰੇ। ਰੂਪ ਰੰਗ ਪਿਆਰ ਹਰਸ਼ੋ ਹਰ ਆਪ ਕਿਰਪਾ ਧਾਰੇ। ਏ ਮਨ ਮੇਰਿਆ ਤੂੰ ਕਿਆ ਲੈ ਆਇਆ ਕਿਆ ਲੈ ਜਾਸੀ ਰਾਮ। ਏ ਮਨ ਮੇਰਿਆ ਤਾਂ ਛੁੜਸੀ ਜਾਂ ਭਰਮ ਚੁਕਾਸੀ ਰਾਮ। ਧਨ ਸੰਚਾਰ ਹਰ ਨਾਮ ਵਖਰ ਗੁਰ ਸ਼ਬਦ ਭਾਉ ਪਛਾਣੇ। ਮੈਲ ਪਰ ਹਰ ਸ਼ਬਦ ਨਿਰਮਲ ਮੈਲ ਘਰ ਸਚ ਜਾਣੇ। ਪਤ ਨਾ ਪਾਵੈ ਕਰ ਸੁਧਾਵੈ ਝੋਲ ਅੰਮ੍ਰਿਤ ਪੀ ਰਸੋ। ਹਰ ਨਾਮ ਤੇ ਆਈਐ ਸ਼ਬਦ ਰਸ ਪਾਈਐ ਬੜ ਭਾਗ ਜਪੀਐ ਹਰ ਜਸੋ। ਏ ਮਨ ਮੇਰਿਆ ਬਿਨ ਪੌੜੀਆਂ ਮੰਦਰ ਕਿਉ ਚੜ੍ਹੈ ਰਾਮ। ਏ ਮਨ ਮੇਰਿਆ ਬਿਨ ਬੇੜੀ ਪਾਰ ਨ ਅੰਬੜੈ ਰਾਮ। ਪਾਰ ਸਾਧਨ ਅਪਾਰ ਪ੍ਰੀਤਮ ਗੁਰ ਸ਼ਬਦ ਸੁਰਤ ਲੰਘਾਵੇ। ਮਿਲਸਾ ਸੰਗਤ ਕਰੈ ਰਲੀਆਂ ਫਿਰ ਨਾ ਪਛੋਤਾਵੇ। ਕਰ ਦਿਆ ਦਾਨ ਦਿਆਲ ਸਾਚਾ ਹਰ ਨਾਮ ਸੰਗਤ ਪਾਵਿਓ। ਨਾਨਕ ਪੈ ਅੰਪੇ ਸੁਣੋ ਪ੍ਰੀਤਮ ਗੁਰ ਸ਼ਬਦ ਮਨ ਸਮਝਾਵਿਓ। ਤੁਖਾਰੀ ਸੰਤ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਪਿਰੀ ਪਿਆਰ ਕਿਉ ਬਿਨ ਬਿਨ ਜੀਵਿਆ ਰਾਮ। ਜਬ ਲਗ ਦਰਸ਼ਨਾ ਹੋਏ ਕੋ ਅੰਮ੍ਰਿਤ ਪੀਵਿਆ ਰਾਮ। ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ ਤਿਸ ਬਿਨ ਰਹਿਣ ਨ ਜਾਏ। ਅਨ ਦਿਨ ਪਰੋ ਪਰੋ ਕਰੇ ਦਿਨ ਰਾਤੀ ਬਿਨ ਬਿਰ ਪਿਆਸ ਨ ਜਾਏ। ਆਪਣੀ ਕਿਰਪਾ ਕਰੋ ਹਰ ਪਿਆਰੀ ਹਰ ਹਰ ਨਾਮ ਸਦ ਸਾਰਿਆ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ ਸਤਿਗੁਰ ਵਿਟੋਂ ਵਾਰਿਆ। ਜਬ ਦੇਖਾਂ ਫਿਰ ਪਿਆਰਾ ਹਰ ਗੁਣ ਰਸ ਰਵਾ ਰਾਮ। ਮੇਰੇ ਅੰਤਰ ਹੋਈ ਵਿਗਾਸ ਪਿਰ ਪਿਰ ਸਤ ਨਿਤ ਚਵਾ ਰਾਮ। ਪੁਰ ਚਵਾ ਪਿਆਰੇ ਸ਼ਬਦ ਨਿਸਤਾਰੇ ਬਿਨ ਦੇਖੈ ਤ੍ਰਿਪਤ ਨ ਆਵੇ। ਸ਼ਬਦ ਸ਼ਿੰਗਾਰ ਹੋਵੇ ਨਿਤ ਕਾਰਨ ਹਰ ਹਰ ਨਾਮ ਤੇ ਆਵੇ। ਦਿਆ ਦਾਨ ਮੰਗਤ ਜਨ ਦੀਜੈ ਮੈਂ ਪ੍ਰੀਤਮ ਦਿਓ ਮਲਾਏ। ਅਨ ਦਿਨ ਗੁਰ ਗੋਪਾਲ ਤੇ ਆਈ ਹਮ ਸਤਿਗੁਰ ਵਿਟੋ ਕਮਾਈ। ਹਮ ਪਾਥਰ ਗੁਰ ਨਾ ਬਿਕ ਭਵਦਲ ਤਾਰੀਆਂ ਰਾਮ। ਗੁਰਦੇਵ ਸ਼ਬਦ ਸੁਪਾਏ ਮੈਂ ਮੂੜ ਨਿਸਤਾਰੀਆਂ ਰਾਮ।
ਹਮੂੜ ਮੁਗਦ ਕਿਸਮਤ ਨੀ ਪਾਈ, ਤੂੰ ਗਾਂ ਵੱਡ ਜਾਣਿਆ। ਤੂੰ ਆਪ ਦਿਆਲ ਦਿਆ ਕਰ ਮਿਲੈ, ਹਮ ਨਿਰਗੁਣੀ ਨ ਮਾਣਿਆ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤੋਂ ਸਰਨਾਗਤ ਆਏ। ਦਿਆ ਕਰੋ ਰਖ ਲੇਵੋ ਹਰ ਜੀਓ, ਹਮ ਲਾਗੈ ਸਤਿਗੁਰ ਪਾਏ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ, ਜੋਤੀ ਜੋਤ ਮਿਲਾਏ ਕਾਇਆ ਗੜ ਸੋਹਿਆ ਰਾਮ। ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ, ਕਿਉ ਸਾਸਗਰਾ ਸੁਵਸਾਰੀਐ। ਦ੍ਰਿਸ਼ਟਿਆ ਗੋਚਰ ਪਕੜਿਆ, ਗੁਰ ਸ਼ਬਦੀਓ ਸਤਿਗੁਰ ਕੈ ਬਲਿਹਾਰੀਐ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੈ ਭਾਵੈ। ਆਪੇ ਦਿਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ। ਤੁਖਾਰੀ ਮਹੱਲਾ ਚੌਥਾ। ਹਰ ਹਰ ਗਾਮਿਆ ਗਾਦ ਪਰੰਪਰ ਅਪਰਪਰਾ, ਜੋ ਤੁਮ ਧਿਆਵੈ ਜਗਦੀਸ਼ ਤੇ ਜਨ ਪੋ ਬਿਖਮ ਤਰਾ। ਬਿਖੋਂ ਪੋ ਤਰਿਆ ਸੁਹੇਲਾ, ਜਿਨ ਹਰ ਹਰ ਨਾਮ ਤੇ ਆਇਆ। ਗੁਰਵਾਗ ਸਤਿਗੁਰ ਜੋ ਭਾਏ ਚੱਲੇ, ਤਿਨ ਹਰ ਹਰ ਆਪ ਮਲਾਇਆ। ਜੋਤੀ ਜੋਤ ਮਿਲ ਜੋਤ ਸਮਾਣੀ, ਹਰ ਕਿਰਪਾ ਕਰ ਧਰਨੀ ਤਰਾ। ਹਰ ਹਰ ਗਾਮਿਆ ਗਾਦ ਅਪਰੰਪਰ ਅਪਰਪਰਾ, ਤੁਮ ਸੁਆਮੀ ਗਾਮਿ ਅਥਾਹ। ਤੂੰ ਕੜ ਕੜ ਪੂਰ ਰਿਹਾ, ਤੂੰ ਲਾਖਿਆ ਭੇਉ ਅਗੰਮ। ਗੁਰ ਸਤਿਗੁਰ ਬਚਨ ਲਿਆ, ਧਨ ਧਨ ਤੇ ਜਨ ਪੁਰਖ ਪੂਰੇ। ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ, ਵਿਵੇਕ ਬੁੱਧ ਵਿਚਾਰ ਗੁਰਮੁਖ। ਗੁਰ ਸ਼ਬਦ ਖਿਨ ਖਿਰ ਹਰ ਨਿਤ ਚਵੇ। ਜਾਂ ਬਹਿ ਗੁਰਮੁਖ ਹਰ ਨਾਮ ਬੋਲੇ, ਜਾਂ ਖੜੇ ਗੁਰਮੁਖ ਹਰ ਹਰ ਕੀਹਾ। ਤੁਮ ਸੁਆਮੀ ਗਾਮਿ ਅਥਾਹ, ਤੂੰ ਘੜ ਘੜ ਪੂਰ ਰਿਹਾ। ਸੇਵਕ ਜਨ ਸੇਵੈ ਤੇ ਪਰਵਾਨ, ਜਨ ਸੇਵਿਆ ਗੁਰਮਤਿ ਹਰੇ। ਤਿਨ ਕੀ ਕੋਟ ਸਭ ਪਾਪ ਕਿਨ ਪਰ ਹਰ ਹਰ ਦੂਰ ਕਰੇ। ਤਿਨ ਕੇ ਪਾਪ ਦੋਗ ਸਭ ਬਿਨਸੇ, ਜਨ ਮਨ ਚਿਤ ਇਕ ਅਰਾਧਿਆ। ਤਿਨ ਕਾ ਜਨਮ ਸਫਲਿਓ ਸਭ ਕੀਆ, ਕਰਤੇ ਜਿਨ ਗੁਰ ਬਚਨੀ ਸਚ ਭਾਖਿਆ। ਤੀ ਧਨ ਜਨ ਵੱਡ ਪੁਰਖ ਪੂਰੇ, ਜੋ ਗੁਰਮਤਿ ਹਰਿ ਜਾਪੋ ਬਿਖਮ ਤਰੇ। ਸੇਵਕ ਜਨ ਸੇਵਾ ਤੀ ਪਰਵਾਨ, ਜਿਨ ਸੇਵਿਆ ਗੁਰਮਤਿ ਹਰੇ। ਤੂੰ ਅੰਤਰ ਜਾਮੀ ਹਰਿ ਆਪ ਜੀਓ, ਆਪ ਜਿਉ ਤੂੰ ਚਲਾਵੈ ਪਿਆਰੇ। ਹੋਂ ਤਿਵੈ ਚੱਲਾ ਹਾਂ ਹਮਰੇ ਹਾਥ ਕਿਛ ਨਾਏ, ਜਾਂ ਤੂੰ ਮਿਲੈ ਤਾਹੋਂ ਆਏ ਮਿਲਾ। ਜਿਨ ਕੋ ਤੂੰ ਘਰ ਮਿਲੈ ਸੁਆਮੀ, ਸਭ ਤਿਨ ਕਾ ਲੇਖਾ ਛੁਟ ਗਿਆ। ਤਿਨ ਕੀ ਗਣਤ ਨ ਕਰਿਓ ਕੋ ਭਾਈ, ਜੋ ਗੁਰ ਬਚਨੀ ਘਰ ਮੇਲ ਲਿਆ। ਨਾਨਕ ਦਿਆਲ ਹੁਆ ਤਿਨ ਉਪਰ, ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਤੂੰ ਅੰਤਰ ਜਾਮੀ ਹਰਿ ਆਪ, ਜੋ ਤੂੰ ਚਲਾਵੈ ਪਿਆਰੇ। ਹੋਂ ਤਿਵੈ ਚਲਾ। ਤੁਖਾਰੀ ਮਹੱਲਾ ਚੌਥਾ। ਤੂੰ ਜਗ ਜੀਵਨ ਜੀ ਸਭ ਕਰਤਾ ਸਿਸ਼ਟਿ ਅਨਾਥ, ਤਿਨ ਤੂੰ ਤਾਇਆ ਮੇਰਾ ਰਾਮ। ਜਿਨ ਕੈ ਤੁਰ ਲੇਖ ਮਾਥ, ਜਿਨ ਕੋ ਤੁਰ ਹਰ ਲਿਖਿਆ ਸੁਆਮੀ। ਤਿਨ ਹਰ ਹਰ ਨਾਮ ਅਰਾਧਿਆ। ਤਿਨ ਕੀ ਪਾਪ ਇਕ ਨਿਮਕ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਧਨ ਧਨ ਤੇ ਜਨ ਜਿਨ ਹਰ ਨਾਮ ਜਪਿਆ। ਨਾਮ ਜਪਿਆ ਤਨ ਦੇਖੈ ਹੋ ਭਿਆ ਸਨਾਥ। ਤੂੰ ਜਗ ਜੀਵਨ ਜਗਦੀਸ਼ਰ, ਸਭ ਕਰਤਾ ਸਿਸ਼ਟਿ ਅਨਾਥ। ਤੂੰ ਜਲ ਥਲ ਮਈਲ ਭਰਪੂਰ, ਸਭ ਉਪਰ ਸਾਜ ਤਨੀ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਕਣੀ। ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ, ਤਿਨ ਕੇ ਉਜਲ ਮੁਖ ਹਰ ਦਵਾਰ। ਓਏ ਹਲਤ ਪਲਤ ਜਨ ਪੈ ਸੁਹੇਲੇ, ਹਰ ਰਾਖ ਲੀਏ ਰਖਨਹਾਰ। ਹਰ ਸੰਤ ਸਗਤ ਜਨ ਸੁਣੋ ਪਾਈ,
ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਲ ਭਰਪੂਰ ਸਭ ਉਪਰ ਸਾਤਨੀ। ਤੂੰ ਥਾਨ ਤਨੰਤਰ ਹਰ ਏਕੋ ਏਕ ਰਵਿਆ। ਵਨ ਤ੍ਰੇਣ ਤਿਰ ਪਵਨ ਸਭ ਸਿਸ਼ਟ ਮੁਖ ਹਰ ਹਰ ਨਾਮ ਚਵਿਆ। ਸਭ ਚਵੈ ਹਰ ਹਰ ਨਾਮ ਕਰਤੇ ਅਸੰਖ ਅਗਣਤ ਹਰ ਧਿਆਵੇ। ਸੇ ਤਨ ਤਨ ਹਰ ਸੰਤ ਸਾਧੂ ਜੋ ਹਰ ਪ੍ਰਭ ਕਰਤੇ ਭਾਵੇ। ਸੇ ਸਫਲ ਦਰਸ਼ਨ ਦੇਹੁ ਕਰਤੇ ਸਾਰ ਹਿਰਦੈ ਨਾਮ ਸਦ ਚਵਿਆ। ਤੂੰ ਥਾਨ ਤਨੰਤਰ ਹਰ ਏਕੋ ਏਕ ਰਵਿਆ। ਤੇਰੀ ਭਗਤ ਭੰਡਾਰ ਸੰਖ ਜਿਸ ਤੂੰ